Yes, you are listening to the only 24/7 on-air Indian radio on 1674 AM. Radio Hanji. अपने वतना दी खुशबू परदेसां च करिए सांझी, सुनते रहो रेडियो हांजी हांजी। रेडियो हांजी सुन रहे सारे श्रोतियां नूं मैं रणजोत सिंह वालों प्यार भरी सत श्री अकाल। दोस्तों अज दा जिहड़ा प्रोग्राम है उहदे विच आपां गलबात करन जा रहे हैं हरपाल सिंह बाजवा जी दे नाल, जिहड़े कि वीवा इमीग्रेशन तों सांझ पाउंदे ने। दो हफ्ते पहलां वी आके इन्हां ने साडे नाल सांझ पाई सी ते तुहाडी बहुत सारी भरवीं डिमांड के उत्ते लगातार जिहड़े मैसेज आ रहे सी इस पॉइंट नूं लैके, क्योंकि इमीग्रेशन एक इदां दा मुद्दा जिहड़ा हर एक साडा वीर भरा इस दौर दे विच्चों लंघ रहा वा जां लंघ चुका वा जां आउण वाले दिनां दे विच लंघना वा, ते किसे ना किसे तरां दी परेशानी इमीग्रेशन दे इशूज़ उहनां नूं लैके हर एक जिहड़े साडे भाईचारे दे वीर भरा ने भैणां ने परिवार ने उहनां नूं किसे ना किसे मोड़ ते जाके परेशानी दा सामना करना पैंदा। सो एक बारी फिर तुहाडी जिहड़ी बेनती है तुहाडे जिहड़े हुक्म ने वह सारे सिर मत्थे ते वापस असीं हरपाल सिंह बाजवा होरां नूं रिक्वेस्ट करके दोबारा इन्हां दे बिजी टाइम दे विच्चों रुझेवियां दे विच्चों थोड़ा जिहा टाइम अपने लिए कढ़वा के अपने स्रोतियां दे लई कढ़वा के दोबारा तो स्टूडियो दे विच बुलाया ते एक बारी फिर अज आपां गलबात करांगे इन्हां दे नाल इमीग्रेशन दे मुद्दियां दे उत्ते। सो जिहड़े जिहड़े वीरां भरावां दीआं भैणां दीआं परेशानियां ने वह कॉल कर सकते हैं जां मैसेज कर सकते हैं प्रोग्राम दे विच, पर एटलीस्ट सानू शुरू दे विच तुसीं बेनती है जी 15-20 मिनट एटलीस्ट दिओ, क्योंकि कुछ एक नवी अपडेट्स जिहड़ियां आउंदियां ने वह दसणियां बहुत जरूरी होंदियां ने। बाद विच जदों कॉल्स दा सिलसिला शुरू हो जांदा फिर किसे वेले वह इंपोर्टेंट इनफॉर्मेशन मिस हो जांदी है। सो इन्नी क बेनती प्रवान करो, 20 मिनट दिओ सानू पहलां ते उस तो बाद जो तुहाडा हुक्म होगा जो तुहाडे सवाल होणगे उहदे मुताबिक आपां प्रोग्राम नूं अगे लैके चलांगे। एक बारी नंबर नोट कर लो 9956 0344 9356 0344। इस नंबर के उत्ते कॉल करके तुसीं अपने सवाल रख सकते जे हरपाल सिंह होर आगे, तो जेकर मेलबर्न तो बाहरों तुसीं कॉल कर रहे हो तो 03 जरूर ला लो 0393 56 0344। तो जेकर मैसेज करना चाहते हो तो एक मोबाइल नंबर नोट कर लो 0447171674। सो मैं करी पंजाबी च भी दस देना जी 0447171674। 1674 यानी कि साड़ी फ्रीकुएंसी, तो उस तो पहला 0447171। सो इस नंबर के उत्ते मैसेज करके तुसीं अपने जिहड़े सवाल ने वो साढ़े तक पहुँचा सकते हो। कोशिश करांगे जिन्नी भी तुहाडी मदद हो सके इन्हां मुद्दयां दे उत्ते फ्री ऑफ कॉस्ट ये सारे सलाह मशवरे ने सारे सवालों के जवाब ने, तो तुसीं बेझिझक कॉल कर सकते हो जां मैसेज कर सकते हो। सो गलबात शुरू करते हैं जी वीवा इमीग्रेशन तो हरपाल सिंह बाजवा रों दे नाल। हाँ जी हरपाल सिंह जी, सब तो पहला तो बहुत बहुत स्वागत है ताड़ा रेडियो हाँ जी दे इस प्रोग्राम दे विच एक करी फेर तो। हाँ जी रणजोत भाजी सत श्री अकाल, होर सारे हाँ जी रेडियो सुनने वाले लिसनर्स नूं भी मेरी प्यार भरी सत श्री अकाल। हाँ जी बहुत बहुत शुक्रिया बाजवा साहब, तुसीं एक करी फिर दोबारा तो जिहड़े साडे स्रोते ने उन्हां दी पुरजोर मंग ते दोबारा तुसीं साडे स्टूडियो दे विच आयो। सब तो पहलां ते बिजी टाइम दे विच्चों अपना टाइम कढ़न दे लई तुहाडा बहुत बहुत शुक्रिया। ये जिहड़ा तुसीं कम्यूनिटी दी सेवा कर रहे जी इहदे लई बहुत बहुत साडी टीम ते साडे स्रोते तुहाडे धन्नवादी ने। सो शुक्रिया जी एक वारी फिर तो। हाँ जी भाजी थोड़ी जी कोशिश कर रहे हैं, होप सो कि अगे भी ये चलता रहे सारा सिलसिला जी। सो हरपाल जी किहड़े अज मुद्दयां दे उत्ते आपां गलबात करन जा रहे हैं, किहड़े नवें मुद्दे लैके आए जे अज, वह पहलां आपां डिस्कस कर लईए उस तो बाद जिहड़े स्रोतियां दे सवाल होणगे उहनां दे उत्ते डिस्कस करांगे आपां। हाँ जी इमीग्रेशन विच कुछ नवीं चेंजिंग्स ते नहीं आईयां हैगियां जी, लेकिन अज कल एक तुसीं आम ही जिहड़े स्टूडेंट अपने वीज़ा वधा रहे आ जिहड़े इत्थे कम से कम 7 साल तो रह रहे 8 साल तो रह रहे आ, वो हर साल 1 साल का वीज़ा या 2 साल का वीज़ा बधा लेंदे, कभी एडवांस डिप्लोमा ले लेंदे, कभी उन्होंने कुछ ले लिया। सो किसी वजह के करके जिन्हां दी पीआर नहीं पै रही वो फिर अगे दी अगे हाँ जी स्टडी वीज़ा बधाउंदे ने जी। हाँ जी
ਹੁਣ ਨੋਰਮਲੀ ਅੱਜ ਕੱਲ੍ਹ ਦੇਖਿਆ ਹੋਣਾ ਕਿ ਇਮੀਗ੍ਰੇਸ਼ਨ ਆ ਥੋੜ੍ਹੀ ਜਿਹੀ ਸਖਤ ਹੋ ਗਈ ਉਹਨਾਂ ਨੂੰ ਲੈ ਕੇ, ਅਤੇ ਇੱਕ ਜੀ ਟੀ ਈ ਕਟੀਰੀਆ ਉਹਨਾਂ ਨੇ ਲਾਉਣਾ ਸ਼ੁਰੂ ਕਰ ਦਿੱਤਾ ਜੀ। ਅਤੇ ਜੀ ਟੀ ਈ ਕਟੀਰੀਆ ਹੈ ਕੀ ਹੈ, ਉਹਨਾਂ ਨੇ ਇਹ ਨੋਰਮਲੀ ਸਾਰੀਆਂ ਐਪਲੀਕੇਸ਼ਨਾਂ ਉੱਪਰ ਲੱਗਦਾ, ਲੇਕਿਨ ਉਹ ਸਟੂਡੈਂਟ ਵੀਜ਼ੇ 'ਤੇ ਬੜੇ ਸਟ੍ਰਿਕਟਲੀ ਲਾ ਰਿਹਾ। ਇਹਦੀ ਫੁੱਲ ਫੋਰਮ ਹੈਗੀ ਆ ਕਿ ਜੈਨੂਅਨ ਟੈਂਪਰੇਰੀ ਐਂਟਰੈਂਸ ਕਰਟੀਰੀਆ, ਕਿ ਜਿਹੜੇ ਸਟੂਡੈਂਟ ਵੀਜ਼ਾ ਵਧਾ ਰਹੇ ਆ ਉਹ ਵਾਕਈ ਹੀ ਜੈਨੂਅਨ ਹੈਗੇ ਆ, ਵਾਕਈ ਹੀ ਪੜ੍ਹਾਈ ਦੇ ਸੈਂਸ ਨਾਲ ਵੀਜ਼ਾ ਵਧਾ ਰਹੇ ਆ ਕਿ ਜਸਟ ਟਾਈਮ ਪਾਸ ਕਰ ਰਹੇ ਆ ਜੀ। ਨੋਰਮਲੀ ਜਿੰਨੇ ਵੀ ਹੋਰ ਏਜੰਟ ਹੈਗੇ ਆ ਉਹਨਾਂ ਨੂੰ ਈਮੇਲ ਆ ਰਹੀਆਂ, ਉਹ 'ਚ ਲਿਖਿਆ ਹੁੰਦਾ ਕਿ ਹਾਂਜੀ ਤੁਸੀਂ 2008 'ਚ ਆਏ ਹੋ, 2009 'ਚ ਆਏ ਹੋ, ਅਤੇ ਤੁਸੀਂ ਇੱਥੇ ਪਹਿਲਾਂ ਡਿਪਲੋਮਾ ਕੀਤਾ, ਤੁਸੀਂ ਉੱਥੋਂ ਬਾਅਦ ਹੋਰਟੀਕਲਚਰ ਕੀਤਾ, ਕੁੱਕਰੀ ਕੀਤੀ, ਅਤੇ ਤੁਹਾਨੂੰ ਇੱਥੇ 2000 ਦਿਨ ਹੋ ਗਏ ਆ ਜਾਂ 2300 ਦਿਨ ਹੋ ਗਏ ਆ, ਜਿਹਦੇ ਵਿੱਚੋਂ ਤੁਸੀਂ ਸਿਰਫ 40 ਦਿਨ 50 ਦਿਨ ਇੰਨੇ ਕੁ ਦਿਨ ਸਿਰਫ ਓਵਰਸੀਜ਼ ਗਏ ਹੋ ਆਪਣੇ ਘਰ, ਤਾਂ ਸਾਨੂੰ ਲੱਗਦਾ ਨਹੀਂ ਹੈ ਕਿ ਤੁਸੀਂ ਵਾਪਸ ਜਾਣ ਦੇ ਮੂਡ ਵਿੱਚ ਹੈਗੇ ਹੋ, ਤੁਸੀਂ ਸਿਰਫ ਇੱਥੇ ਟਾਈਮ ਪਾਸ ਕਰ ਰਹੇ ਹੋ, ਕਿ ਸਿਰਫ ਇੱਕ ਇੱਥੇ ਰਹਿਣ ਦਾ ਇੱਕ ਜ਼ਰੀਆ ਬਣਾਇਆ ਕਿ ਹਾਂਜੀ ਸਟੂਡੈਂਟ ਵੀਜ਼ਾ ਚੱਲੀ ਜਾਵੇ ਚੱਲੀ ਜਾਵੇ ਜੀ। ਲੇਕਿਨ ਮੈਨੂੰ ਮੇਰੇ ਕੋਲ ਕਾਫੀ ਲੋਕਾਂ ਦੀਆਂ ਆ ਰਹੀਆਂ ਰਿਫਿਊਜ਼ਲਾਂ ਕਿ ਭਾਅ ਜੀ ਮੇਰਾ ਵੀਜ਼ਾ ਰਿਫਿਊਜ਼ ਹੋ ਗਿਆ, ਉਹਨਾਂ ਨੇ ਇੱਕ ਸਿਰਫ ਇੱਕ ਸਿੰਪਲ ਜੀ ਲਾਈਨ ਲਿਖੀ ਹੁੰਦੀ ਆ ਉਹਦੇ ਉੱਪਰ, ਆਈ ਐਮ ਨੋਟ ਸਰਟੀਫਾਈਡ ਦੈਟ ਦਾ ਵੀਜ਼ਾ ਐਪਲੀਕੈਂਟ ਇਜ਼ ਜੈਨੂਇਨ ਟੈਂਪਰੇਰੀ ਐਂਟਰੈਂਸ, ਸਿਰਫ ਇੱਕ ਲਾਈਨ ਉਹਨਾਂ ਨੇ ਲਿਖੀ ਹੁੰਦੀ ਹੈ ਜੀ, ਕਿ ਮੈਨੂੰ ਲੱਗਦਾ ਨਹੀਂ ਕਿ ਤੁਸੀਂ, ਮੈਂ ਸੰਤੁਸ਼ਟ ਨਹੀਂ ਹਾਂ ਕਿ ਤੁਸੀਂ ਇੱਥੇ ਸਿਰਫ ਪੜ੍ਹਾਈ ਦੇ ਸੈਂਸ ਵਿੱਚ ਰਹਿ ਰਹੇ ਹੋ, ਇੱਕ ਆਹ ਲਾਈਨ ਲਿਖ ਕੇ ਉਹ ਰਿਫਿਊਜ਼ ਕਰ ਦਿੰਦੇ ਜੀ। ਅਤੇ ਇਹਦੇ ਵਿੱਚ ਇੱਕ ਗੁੱਡ ਇੰਡੀਕੇਸ਼ਨਸ ਵੀ ਹੈ, ਗੁੱਡ ਨਿਊਜ਼ ਵੀ ਹੈਗੀ ਹੈ, ਉਹ ਕੀ ਹੈ ਕਿ ਥੋੜ੍ਹੇ ਦਿਨ ਪਹਿਲਾਂ ਕਿਸੇ ਦਾ ਵੀਜ਼ਾ ਰਿਫਿਊਜ਼ ਹੋਇਆ ਸੀਗਾ ਕਿਸੇ ਕੁੜੀ ਦਾ ਜੀ, ਉਹਨੇ ਐੱਮ ਆਰ ਟੀ 'ਚ ਚੈਲੰਜ ਕੀਤਾ ਕਿ ਮੇਰਾ ਆਹ ਕਹਿ ਕੇ ਕਿ ਮੈਨੂੰ ਲੱਗਦਾ ਕਿ ਤੂੰ ਇੱਥੇ ਪੜ੍ਹਾਈ ਕਰਨਾ ਚਾਹੁੰਦੀ ਹੈ, ਸਿਰਫ ਟਾਈਮ ਪਾਸ ਕਰ ਰਹੀ ਹੈ ਜੀ, ਅਤੇ ਉਹਨੇ ਐੱਮ ਆਰ ਟੀ 'ਚ ਆਪਣਾ ਕੇਸ ਪਾ ਦਿੱਤਾ ਜੀ। ਅਤੇ ਐੱਮ ਆਰ ਟੀ 'ਚ ਕਿਉਂ, ਐੱਮ ਆਰ ਟੀ ਨੇ ਵੀ ਉਹਨੂੰ ਰਿਫਿਊਜ਼ ਕਰਤਾ, ਐੱਮ ਆਰ ਟੀ ਨੇ ਕਿਹਾ ਕਿ ਜੋ ਉਹਨਾਂ ਦਾ ਡਿਸੀਜ਼ਨ ਹੈ ਉਹ ਇੱਕਦਮ ਸਹੀ ਹੈ ਜੀ। ਉਹ ਕੁੜੀ ਨੇ ਕੀ ਕੀਤਾ, ਖੁਦ ਹੀ ਪਰਸਨਲ ਤੌਰ 'ਤੇ ਉਹਨੇ ਫੈਡਰਲ ਕੋਰਟ ਵਿੱਚ ਅਪਲਾਈ ਕੀਤਾ, ਫੈਡਰਲ ਕੋਰਟ ਜਾ ਕੇ ਚੈਲੰਜ ਕੀਤਾ ਹਾਂਜੀ, ਅਤੇ ਫੈਡਰਲ ਕੋਰਟ 'ਚ ਉਹਨੇ ਕਿਹਾ ਕਿ ਮੈਨੂੰ ਦੱਸੋ ਕਿੱਦਾਂ ਡਿਪਾਰਟਮੈਂਟ ਕਹਿ ਸਕਦਾ ਕਿ ਮੈਂ ਇੱਕ ਜੈਨੂਇਨ ਸਟੂਡੈਂਟ ਨਹੀਂ ਹੈਗੀ, ਮੈਂ ਵਾਕਈ ਨਹੀਂ ਪੜ੍ਹਨਾ ਚਾਹੁੰਦੀ ਹਾਂਜੀ। ਉਹਨੇ ਕੀ ਕੀਤਾ ਸੀ, ਐਡਵਾਂਸ ਡਿਪਲੋਮਾ ਲਿਆ ਸੀਗਾ, ਪਲੱਸ ਉਹਨੇ ਬੈਚਲਰ ਦੀ ਵੀ ਅੱਗੇ COA ਲਈ ਸੀਗੀ ਜੀ। ਅਤੇ ਕਿਸ ਨਾਪਦੰਡ ਦੇ ਦੌਰਾਨ ਤੁਸੀਂ ਕਹਿ ਰਹੇ ਹੋ ਕਿ ਮੈਂ ਨਹੀਂ ਜੈਨੂਇਨ ਸਟੂਡੈਂਟ ਹੈਗੀ ਹਾਂਜੀ, ਅਤੇ ਹਾਈ ਕੋਰਟ ਨੇ ਕਿਹਾ ਕਿ ਇਹ ਗੱਲ ਹੈਗੀ ਆ ਇਸ ਲਾਸਟ ਮੰਥ ਦੀ 12/7/2015 ਦੀ ਹਾਂਜੀ ਜੁਲਾਈ ਦੀ ਹੈ, ਡਿਪਾਰਟਮੈਂਟ ਨੇ ਇਮੀਗ੍ਰੇਸ਼ਨ ਨੂੰ ਕਿਹਾ ਕਿ ਜਿਹੜੀ ਤੁਹਾਡੀ ਇਹ ਪੋਲਿਸੀ ਆ ਟੋਟਲੀ ਰੋਂਗ ਆ, ਤੁਸੀਂ ਜਾਂ ਤਾਂ ਇਹਨੂੰ ਐਮੈਂਡਮੈਂਟ ਕਰੋ ਜਾਂ ਡਿਫਰੈਂਟ ਅਪਰੋਚ ਲੈ ਕੇ ਆਓ, ਕਿ ਤੁਸੀਂ ਕਹਿ ਸਕਦੇ ਹੋ ਕਿ ਹਾਂਜੀ ਉਹਦੀ ਸਟੱਡੀ ਵਿੱਚ ਕੁਛ ਗੈਪ ਆ ਤਾਂ ਤੁਸੀਂ ਰਿਫਿਊਜ਼ ਕਰੋ, ਜਾਂ ਉਹ ਅਟੈਂਡੈਂਸ ਸ਼ਾਰਟ ਆ ਜਾਂ ਕੁਛ ਉਹਦਾ ਹੈਗਾ ਵਾ, ਇੱਕ ਪ੍ਰੋਪਰ ਪ੍ਰੋਪਰ ਰੀਜ਼ਨ ਹੋਣਾ ਚਾਹੀਦਾ। ਤੁਸੀਂ ਇਹ ਨਹੀਂ ਕਹਿ ਸਕਦਾ ਕਿ ਹਾਂਜੀ ਸਾਨੂੰ ਲੱਗਦਾ ਨਹੀਂ ਜੇ ਤੁਸੀਂ ਇੱਥੇ ਡਿਪਲੋਮੇ ਲਈ ਜਾ ਰਹੇ ਹੋ ਤਾਂ ਉਹ ਤੁਸੀਂ ਮਤਲਬ ਕਿ ਆਪਣਾ ਵਧਾ ਨਹੀਂ ਸਕਦੇ ਵੀਜ਼ਾ। ਬਿਲਕੁਲ, ਜੋ ਹਰ ਬੰਦਾ ਆਟੇ ਦੇ ਨਾਲ ਘੁਣ ਵੀ ਪੀਸਿਆ ਜਾਂਦਾ ਉਹ ਹਾਂਜੀ ਬਿਲਕੁਲ। ਅਤੇ ਉਹ ਇੱਕ ਹੋ ਸਕਦਾ ਕਿ ਹੁਣ ਉਹ ਹਜੇ ਮਹੀਨਾ ਹੀ ਹੋਇਆ ਇਸ ਨੂੰ ਕਿ ਉਹਨਾਂ ਡਿਪਾਰਟਮੈਂਟ ਨੇ ਜਿਹੜੀ ਫੈਡਰਲ ਕੋਰਟਾਂ ਨੇ ਇਮੀਗ੍ਰੇਸ਼ਨ ਨੂੰ ਅਪਰੋਚ ਕੀਤੀ ਹੈ, ਹੋ ਸਕਦਾ ਕਿ ਆਉਣ ਵਾਲੇ ਟਾਈਮ 'ਚ ਉਹ ਕੁਛ ਇਸ ਪੋਲਿਸੀ ਨੂੰ ਚੇਂਜ ਕਰਨ ਅਤੇ ਕੁਛ ਗੁੱਡ ਨਿਊਜ਼ ਆਪਾਂ ਨੂੰ ਸੁਣਨ ਨੂੰ ਮਿਲਣ। ਲੇਕਿਨ ਫਿਲਹਾਲ ਕੀ ਹੈ ਕਿ ਮੈਂ ਚਾਹੁੰਦਾ ਕਿ ਜਿਹੜੇ ਵੀ ਆਪਣੇ ਵੀਰ ਭਰਾ ਵੀਜ਼ਾ ਵਧਾ ਰਹੇ ਆ ਜਿਹੜੇ 2009 ਤੋਂ ਜਾਂ 10 ਤੋਂ ਜਾਂ 8 ਤੋਂ ਹੈਗੇ ਆ, ਉਹ ਆਪਣੀ ਫਾਈਲ ਦੇ ਅੰਦਰ ਇੱਕ ਚੀਜ਼ ਜ਼ਰੂਰ ਮੈਨਸ਼ਨ ਕਰਨ ਜਿਹਦੇ ਕਾਰਨ ਕਾਫੀ ਵੀਜ਼ਾ ਸਾਡੇ ਗ੍ਰਾਂਟ ਹੋ ਰਹੇ ਹੈਗੇ ਆ, ਕਿ ਆਪਣੇ ਟਾਈਅਪ ਜ਼ਰੂਰ ਸ਼ੋਅ ਕਰਨ ਕਿ ਮੇਰੇ ਹਿੰਦੁਸਤਾਨ ਦੇ ਵਿੱਚ ਟਾਈਅਪਸ ਕੀ ਹੈ, ਕਿ ਮੈਂ ਵਾਕਈ ਹੀ ਇਹ ਵੀਜ਼ਾ ਲੈਣ ਤੋਂ ਬਾਅਦ ਮੈਂ ਉੱਥੇ ਜਾਊਂਗਾ ਪ੍ਰੋਪਰ, ਕਿ ਮੇਰੀ ਆਹ ਦੇਖੋ ਮੇਰੇ ਟਾਈਅਪਸ ਆ ਉੱਥੇ ਇੰਡੀਆ 'ਚ, ਕਿ ਮੇਰੀ ਉੱਥੇ ਜੋਬ ਅਪਰਚੁਨਿਟੀਆਂ ਹੈਗੀਆਂ, ਮੇਰੇ ਕੋਲ ਜੋਬ ਦੇ ਸੋਰਸਿਸ ਹੈਗੇ ਆ, ਉੱਥੇ ਮੈਂ ਜੋਬ ਲੈ ਸਕਦਾ ਵਾਂ, ਆਹ ਦੇਖੋ ਸੀਕ ਦੇ ਵਿੱਚ ਇੰਨੀਆਂ ਜੋਬਾਂ ਅਵੇਲੇਬਲ ਆ, ਜਿੱਦਾਂ ਉੱਥੇ ਵੀ naukri.com ਜੋ ਵੀ ਹੈਗਾ ਵੀ ਹਿੰਦੁਸਤਾਨ 'ਚ ਜੀ, ਕਿ ਇੰਨੀਆਂ ਜੋਬਾਂ ਹੈਗੀਆਂ ਅਵੇਲੇਬਲ, ਮੈਨੂੰ ਉੱਥੇ ਬਹੁਤ ਜ਼ਿਆਦਾ ਗੁੱਡ ਓਪਰਚੁਨਿਟੀ ਮਿਲ ਰਹੀਆਂ ਹੈਗੀਆਂ, ਜਾਂ ਆਪਣੇ ਟਾਈਅਪਸ ਦਿਖਾਉਣ ਕਿ ਮੇਰਾ ਉੱਥੇ ਬਿਜ਼ਨਸ ਹੈਗਾ ਜਾਂ ਫਾਦਰ ਰਿਟਾਇਰ ਹੋਣ ਵਾਲੇ ਹੈਗੇ ਉਹਨਾਂ ਦਾ ਬਿਜ਼ਨਸ ਹੈ, ਤਾਂ ਇੱਕ ਇੰਡੀਆ ਵਿੱਚ ਆਪਣੇ ਟਾਈਅਪ ਸਟਰੋਂਗ ਸ਼ੋਅ ਕਰਨ ਕਿ ਵਾਕਈ ਹੀ ਮੈਂ ਇਹ ਵੀਜ਼ਾ ਲੈਣ ਤੋਂ ਬਾਅਦ ਮੇਰੇ ਟਾਈਅਪਸ ਹੈਗੇ ਵਿਦ ਪ੍ਰੂਫ ਦੇਣ, ਮਤਲਬ ਕੋਈ ਨਾ ਕੋਈ ਰੀਜ਼ਨ ਇੱਦਾਂ ਦਾ ਆਪਣੇ ਆਪ ਨੂੰ ਪ੍ਰੂਫ ਕਰਨ ਕਿ ਆਪਾਂ ਇੱਥੇ ਰਹਿਣਾ ਨਹੀਂ, ਆਪਾਂ ਵਾਪਸ ਜਾਣਾ। ਹਾਂਜੀ, ਇਹ ਨਹੀਂ ਕਿ ਇੱਕ ਨੋਰਮਲੀ ਜਿਹੜੇ ਮੇਰੇ ਕੋਲ ਰਿਫਿਊਜ਼ਲਾਂ ਆ ਰਹੀਆਂ ਲੈ ਕੇ, ਉਹਨਾਂ ਨੂੰ ਮੈਂ ਮੰਗਦਾ ਕਿ ਭੇਜਿਆ ਸੀ ਡਿਪਾਰਟਮੈਂਟ ਨੂੰ, ਉਹ ਇੱਕ ਨੋਰਮਲ ਇੱਕ ਪੇਜ ਦੀ ਉਹਨਾਂ ਨੇ ਸਬਮਿਸ਼ਨ ਲਿਖੀ ਹੁੰਦੀ ਹੈ ਜੀ, ਮੈਂ ਐਡਵਾਂਸ ਡਿਪਲੋਮਾ ਮੈਨੇਜਮੈਂਟ ਕਰਨ ਤੋਂ ਬਾਅਦ ਉੱਥੇ ਜੀ ਮੈਨੇਜਰ ਲੱਗ ਜੂੰਗਾ, ਮੈਂ ਉੱਥੇ ਆਪਣਾ ਬਿਜ਼ਨਸ ਖੋਲੂੰਗਾ, ਉਹ ਹੀ 6-7 ਚੀਜ਼ਾਂ ਰਿਪੀਟ ਕਰੀ ਆ ਰਿਹਾ ਵਾਰ ਵਾਰ ਹਰ ਨੋਰਮਲੀ ਜੀ। ਉੱਤੋਂ ਹੱਟ ਕੇ ਤਾਂ ਕੁਛ ਉਹਨਾਂ ਨੂੰ ਪ੍ਰੈਜੈਂਟ ਕਰੋ, ਇਹ ਨਹੀਂ ਕਿ ਵੀਜ਼ਾ ਨਹੀਂ ਆਊਗਾ, ਲੇਕਿਨ ਥੋੜ੍ਹਾ ਡਿਪਾਰਟਮੈਂਟ ਸਖਤ ਹੋਇਆ, ਵਾਕਈ ਹੋਇਆ
ਇਹ ਨਹੀਂ ਆਪਾਂ ਕਹਿ ਸਕਦੇ ਕਿ ਨਹੀਂ ਹੋਇਆ, ਕਾਫੀ ਤਾਦਾਦ ਦੇ ਵਿੱਚ ਇਹ ਜਿਹੜੇ ਕੇਸਿਸ ਨੇ ਮੈਨੂੰ ਲੱਗਦਾ ਆਪਾਂ ਆਪਣੇ ਸਰਕਲ ਦੇ ਵਿੱਚ ਆਮ ਹੀ ਦੇਖਦੇ ਹਾਂ ਕਿ ਜਦੋਂ ਪੀਆਰ ਨਹੀਂ ਮਿਲਦੀ ਕੋਈ ਅੱਗੇ ਸਾਨੂੰ ਸੋਰਸ ਨਹੀਂ ਜੁਟਾ ਪਾ ਰਹੇ ਆਪਾਂ, ਅਤੇ ਫਿਰ ਅੱਗੇ ਦੀ ਅੱਗੇ ਕੋਸ਼ਿਸ਼ ਕਰੀਦੀ ਆ ਕਿ ਆਪਾਂ ਐਕਸਟੈਂਡ ਕਰਵਾਉਂਦੇ ਰਹੀਏ ਅਤੇ ਕਿਤੇ ਨਾ ਕਿਤੇ ਨੌ ਕੱਲ੍ਹ ਨੂੰ ਸਾਡਾ ਅੜ ਜੇ ਅਤੇ ਫਿਰ ਆਪਾਂ ਪੀ ਆਰ ਲੈ ਲਈਏ। ਹਾਂਜੀ, ਸੋ ਉਹ ਜਿਹੜੇ ਕੇਸਿਸ ਨੇ ਉਹ ਕਾਫੀ ਵੇਖਣ ਨੂੰ ਮਿਲਦੇ ਆ। ਹਾਂਜੀ, 2007 ਵਿੱਚ ਕਾਫੀ ਸਟੂਡੈਂਟ ਆਏ ਆ, ਉਹ ਤਾਂ ਮੈਨੂੰ ਲੱਗਦਾ ਸੀ ਕਾਫੀ ਨਿਕਲ ਗਿਆ। ਜਿਹੜੇ 9 ਅਤੇ 10 'ਚ ਆਏ ਆ ਉਹ ਕਾਫੀ ਸਟੂਡੈਂਟ ਫਸੇ ਪਏ ਆ, ਜਿਹੜੇ ਨੋਰਮਲੀ ਸਟੂਡੈਂਟ ਵੀਜ਼ਾ ਐਕਸਟੈਂਡ ਕਰੀ ਜਾ ਰਿਹਾ ਅਗੇਨ ਐਂਡ ਅਗੇਨ ਐਂਡ ਅਗੇਨ। ਹਾਂਜੀ, ਅਤੇ ਹੁਣ ਡਿਪਾਰਟਮੈਂਟ ਹੋਇਆ ਤਾਂ ਹੈ ਸਖਤ, ਅਤੇ ਦੂਜੀ ਜਿਹੜੀ ਹੈਗੀ ਆ ਨੋਰਮਲ ਜਿਹੜੇ ਲੋਕ ਅੱਜ ਕੱਲ੍ਹ 4-5-7 ਜਾਂ ਰੀਜਨਲ ਸਪੋਂਸਰ ਪਾਉਂਦੇ ਆ, ਜੀ ਡਿਪਾਰਟਮੈਂਟ ਨੇ ਇੱਕ ਫਾਈਲ ਐਲੋਕੇਸ਼ਨ ਲੈ ਕੇ ਥੋੜ੍ਹੇ ਚੇਂਜਸ ਕੀਤੀ ਆ। ਇਹ ਹੁੰਦਾ ਕੀ ਆ, ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ। ਪਹਿਲਾਂ ਆਪਾਂ ਕੀ ਕਰਦੇ ਸੀ, ਜਿੱਦਾਂ ਆਪਾਂ 4-5-7 ਫਾਈਲ ਪਾਈ ਜਾਂ ਰੀਜਨਲ ਦੀ ਫਾਈਲ ਪਾਈ, ਉਹ ਇੱਕ ਕੇਸ ਅਫਸਰ ਤੁਹਾਨੂੰ ਅਲੋਟ ਹੋ ਜਾਂਦਾ ਸੀਗਾ। ਉਹ ਕੇਸ ਅਫਸਰ ਕੀ ਕਰਦਾ ਸੀ, ਤੁਹਾਡੀ ਫਾਈਲ ਨੂੰ ਚੱਕਦਾ ਸੀ, ਉਹਨੇ ਕਹਿਣਾ ਕਿਸੇ ਨੂੰ ਵੀ ਜਵਾਬ ਦਿੱਤਾ, ਮਿਸਟਰ ਸਿੰਘ ਆਹ ਤੁਹਾਡੀ ਰਿਕੁਆਇਰਮੈਂਟਾਂ ਪੈਂਡਿੰਗਾਂ, ਮੈਨੂੰ ਪ੍ਰੋਵਾਈਡ ਕਰੋ ਅਤੇ ਮੈਂ ਤੁਹਾਨੂੰ ਵੀਜ਼ਾ ਦੇਣਾ। ਜੀ, ਹੁਣ ਕੀ ਹੁੰਦਾ, ਇੱਕ ਵੀਜ਼ਾ ਅਫਸਰ ਉਸ ਫਾਈਲ ਨੂੰ ਨਹੀਂ ਦੇਖਦਾ, ਤੁਸੀਂ 4-5-7 ਫਾਈਲ ਪਾਈ, ਉਹ ਫਾਈਲ ਜਾਣੀ ਹੈ ਪੂਲ ਅੰਦਰ, ਮਤਲਬ ਕਿ ਉਹਨਾਂ ਨੇ ਪੋਲਿਸੀ ਚੇਂਜ ਕਰਤੀ ਹੈ, ਪੂਲ ਅੰਦਰ ਜਾਣੀ ਹੈ, ਕੋਈ ਵੀ ਵੀਜ਼ਾ ਅਫਸਰ ਤੁਹਾਡੀ ਫਾਈਲ ਚੱਕ ਲੂਗਾ। ਉਹਨੇ ਕਹਿਣਾ ਜੀ ਆਹ 3-4 ਚੀਜ਼ਾਂ, ਤੁਹਾਡਾ ਮੈਡੀਕਲ ਨਹੀਂ ਹੈਗਾ, ਤੁਹਾਡਾ ਫਲਾਣੀ ਚੀਜ਼ ਨਹੀਂ ਹੈਗੀ, ਤੁਹਾਡੀ ਫਲਾਣੀ ਚੀਜ਼ ਨਹੀਂ ਹੈਗੀ, ਉਹਨੇ ਰਿਕੁਆਇਰਮੈਂਟ ਭੇਜ ਕੇ ਦੁਬਾਰਾ ਫਾਈਲ ਨੂੰ ਪੂਲ ਵਿੱਚ ਪਾ ਦੇਣਾ। ਜੀ, ਅਤੇ ਐਸ ਕੀ ਅਗਰ ਤੁਹਾਡੀ ਫਾਈਲ ਸਮਝ ਲਓ ਨਿਊ ਸਾਊਥ ਵੇਲਜ਼ ਖੁੱਲ੍ਹੀ ਹੈ, ਤਾਂ ਉਹ ਫਾਈਲ ਫਰਦਰ ਤੁਹਾਡੀ ਬ੍ਰਿਸਬਨ ਵਿੱਚ ਖੁੱਲ੍ਹ ਸਕਦੀ ਹੈ, ਪਰਥ ਵਿੱਚ ਖੁੱਲ੍ਹ ਸਕਦੀ ਹੈ, ਅਤੇ ਦੁਬਾਰਾ ਜਿਹੜਾ ਦੂਜਾ ਵੀਜ਼ਾ ਅਫਸਰ ਆ ਇਹਦਾ ਇੱਕ ਡੀਮੈਰਿਟ ਕੀ ਹੈ, ਇਹਦਾ ਡੀਮੈਰਿਟ ਇਹ ਹੈ ਕਿ ਜਿਹੜਾ ਦੂਜਾ ਵੀਜ਼ਾ ਅਫਸਰ ਤੁਹਾਡੀ ਫਾਈਲ ਨੂੰ ਚੁੱਕ ਰਿਹਾ ਫਿਰ ਦੁਬਾਰਾ, ਮਤਲਬ ਕਿ ਸਮਝ ਲਓ ਤੁਸੀਂ ਰਿਕੁਆਇਰਮੈਂਟ ਪੂਰੀ ਕਰਤੀ। ਜੀ, ਜਿਹੜੇ ਵੀਜ਼ਾ ਅਫਸਰ ਤੁਹਾਨੂੰ ਰਿਕੁਆਇਰਮੈਂਟ ਭੇਜੀ ਆ, ਜ਼ਰੂਰੀ ਨਹੀਂ ਹੈ ਕਿ ਉਸ ਕੋਲ ਜਾਵੇ ਫਾਈਲ, ਇਹ ਫਾਈਲ ਕਿਸੇ ਹੋਰ ਕੋਲ ਵੀ ਜਾ ਸਕਦੀ ਹੈ, ਹੋਰ ਕੋਲ ਕੀ ਜਾਂਦੀ ਹੀ ਦੂਜੇ ਕਿ ਹੋਰ ਕੋਲ, ਉਹਨਾਂ ਨੇ ਤੁਹਾਡੀ ਫਾਈਲ ਦੁਬਾਰਾ ਫਿਰ ਦੇਖਣੀ ਹੈ। ਹੋਰ ਡੀਮੈਰਿਟ ਕੀ ਹੈ ਕਿ ਉਹਦੇ ਕੋਲ ਪਾਵਰ ਹੈਗੀ ਹੈ ਕਿ ਫਾਈਲ ਦੁਬਾਰਾ ਫਿਰ ਸਾਰੀ ਚੈੱਕ ਕਰ ਸਕਦਾ, ਚੈੱਕ ਕਰ ਲੈ। ਕਈ ਵਾਰੀ ਕੀ ਹੁੰਦਾ ਕਿ ਕੋਈ 19-20 ਹੁੰਦੀ ਹੈ, ਪਹਿਲੇ ਵੀਜ਼ਾ ਅਫਸਰ ਦੇ ਨਜ਼ਰਾਂ 'ਚ ਨਹੀਂ ਆਉਂਦੀ, ਉਹ ਦੂਜੇ 'ਚ ਆ ਜਾਂਦੀ ਹੈ। ਜੀ, ਉਹ ਦੇਖਦਾ ਕਿ ਹਾਂਜੀ ਯਾਰ ਆਹ ਚੀਜ਼ ਨਹੀਂ ਹੈਗੀ ਆ, ਉਹਨੇ ਫਿਰ ਰਿਕੁਆਇਰਮੈਂਟ ਕਰਨੀ ਹੈ ਕਿ ਆਹ ਦੋ ਚੀਜ਼ਾਂ ਹੋਰ ਨਹੀਂ ਹੈਗੀਆਂ। ਬਿਲਕੁਲ ਜੀ, ਹਰ ਇੱਕ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ ਕਿਸੇ ਚੀਜ਼ ਨੂੰ ਵੇਖਣ ਦਾ, ਤਾਂ ਉਹਦੇ ਕਾਰਨ ਕੀ ਹੋ ਰਿਹਾ ਕਿ ਕਾਫੀ ਜਿਹੜੇ ਏਜੰਟ ਆ ਬੜੇ ਦੁਖੀ ਹੈ, ਉਹ ਕਹਿੰਦੇ ਆ ਕਿ ਜੀ ਪਹਿਲੇ ਨੇ 2 ਰਿਕੁਆਇਰਮੈਂਟ ਭੇਜੀਆਂ ਸੀ, ਦੂਜੇ ਨੇ 2 ਹੋਰ ਭੇਜ ਦਿੱਤੀਆਂ, ਉਹ ਅਸੀਂ ਵੀ ਕੀ ਕਰਦੇ ਹਾਂ ਜੋ ਆਪਣੇ ਕਲਾਇੰਟ ਨੂੰ ਕਹਿੰਦੇ ਹਾਂ ਜੀ ਆਹ 2 ਚੀਜ਼ਾਂ ਹੋਰ ਚਾਹੀਦੀਆਂ ਲੈ ਕੇ ਆਓ, ਅਤੇ ਕਲਾਇੰਟ ਕਹਿ ਜਾਂਦਾ ਜੀ ਤੁਸੀਂ ਪਹਿਲਾਂ ਕਿਉਂ ਨਹੀਂ ਮੰਗੀਆਂ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ ਹੈਗਾ ਕਿ ਇਹਨਾਂ ਨੇ ਆਪਣਾ ਜਿਹੜਾ ਫਾਈਲ ਐਲੋਕੇਸ਼ਨ ਸਿਸਟਮ ਉਹ ਚੇਂਜ ਕਰਤਾ, ਅਤੇ ਇਹਦੇ ਕਾਰਨ ਫਾਈਲ ਡਿਲੇ ਵੀ ਹੋ ਰਹੀਆਂ ਵਾ। ਅਤੇ ਮੈਂ ਇਹੀ ਸੁਜੈਸਟ ਕਰੂੰਗਾ ਕਿ ਸਾਰਿਆਂ ਨੂੰ ਕਿ ਫਾਈਲ ਖੁੱਲ੍ਹਣ ਤੋਂ ਪਹਿਲਾਂ 99% ਜਾਂ 100% ਆਪਣੇ ਡਾਕੂਮੈਂਟ ਸਾਰੇ ਅਟੈਚ ਕਰ ਦੇਣ। ਜੀ, ਤਾਂ ਕਿ 9 ਵਜੇ ਹੀ ਨਹੀਂ ਆਏ ਕਿ ਦੂਜੇ ਵੀਜ਼ਾ ਅਫਸਰ ਕੋਲ ਫਾਈਲ ਜਾਵੇ ਜਾਂ ਤੁਸੀਂ ਉਹਨੂੰ ਉਹ ਤੁਹਾਡੀ ਫਾਈਲ ਨੂੰ ਫਿਰ ਦੁਬਾਰਾ ਡਬਲ ਚੈੱਕ ਕਰੇ। ਜੀ, ਅਤੇ ਇੱਕ ਟਾਈਮ ਉਹਦੇ ਵਿੱਚ ਐਕਸਟਰਾ ਜਿਹੜਾ ਉਹ ਤੁਹਾਡਾ ਲੱਗ ਜਾਂਦਾ ਕਾਫੀ, ਜਦੋਂ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਫਾਈਲ ਘੁੰਮਦੀ ਰਹਿੰਦੀ ਹੈ। ਆਲਰੇਡੀ ਜਿਹੜੀ MIA ਹੈ, ਜਿਹੜੀ ਮਾਈਗ੍ਰੇਸ਼ਨ ਇੰਸਟੀਟਿਊਟ ਆਫ ਆਸਟ੍ਰੇਲੀਆ ਹੈਗਾ, ਜਿਹੜੀ ਸਾਡੀ ਮਹਾਰਾਜ ਉੱਪਰ ਸਾਰਿਆਂ ਨੇ ਇਹਦੀ ਮੈਂਬਰਸ਼ਿਪ ਲਈ ਹੋਈ ਹੈ, ਆਲਰੇਡੀ ਉਹਨਾਂ ਨੇ ਰਿਪੋਰਟ ਇਮੀਗ੍ਰੇਸ਼ਨ ਕੀਤੀ ਹੈ ਕਿ ਤੁਸੀਂ ਇਹ ਸਿਸਟਮ ਥੋੜ੍ਹਾ ਚੇਂਜ ਕਰੋ ਕਿਉਂਕਿ ਇਹਦੇ ਕਾਰਨ ਸਾਨੂੰ ਕਾਫੀ ਸਫਰ ਹੋਣਾ ਪੈ ਰਿਹਾ। ਜੀ, ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਕਿੱਥੇ ਜਾ ਰਹੀ ਹੈ ਫਾਈਲ। ਹਾਂਜੀ, ਇਹ ਹੋਇਆ ਕਿਉਂ ਸੀਗਾ ਕਿ ਨੋਰਮਲ ਕੀ ਹੁੰਦਾ ਕਿ ਜਦੋਂ ਅਸੀਂ ਬਹੁਤ ਜ਼ਿਆਦਾ ਫਾਈਲਾਂ ਪਾਉਂਦੇ ਹਾਂ, ਜਿੱਦਾਂ ਮੈਂ ਵੀ ਹੁਣ 4-5-7 ਬਹੁਤ ਜ਼ਿਆਦਾ ਲੌਂਚ ਕਰਦਾ, ਅਤੇ ਸਾਨੂੰ ਪਤਾ ਚੱਲਦਾ ਕਿ ਕਿਸ ਵੀਜ਼ਾ ਅਫਸਰ ਦਾ ਕੀ ਨੇਚਰ ਆ। ਜੀ, ਇਹ ਸਖਤ ਆ ਕਿ ਇਹ ਸਖਤ ਨਹੀਂ ਹੈਗਾ ਜਾਂ ਕੁਛ ਆ, ਉਹਨਾਂ ਨੇ ਚੀਜ਼ ਦੇਖ ਲਈ ਸੀ ਕਿ ਇਹ ਭਾਪ ਲੈਂਦੇ, ਇਸ ਲਈ ਉਹਨਾਂ ਨੇ ਕੀ ਕੀਤਾ, ਫਾਈਲਾਂ 3-4 ਵੀਜ਼ਾ ਅਫਸਰ ਦੇ ਥਰੂ ਹੋ ਕੇ ਘੁਮਾਉਣੀ ਸ਼ੁਰੂ ਕਰ ਦਿੱਤੀ। ਜੀ, ਅਤੇ ਕਿ ਉਹਦੇ ਪ੍ਰੋਪਰ ਉਹਦੇ ਉੱਪਰ ਸਖਤੀ ਹੋਵੇ। ਜੀ, ਅਤੇ ਹੋ ਸਕਦਾ ਕਿ ਫਿਊਚਰ ਵਿੱਚ ਇਹ ਚੀਜ਼ ਹਟ ਜਾਵੇ, ਹੋਰ ਫਾਈਲ ਹੋਰ ਜਲਦੀ ਪ੍ਰੋਸੈਸ ਹੋ। ਇਸ ਚੱਕਰ ਦੇ ਵਿੱਚ ਜਿਹੜਾ ਆਪਾਂ ਵੇਖਣ ਦੇ ਵਿੱਚ ਆਉਂਦਾ ਕਿ ਕਾਫੀ ਜ਼ਿਆਦਾ ਸਮਾਂ ਲੱਗ ਰਿਹਾ ਅੱਜ ਕੱਲ੍ਹ ਜਿਹੜੀਆਂ ਫਾਈਲਸ ਨੇ ਉਹਨਾਂ ਨੂੰ ਕਲੀਅਰ ਹੋਣ ਦੇ ਵਿੱਚ, ਸੋ ਇਹ ਆਪਾਂ ਇੱਕ ਰੀਜ਼ਨ ਮੰਨ ਸਕਦੇ ਹਾਂ ਕਿ ਥੋੜ੍ਹਾ ਜਿਹਾ ਸਿਕੰਜਾ ਜਿਹੜਾ ਹੋਰ ਕੱਸਿਆ ਗਿਆ। ਹਾਂਜੀ ਹਾਂਜੀ, ਥੋੜ੍ਹਾ ਜਿਹਾ ਹੋਰ ਅੱਗੇ ਕੱਸਿਆ ਜਾ ਰਿਹਾ ਹੈਗਾ। ਜੀ, ਅਤੇ ਆਪਾਂ ਅੱਗੇ ਚੱਲਦੇ ਹਾਂ, ਅੱਗੇ ਮੈਂ ਥੋੜ੍ਹਾ ਜਿਹਾ ਆਪਣੇ ਜਿਹੜੇ ਨਵੇਂ ਵੀਰ ਭਰਾ ਆਏ ਹੈਗੇ ਉਹਨਾਂ ਨੂੰ ਥੋੜ੍ਹਾ ਜਿਹਾ ਮੈਂ 2 ਮਿੰਟ ਦਾ ਲੈਕਚਰ ਦੇਣਾ ਚਾਹੁੰਦਾ। ਉੱਦਾਂ ਬਹੁਤ ਯੰਗ ਹੈਗੇ ਮੁੰਡੇ ਇੱਥੇ ਜਿਹੜੇ 20 ਸਾਲ ਦੇ 19 ਸਾਲ ਦੇ ਨਵੇਂ ਆਏ ਆ। ਜੀ, ਇਹਨਾਂ ਦੀ ਬਹੁਤ ਕਿਸਮਤ ਚੰਗੀ ਹੈ ਕਿ ਇਹ ਬਹੁਤ ਯੰਗ ਏਜ 'ਚ ਇੱਥੇ ਪਹੁੰਚ ਗਏ ਆ। ਜੀ, ਮੈਂ ਇਹ ਕਿਉਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਪਰਸੋਂ ਇੱਕ ਕੇਸ ਆਇਆ, ਉਹ ਮੁੰਡਾ ਮੇਰੇ ਤੋਂ 3 ਮਹੀਨੇ ਪਹਿਲਾਂ ਆਇਆ, ਉਹਨੇ ਕਿਹਾ ਕਿ ਭਾਅ ਜੀ ਮੈਂ ਡਿਪਲੋਮਾ ਡਿਗਰੀ 'ਚ ਆਇਆ ਸੀ, ਮੈਂ ਡਿਪਲੋਮਾ ਲੈ ਲਿਆ। ਹਾਂਜੀ, ਅਤੇ ਮੈਂ ਡਿਗਰੀ ਨਹੀਂ ਲਈ ਕਿਉਂਕਿ ਉਹ 573 ਵੀਜ਼ੇ 'ਤੇ ਆਇਆ ਸੀਗਾ। ਓਕੇ, ਅਤੇ ਉਹਨੇ ਕੀ ਕੀਤਾ, ਕਾਲਜ ਚੇਂਜ ਕਰ ਲਿਆ, ਹੁਣ ਕਿਸੇ ਹੋਰ ਕਾਲਜ ਚਲ ਗਿਆ, 572 'ਚ ਪੜ੍ਹਨ ਆ ਪਿਆ, ਅਤੇ ਮੈਂ ਉਹਨੂੰ ਕਿਹਾ ਕਿ ਬਈ
क्योंकि उन्होंने मैं पहले कहता कि तेरा वीज़ा कैंसल होना क्योंकि तू 573 की सीओई होल्ड नहीं कर रहा, तू 573 में आके 572 की स्टडी कर रहा है, स्टडी कर रहा है जी। तो मैं कहना चाहना कि अपने जिन्हें भी नवे मुंडे आए हैं कि ठीक है तड़े इस टाइम हजे ऐश कहते दिन है, तुम यंग हो, हर बंदा चाहता कि नवा नवा तुम इंडिपेंडेंट हो माँ प्यो तो दूर, कि अपने जी कंडीशन हैगी प्लीज़ फुलफिल करके रखो। उतों माँ प्यो ने बहुत औखे होकर तुम पैसे कमा के भेजे है। दूजी गल मैं ये कहना चाहना कि जेडे भी बंदा जिस भी फील्ड में हैगा वा, चाहे वह ऑटोमोटिव हैगा, भावें कुकरी हैगा, भावें हॉर्टीकल्चर हैगा, भावें डिफरेंट भी किसी भी आई टी हैगा, नॉर्मली मैं उन्होंने कहना चाहना जो ट्रेड कोर्सों में है कि प्लीज़ एक दिन जाके भावें वॉलंटरी काम सीखो अपनी फील्ड में, किसी रेस्टोरेंट जाओ उत्थे उन्होंने कहो भरा मैं फ्री काम सिखा दे, मैं किसी भी ढंग भावें उन्होंने रिक्वेस्ट करो कि वॉलंटरी काम सिखा दे, तुसी उत्थे काम सीखो क्योंकि वो काम ने तुहानू अगे फायदा देना। बिल्कुल, जिदा हुण ऑटोमोटिव के बच्चे है, हुण ऑटोमोटिव एसओ लिस्ट भी हैगी है, अगर वो नाल भावें संडे नूं जाण जां सैटरडे नूं जाण अपना कीमती टाइम विचों इंपोर्टेंट टाइम विचों थोड़ा टाइम कट के लर्न करन, ते एक साल ते दो साल तक उन्होंने बहुत चीज़ों से लर्न कर लेनी है और उन्होंने कॉन्फिडेंस लैवल भी हाई हो जाऊगा जी, तां कि कल नूं ट्रेड टैसट होवे वो क्लीयर कर सकन। और कई इदां दे अपने वीर भरा है जिन्हां दे 6.5, 6 या 7 बैंड बहुत ईजीली आ सकते हैं, हाँ जी, तो वह कल ट्रेड टैसट कास पास करके डायरैक्ट पी आर पा सकते, जरूरी नहीं है कि तुहानूं स्पोंसरशिप के थ्रू ही तुसीं जाओगे जी। बट प्रॉब्लम कित्थे आती है, आंदे कमाइया तो लग जाते हैं, जो अपनी कोई टैक्सी फड़ ली, सिक्योरिटी फड़ ली, पैसे जोड़ने शुरू कर देते हैं, 30,000-40,000 जोड़िया, बाद दो साल बाद सारा पैसा खराब करता। बैटर यह है कि तुम अपनी फील्ड काम सीखो। मैनू मेरी लाइन इदा का अज तक कोई बच्चा नहीं है जिन्होंने काम आता हो तो बंद पी आर ना होया हो। सही गल है, तो बहुत सारे इदा के जोड़े एग्जाम्पल ने सू वेखन मिल जाते अपने सर्कल के अपने आले दुआले, कि जेडे जिन्होंने काम उस फील्ड के उन्होंने देर सवेर कितना कि आसानी के नाल मसला हल हो भी रहा है, तो हो भी चुका, तो जिन्होंने बिल्कुल ही अलग फील्ड काम किया, ये नहीं कि उन्होंने किसी पास कोई लगा नहीं है ज लगना नहीं है, पर जोड़ा रिस्क है वो बहुत वध जाता जी। बिल्कुल, सो ये बेनती जी है जी, ये जरूर प्रवान करो, क्योंकि बड़ी वारी आप दूजिया वाल वेख के, ये जरूरी नहीं है कि जेकर एक जने नूं कोई प्रॉब्लम नहीं आई तो आप एग्जाम्पल लैके जे आखे लग के आप भी गलत काम करना, वो तो ध्यान रखो अपने रूल एंड रेगुलेशन के रह के जोड़ा भी काम है वह करो, जी फील्ड आए जे उस फील्ड एटलीस्ट ट्राई जरूर जरूर करो, क्योंकि जो आप उस फील्ड काम करते हैं तो चाहे साड़ी कमाई थोड़ी जी घट जाए, असी शुरू के चाहे औखे हो लिए, पर बाद वो सारा कुछ बैलेंस हो जाता, ये जिन्होंने एक्सपीरियंस करके वेख लिया मेरे ख्याल नाल बाजवा साहब उन्होंने तो बड़ी भली भांत इन चीज़ों का पता, तो जिन्होंने हले मैं कहूँगा संगते ने, यह भी एक सिर सिंग वाली गल है जी। बेस्ट गल की जो पुराने आए ना उन्हों की संगत करो, वो तुम्हें बहुत कुछ दसनगे कि भाजी असी ये गलतियां कीतियां तुसी ये ना करो जी, तो उन्होंने संगत करो जो पुराने आए तुम लगता कि सही गाइड करेंगे, क्योंकि उन्होंने इस माहौल चो ऑलरेडी निकले हुए हैं। बिल्कुल जी, ये जस्ट एक मैं कहूँगा मिस गाइडेंस ही है जिदे करके सारे खलारे पेंदे आ, तो बाद बड़े सारे वीर साढ़े जिहड़े जिन्हां नूं परेशानी का सामना करना पैंदा, तो उस टाइम तो क्योंकि हले आप मैनूं लगता आप भी इसे स्टेज चो लंघ के आए हैं, एक जो आप पढ़ाई के दौर च होंने उदों एक जज्बा हुंदा, एक एनर्जी हुंदी है कुछ करन दी, कुछ सीखन दी, पर जिदा जिदा आप पुराने हुंदे जांदे आ उदा उदा वह चीज़ां जिहड़ियां ने वो थोड़ियां जिहियां आप फैड अप होने लग पैंदे कम्मां कारां तो, फिर शायद वो एनर्जी नहीं रहिंदी, सो कोशिश करो शुरू तो ही उस पासे नूं आउण दी ताकि लेटर ऑन जाके तुहानूं परेशानी का सामना ना करना पवे। बिल्कुल, हाँ जी बाजो साहब, तो हुण आपां एक छोटी जी ब्रेक लैंदे आ जी, तो ब्रेक तो बाद जिहड़े तुहाडे मैसेज आए ने वह भी सिर मत्थे, तो नाल दी नाल मैं करी नंबर दोबारा तो तुहानूं रिपीट कर देना जिन्हां ने भी अपने सवाल अगे रखने ने बाजवा साहब दे वह रख सकते ने, तो अपने सवालों के जोड़े सलाह मशवरा वा जो इन्हों कर सकते, जो किसी भी किस्म का कोई केस ताड़ा जिदे बारे तुम कोई नॉलेज चाहिए होवे वो तुम अगे रख सकते जे साढ़े, तो हरपाल सिंह बाजवा जी वीवा इमीग्रेसन तो वो साड़ी मदद करनगे उन्होंने सवालों के जवाब लभन के अपने एक्सपीरियंस के थ्रू अपने किते के थ्रू। सो एक करी नंबर नोट कर लो, 03 एरिया कोड है जी 9356 03444 93 56 03 344
तो 03 ला लो जेकर मेलबर्न तो बाहरों तुसी कॉल कर रहे हो। तो एक मोबाइल नंबर भी है जी 04-747-1674 04-747-1674 04-747-1674। एक छोटी जी ब्रेक लेने ते ब्रेक तो बाद वापस तुहाडियां जिहड़ियां कॉलां दा सिलसिला शुरू हो चुका, पर थोड़ा जिहा टाइम सानू दिओ ताकि आपां एक छोटी जी ब्रेक लै लीए। जिहड़े वीरां भरावां दे करके इत्थे तुहाडे सामने आ के बही दा वा, जिन्हां दी बदौलत जिन्हां दे ये उपराला कीता, इन्हां दा भी बड़ा तगड़ा योगदान है जी सारिआं दा, जिन्हां दे करके आपां तुहाडे सामने ये सारे प्रोग्राम लैके आने हैं, तो उन्हों का भी आप थोड़ा जहा ख्याल रखना। एक छोटी जी ब्रेक लेने हैं, तो ब्रेक तो बाद वापस तुहाडे जिहड़े सवाल जवाब ने उन्हों का सिलसिला आप शुरू करते हैं। लेने जी एक छोटी जी ब्रेक। आई सिमरन आले कितना क्यूट बच्चे है यार, तेरा घर कितना सोहना है, सानू भी इस तरह का कोई घर लभ दो ना, असि तां किन्ने महीनियां तो डाउन पेमेंट लेके टोई जाने आ, पर कोई चंगा जिहा रियल एस्टेट नहीं मिल रहा। अरे वाइट बेस्ट रियल एस्टेट है, इवन साडे सर्कल च सारिया नु घर इसे एस्टेट ने लेके दिते ने ते बहुत रिलायबल ने। ओके ग्रेट, टाने चोगानीना विलियम लैंडिंग हॉपर्स क्रॉसिंग लिटिल रिवर विंधम वेल वेरी बी इना सारिया सबर्ब च पूरे एक्टिव ने एहे। आलो इना दी डिटेल्स वेबसाइट www.raywhiteverybee.com.au अपनी प्रॉपर्टी दी बेस्ट प्राइस ले संपर्क करो रे वाइट दे डायरेक्टर सुरेंद्र सुरेन ते ओना दी टीम नू। रे वाइट वेरी बी एंड टारने 9974-0033 ते 9748-0000। यार मैं बहुत कंफ्यूज्ड हाँ, समझ नहीं आ रहा है कि इमिग्रेशन गाइडेंस ले किथे जावा। तू जा वीवा इमिग्रेशन एंड एजुकेशन कंसल्टेंट ते मिल हरपाल सिंह बाजवा जी नू। एम्प्लॉयर स्पॉन्सर्ड, पार्टनर या पेरेंट वीजा, स्किल्ड माइग्रेशन, स्टूडेंट वीजा, एमआरटी या आरआरटी अपील्स ते स्किल असेसमेंट्स च माहिर हन। अपॉइंटमेंट ले कॉल करो 04-410-530-530 04-10-530-530 या फिर ईमेल करो info@vivaimmigration.com.au। वीवा इमिग्रेशन एंड एजुकेशन कंसल्टेंट, स्वीट 215 लेवल 2 530 लिटिल कॉलिन स्ट्रीट नियर सदर्न क्रॉस स्टेशन मेलबर्न। वीवा इमिग्रेशन एंड एजुकेशन कंसल्टेंट, हर कदम तुहाडे नाल। चिल्ला इंडिया हटू आया रात दिन टैक्सी चलाउंदा वे मोटे डॉलर कमाउंदा। ओ काका जे मोटे डॉलर कमाउणे आ तां अपनी टैक्सी क्यों नहीं पा लैंदा। अंकल जी अपनी टैक्सी पाउण लई रोगर रुपईयां दा चाहीदा, अगले साल सोचांगे। ओ अगला साल किन्ने वेख्या, जो करना हुणे कर। फॉर ऑल काइंड्स ऑफ टैक्सी मैक्सी हायर कार ट्रक कोरियर वैन लोन्स कॉन्टैक्ट taxiloansforyou.com.au। गड्डी लभण ते इंश्योरेंस करवाउण विच भी मदद करदे ने। फास्ट एंड फ्रेंडली सर्विस, क्विक रिस्पांस एंड अप्रूवल, लेवल 7 सूट 2434 सेंट किल्डर रोड मेलबर्न। कॉन्टैक्ट 9820300 और 04331539 Taxi loans for you. यार मेरे अकाउंटेंट ने मेनू गलत गाइड करके ATO दे चक्कर च फसाता। मैं ते तैनू पिछले साल ही कहा सी कि SD अकाउंटेंट्स तो अपना काम करा, पर तू किसी दी सुनदा है? मैं पिछले 5 सालां तो उनां दी सर्विस लै रहा, कोई टेंशन नहीं, दिमाग रिलैक्स रहंदा है ते बिजनेस करदा आराम नाल। चल फिर नंबर दे मेनू SD अकाउंटेंट्स दा, अज ही उनां नू कॉल करके अपॉइंटमेंट लैंदा। SD अकाउंटेंट्स स्पेशलिस्ट इन टैक्स रिटर्न्स, बुककीपिंग्स एंड ऑल टाइप्स ऑफ अकाउंट सर्विस। ते बिना फी चार्ज कीते होम लोन भी दवांदे ने, मतलब सारी सर्विसेज इक्को ही थां ते। कॉल 9792-2100 और विजिट 3x106 फॉस्टर स्ट्रीट डेंडनोंग मेलबर्न एंड ब्रांच ऑफिस विलियम स्ट्रीट सेंट एल्बन्स। नमस्कार संदीप भाई, कैसा लगा फिर हमारा शहर मेलबर्न? बस राजेश भाई, तुम्हारे शहर में आकर अपने गांव से भी गए और एक मकान की तलाश में पेड़ों की छांव से भी गए। मेरा होम लोन अप्रूव नहीं हुआ है। संदीप भाई चिंता मत करो, PJ होम लोन स्पेशलिस्ट है होम लोन्स में और कमर्शियल प्रॉपर्टी फाइनेंस, रीफाइनेंसिंग, लो डॉक, क्रेडिट इम्पेयर्ड लोन जैसे सर्विसेज में। इनका पता नोट करो और आज ही इनसे कॉन्टैक्ट करो 2/106 फोस्टर स्ट्रीट डेंडनोंग विक्टोरिया या स्वीट 4 लेवल 1 424 सेंट किल्डा रोड मेलबर्न या कॉल करो 1300 PJ लोन। वेबसाइट है www.pjhomeloans.com.au। ईमेल info@pjhomeloans.com.au। ਮੁੰਡੇ ਦੇ ਸਾਰੇ ਕੰਮ ਰੁਕੇ ਪਏ ਨੇ, ਕੀ ਹੋਊ ਉਹਦੇ ਫਿਊਚਰ ਦਾ? ਪਰ ਹੋਇਆ ਕੀ? ਉਹਦੇ ਨਾਂ ਤੇ ਜਿਹੜੀ ਪ੍ਰਾਪਰਟੀ ਸੀ ਉਹ ਫਸੀ ਹੋਈ ਹੈ ਤੇ ਡਰਾਈਵਿੰਗ ਅਫੈਂਸ ਕਰਕੇ ਵੀ ਉਹ ਫਸਿਆ ਹੋਇਆ ਹੈ। ਹੋਰ ਪਤਾ ਨਹੀਂ ਕਿੰਨੇ ਪੁੱਠੇ ਕੰਮ ਵਾਲੇ ਹੋਏ ਨੇ। ਓਹੋ ਜੀ, ਵੱਡੇ ਤੋਂ ਵੱਡਾ ਕੇਸ, ਭਾਵੇਂ ਕ੍ਰਿਮੀਨਲ ਲਾ, ਫੈਮਿਲੀ ਲਾ, ਡਰਾਈਵਿੰਗ ਅਫੈਂਸ, ਪ੍ਰਾਪਰਟੀ ਲਾ, ਹਰ ਮਰਜ਼ੀ ਦਵਾ ਹੈ MLG। ਅੱਜ ਹੀ ਕੰਟੈਕਟ ਕਰੋ MLG ਲਾਇਰਸ ਦੇ ਰੋਨੀ ਰੰਧਾਵਾ ਨੂੰ, 144 ਸਿਡਨੀ ਰੋਡ, ਕੋਬਰ। ਉਹਨਾਂ ਦਾ ਨੰਬਰ ਹੈ 04022-56712 ਐਂਡ ਆਫਿਸ ਨੰਬਰ 9386-0204 ਜਾਂ ਉਹਨਾਂ ਦਾ ਦੂਜਾ ਆਫਿਸ 138 Walker Street, ਡੈਂਡੇਨੋਂਗ। ਫੋਨ ਨੰਬਰ
9793-9917 ਤਾਂ ਤੁਸੀਂ ਉਹਨਾਂ ਨੂੰ ਮੇਲ ਵੀ ਕਰ ਸਕਦੇ ਹੋ info@mlglawyers.com.au ਤੇ ਤੁਹਾਡਾ ਭਰੋਸਾ ਸਾਡੀ ਪਹਿਚਾਨ MLG Lawyers ਓ ਸੋਨਮ ਗੱਡੀ ਦੀ ਸਰਵਿਸ ਡਿਊ ਆ ਅੱਜ ਕੰਮ ਤੋਂ ਬਾਅਦ ਸਰਵਿਸ ਕਰਵਾ ਲਿਓ ਸੌਰੀ ਡੀਅਰ ਲਾਸਟ ਟਾਈਮ ਮੇਰਾ ਐਕਸਪੀਰੀਅੰਸ ਬਹੁਤ ਬੁਰਾ ਸੀ ਨਾ ਤੇ ਉੱਥੇ ਕੋਈ ਵੇਟਿੰਗ ਰੂਮ ਸੀ ਤੇ ਨਾ ਹੀ ਕੋਈ ਐਂਟਰਟੇਨਮੈਂਟ ਦਾ ਸੋਰਸ ਇੰਨਾ ਬੋਰ ਹੋਈ ਕਿ ਮਾਈਗ੍ਰੇਨ ਸ਼ੁਰੂ ਹੋ ਗਈ ਸੀ ਮੈਨੂੰ ਓ ਯਾਰ ਟੈਨਸ਼ਨ ਨਾ ਲੈ ਇਸ ਵਾਰ ਤੂੰ ਚੰਡੀਗੜ੍ਹ ਮੋਟਰਸ ਡੈਂਡੀਨੋਂ ਕੋ ਜਾਈ ਉੱਥੇ ਮਾਡਰਨ ਕਸਟਮਰ ਲੌਂਜ ਐਂਟਰਟੇਨਮੈਂਟ ਦੇ ਲਈ ਟੀਵੀ ਰੇਡੀਓ ਹਾਂਜੀ ਤੇ ਕੰਪਲੀਮੈਂਟਰੀ ਟੀ ਤੇ ਕਾਫੀ ਵੀ ਦਿੰਦੇ ਨੇ ਟਾਪ ਸਟਾਫ ਟਾਪ ਸਰਵਿਸ ਰੀਜ਼ਨੇਬਲ ਪ੍ਰਾਈਸਿਸ ਐਂਡ ਕਨਵੀਨੀਅੰਟ ਲੋਕੇਸ਼ਨ ਔਨ ਚੈਲਟਨਮ ਰੋਡ ਕਾਲ ਚੰਡੀਗੜ੍ਹ ਮੋਟਰਸ ਡੈਂਡੀਨੋਂ 8795951 43 or search on Facebook or Google Chandigarh Motors Dandenong. ਯਾਰ ਮੂਵੀ ਕਿੰਨੀ ਚੰਗੀ ਸੀ ਯਾਰ ਹੁਣ ਡਿਨਰ ਵੀ ਚੰਗਾ ਜਿਹਾ ਹੋ ਜਾਏ ਹਾਂ ਯਾਰ ਮੇਰਾ ਅੱਜ ਵੜਾ ਪਾਓ ਖਾਣ ਨੂੰ ਜੀ ਕਰਦਾ ਯਾਰ ਸਾਗ ਤੇ ਮੱਕੀ ਦੀ ਰੋਟੀ ਖਾਣੇ ਆ ਮੈਂ ਤਾਂ ਬਟਰ ਚਿਕਨ ਹੀ ਖਾਊਂ ਯਾਰ ਕਮ ਔਨ ਇਹ ਸਾਰੀ ਚੀਜ਼ਾਂ ਇੱਕੋ ਹੀ ਥਾਂ ਤੇ ਕਿੱਥੇ ਮਿਲਣਗੀਆਂ ਉਹ ਤੁਸੀਂ 29 ਸਟੇਟਸ ਬਾਰੇ ਨਹੀਂ ਸੁਣਿਆ ਉੱਥੇ ਇੰਡੀਆ ਦੇ ਹਰ ਸਟੇਟ ਦਾ ਖਾਣਾ ਮਿਲਦਾ ਕਰੀਜ਼ ਤੇ ਸਟਰੀਟ ਫੂਡ ਤੇ ਉਹਨਾਂ ਦੀ ਸਪੈਸ਼ਲਿਟੀ ਆ ਤੇ ਸਭ ਤੋਂ ਵਧੀਆ ਗੱਲ ਜਸਟ ਫਿਊ ਮਿੰਟਸ ਡਰਾਈਵ ਫਰਮ ਸੀਬੀਡੀ ਓ ਬੱਲੇ ਓ ਬੱਲੇ ਚਲੋ ਫਿਰ 29 ਸਟੇਟਸ ਤੇ ਇਕੱਠੇ ਖਾਣਾ ਖਾਈਏ 29 ਸਟੇਟਸ 361 ਬਰਵੁੱਡ ਰੋਡ ਹਾਥੋਰਨ ਵਿਸਿਨਿਟੀ 3122 ਕਾਲ ਨਰਿੰਦਰ ਸਿੰਘ 04-2536-0741 ਔਰ ਵਿਜ਼ਿਟ www.29states.com.au यार ये गोल गप्पे चाट पकौड़े ये सब कितों लेके आंदे हो अरे अरोमा इंडियन क्यूजीन दा नाम नहीं सुनिया तू ओ लोकी स्नैक्स गोल गप्पे आलू टिक्की चाइनीज स्नैक्स ये सारियां चीजां घर भी डिलीवर करदे ने ते आपा ओथों ले आ भी सकदे हां दे स्पेशलाइज इन पंजाबी स्टाइल करीज एंड स्नैक्स सब तो वड्डी गल ओही अपना इंडियन टेस्ट पर की ये साडे एरिया वॉलेट विच भी डिलीवर करदे ने हां हां साडे एरिया दे नाल नाल ओ लोकी एपिंग साउथ मोरांग मिल पार्क ते लेलो विच भी डिलीवर कर देने ते फिर ऑर्डर्स ते इंक्वायरीज लई हुने कॉल करो 9408389 8 या ऑनलाइन ऑर्डर करो aromaindian.com.au ਕੀ ਤੁਸੀਂ ਆਪਣੇ ਘਰ ਜਾਂ ਆਫਿਸ ਦੀ ਸਿਕਿਉਰਿਟੀ ਨੂੰ ਲੈ ਕੇ ਪਰੇਸ਼ਾਨ ਹੋ ਦੈਨ ਡੋਨਟ ਵਰੀ AU CAM ਇਜ਼ ਦੇਅਰ ਫॉर ਯੂ 24/7 AAA ਅਲਾਰਮ ਸਿਕਿਉਰਿਟੀ ਐਂਡ ਕਮਿਊਨੀਕੇਸ਼ਨਸ ਪ੍ਰਾਈਵੇਟ ਲਿਮਿਟਿਡ CCTV ਕੈਮਰਾ ਇੰਸਟਾਲੇਸ਼ਨ ਫॉर ਰੈਜ਼ੀਡੈਂਸ਼ੀਅਲ ਐਂਡ ਕਮਰਸ਼ੀਅਲ ਬਿਲਡਿੰਗਸ ਇੰਟਰਕਮ ਸਿਸਟਮ ਡਾਟਾ ਕਮਿਊਨੀਕੇਸ਼ਨ ਤੇ ਐਂਟੀਨਾ ਇੰਸਟਾਲ ਦੇ ਲਈ ਕੰਟੈਕਟ ਕਰੋ AU CAM ਆਥੋਰਾਈਜ਼ਡ ਬੋਸ਼ ਡੀਲਰ 1300-428-226 ਔਰ ਕਸਟਮਰਸ ਕੈਨ ਕਾਲ ਰਗਬੀਰ ਦੰਜਾਰ ਐਟ 0455-953535 ਹਾਂਜੀ ਬ੍ਰੇਕ ਤੋਂ ਬਾਅਦ ਵਾਪਸ ਸਵਾਗਤ ਹੈ ਜੀ ਤੁਹਾਡਾ ਜਿਹੜੇ ਸਾਡੇ ਸਰੋਤੇ ਲੇਟ ਜੁੜੇ ਨੇ ਉਹਨਾਂ ਨੂੰ ਵੀ ਇੱਕ ਵਾਰੀ ਅਪਡੇਟ ਕਰ ਦਈਏ ਗੱਲਬਾਤ ਸਾਡੀ ਚੱਲ ਰਹੀ ਹੈ ਜੀ ਹਰਪਾਲ ਸਿੰਘ ਬਾਜਵਾ ਹੋਰਾਂ ਦੇ ਨਾਲ ਵੀਵਾ ਇਮੀਗ੍ਰੇਸ਼ਨ ਤੋਂ ਅਤੇ ਇਮੀਗ੍ਰੇਸ਼ਨ ਦੇ ਨਾਲ ਰਿਲੇਟਿਡ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਤੇ ਗੱਲਬਾਤ ਆਪਾਂ ਅੱਜ ਕਰਾਂਗੇ ਇੱਕ ਕਾਲਰ ਸਾਡੇ ਨਾਲ ਜੁੜੇ ਨੇ ਜੀ ਦੇਖਦੇ ਹਾਂ ਕੀ ਸਵਾਲ ਹੈ ਇਹਨਾਂ ਦਾ ਹਾਂਜੀ ਤੁਸੀਂ ਇਸ ਟਾਈਮ ਆਉਣ ਏ ਰਹੋ ਜੀ ਕੀ ਨਾਂ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਹਾਂਜੀ ਗੁਰਪ੍ਰੀਤ ਜੀ ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ ਨਾਲ ਸਵਾਲ ਮੈਂ ਕਰਨਾ ਸੀਗਾ ਹਾਂਜੀ ਹਾਂਜੀ ਭਾਜੀ ਗੁਰਪ੍ਰੀਤ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਹਾਂਜੀ ਬੋਲੋ ਭਾਜੀ ਮੈਂ ਪੁੱਛਣਾ ਸੀ ਕਿ ਅਗਰ 489 ਵੀਜ਼ੇ ਦੇ ਉੱਪਰ ਇੱਕ ਡਾਈਵੋਰਸ ਹੋ ਜਾਂਦਾ ਤਾਂ ਸੈਕੰਡਰੀ ਐਪਲੀਕੈਂਟ ਆਪਣੇ ਬੇਸ ਤੇ ਕੰਡੀਸ਼ਨ ਪੂਰੀ ਕਰਕੇ 887 ਲਈ ਅਪਲਾਈ ਕਰ ਸਕਦਾ ਭਾਜੀ ਨਹੀਂ ਕਰ ਸਕਦਾ ਕਿਉਂਕਿ ਉਹਦੇ ਵਿੱਚ ਕੀ ਹੁੰਦਾ ਕਿ ਤੁਹਾਨੂੰ ਆਪਣਾ ਰਿਲੇਸ਼ਨ ਪ੍ਰੂਫ ਦਿਖਾਉਣਾ ਪੈਂਦਾ ਕਿ ਵਾਕਈ ਕਿਉਂਕਿ ਤੁਸੀਂ ਉਹਦੇ ਬੇਸ 'ਤੇ ਉੱਥੇ ਬੈਠੇ ਹੋਏ ਹੋ ਮਤਲਬ ਕਿ ਜਿਹੜਾ ਵੀ ਸੈਕੰਡਰੀ ਐਪਲੀਕੈਂਟ ਆ ਉਹ ਪ੍ਰਾਇਮਰੀ ਐਪਲੀਕੈਂਟ ਦੇ ਕਾਰਨ ਉੱਥੇ ਹੈਗਾ ਵਾ ਹੈਲੋ ਅੱਛਾ ਮੈਨੂੰ ਆਪਦੀ ਕੰਡੀਸ਼ਨ ਪੂਰੀ ਕਰਕੇ 887 ਐਲੀਜੀਬਲ ਨਹੀਂ ਹੋ ਸਕਦਾ ਇੱਕ ਆਲਰੇਡੀ ਮੇਰਾ ਕੇਸ ਚੱਲ ਰਿਹਾ ਐਲਬਰੀ ਤੋਂ ਉਹ ਕੁੜੀ ਇੱਦਾਂ ਹੀ ਆਈ ਸੀਗੀ ਮੈਰੀ ਕਰਾ ਕੇ ਅਤੇ ਉਹਨਾਂ ਦਾ ਵੀ ਇੱਦਾਂ ਹੀ ਹੋ ਗਿਆ ਸੀਗਾ ਡਿਵੋਰਸ ਅਤੇ ਉਹਨੂੰ ਫਿਰ ਮੈਨੂੰ ਕੋਈ ਮਤਲਬ ਕਿ ਉਹਨਾਂ ਦੀ ਉੱਥੇ ਹੀ ਕੋਈ ਸੀਗਾ ਉਹਨਾਂ ਦਾ ਜਿੱਥੇ ਕੰਮ ਕਰ ਰਹੀ ਸੀ ਉਹਨਾਂ ਨੇ ਫਿਰ ਉਹਨੂੰ 457 'ਤੇ ਕੀਤਾ ਉਹ ਹੋਰ ਵੀਜ਼ੇ ਵਾਸਤੇ ਅਪਲਾਈ ਕਰ ਸਕਦੇ ਕਿਉਂਕਿ ਆਲਰੇਡੀ ਉਹ ਕੋਲ ਸਬਸਟਾਂਸੀ ਵੀਜ਼ਾ ਹੈਗਾ ਬਟ ਇੱਦਾਂ ਨਹੀਂ ਹੋ ਸਕਦਾ ਕਿ ਤੁਸੀਂ ਉਹ 489 'ਤੇ ਹੈਗੇ ਹੋ ਕਿਉਂਕਿ ਤੁਹਾਡਾ ਹਜੇ ਸਟੇਟਸ ਕੀ ਹੈ ਟੈਂਪਰੇਰੀ ਹੋਰ ਤੁਸੀਂ ਕਿਹਦੇ ਬੇਸ 'ਤੇ ਟੈਂਪਰੇਰੀ ਤੁਸੀਂ ਆਪਣੇ ਮੇਨ ਐਪਲੀਕੈਂਟ ਦੇ ਕਾਰਨ ਟੈਂਪਰੇਰੀ 'ਤੇ ਹੋ ਠੀਕ ਹੈ ਨਾ ਹਾਂਜੀ ਮੇਨ ਐਪਲੀਕੈਂਟ ਦੇ ਕਾਰਨ ਤੁਸੀਂ ਉੱਥੇ ਹੈਗੇ ਅਗਰ ਉਹ ਨਹੀਂ ਹੈਗੀ ਤੁਸੀਂ ਵੀ ਨਹੀਂ ਹੈਗੇ ਜਾਂ ਉਹ ਨਹੀਂ ਹੈਗਾ ਜਾਂ ਕੁੜੀ ਨਹੀਂ ਹੈਗੀ ਕੁਛ ਵੀ ਹੋ ਸਕਦਾ ਅਤੇ ਤੁਹਾਨੂੰ ਕੋਈ ਹੋਰ ਆਪਸ਼ਨ ਲੱਭਣੀ ਪੈਣੀ ਹੈ ਤੁਸੀਂ ਉਹਦੇ ਬੇਸ 'ਤੇ ਅਗਰ ਉਹ ਨਹੀਂ ਹੈਗਾ ਨਾਲ ਤਾਂ ਤੁਸੀਂ ਉਹਦੇ ਬਿਨਾਂ ਅੱਗੇ ਨਹੀਂ ਜਾ ਸਕਦੇ ਓਕੇ ਓਕੇ ਪਰ ਭਾਈ ਪ੍ਰਾਇਮਰੀ ਐਪਲੀਕੈਂਟ ਦਾ ਆਪਣੇ ਬੇਸ ਤੇ ਪਾ ਸਕਦਾ ਨਾ ਫਿਰ ਉਹ ਜੇ ਅਗਰ ਹੋ ਜਾਂਦਾ ਡਾਈਵੋਰਸ ਹਾਂਜੀ ਹਾਂਜੀ ਉਹ ਤਾਂ ਉਹਦੇ ਨਾਲ ਹੀ ਲੈਣਾ ਦੇਣਾ ਉਹਦਾ ਆਪਣਾ ਮੇਨ ਹੈ ਨਾ ਜੋ ਮੇਨ ਐਪਲੀਕੈਂਟ ਆ ਉਹਨੂੰ ਕੋਈ ਪ੍ਰੋਬ
ਜਿਹੜਾ ਨਾਲ ਉਹਦੇ ਨਾਲ ਕੋਈ ਸਪਾਊਸ ਆ ਜਾਂ ਕੁਛ ਆ ਜਿਹੜਾ ਦੂਜਾ ਐਪਲੀਕੈਂਟ ਹੈਗਾ ਹੁਣ ਉਹ ਕਿਉਂਕਿ ਉਹਦੇ ਕਾਰਨ ਟਿਕਿਆ ਹੋਇਆ ਅਗਰ ਮੇਨ ਐਪਲੀਕੈਂਟ ਨਹੀਂ ਹੈਗਾ ਅਤੇ ਉਹਦਾ ਜਿਹੜਾ ਪ੍ਰਾਈਮਰੀ ਐਪਲੀਕੈਂਟ ਆ ਜਿਹੜਾ ਸੈਕੰਡਰੀ ਐਪਲੀਕੈਂਟ ਆ ਉਹ ਵੀ ਨਹੀਂ ਹੈਗਾ ਠੀਕ ਹੈ ਨਾ ਠੀਕ ਹੈ ਭਾਈ ਓਕੇ ਥੈਂਕ ਯੂ ਭਾਈ ਥੈਂਕ ਯੂ ਸ਼ੁਕਰੀਆ ਜੀ ਸ਼ੁਕਰੀਆ ਗੁਰਪ੍ਰੀਤ ਜੀ ਆਸ ਕਰਦੇ ਹਾਂ ਜਿਹੜੀ ਇਨਫੋਰਮੇਸ਼ਨ ਹੈ ਉਹ ਤੁਹਾਡੇ ਲਈ ਲਾਭਦਾਇਕ ਹੋਏਗੀ ਸੋ ਜਿਹੜੇ ਵੀ ਵੀਰ ਸਾਡੇ ਵਿੱਚ ਕਾਲ ਕਰ ਰਹੇ ਸੀ ਮੇਰੀ ਗੁਜ਼ਾਰਿਸ਼ ਹੈ ਦੁਬਾਰਾ ਤੁਸੀਂ ਕਾਲ ਕਰ ਸਕਦੇ ਹੋ ਹਾਂਜੀ ਤੁਸੀਂ ਇਸ ਟਾਈਮ ਆਉਣੇ ਰਹੋ ਜੀ ਕੀ ਨਾਂ ਤੁਹਾਡਾ ਭਾਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਅਮਰ ਹੈ ਜੀ ਹਾਂਜੀ ਅਮਰ ਜੀ ਸਤਿ ਸ਼੍ਰੀ ਅਕਾਲ ਅਮਰ ਜੀ ਬਾਜਵਾ ਭਾਜੀ ਨੂੰ ਵੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਮੈਂ ਇੱਕ ਕੁਐਸਚਨ ਸੀਗਾ ਮੇਰਾ ਜੀ ਹੀ ਇਮੀਗ੍ਰੇਸ਼ਨ ਲਾਅ ਦੇ ਰਿਲੇਟਡ ਹਾਂਜੀ ਹਾਂਜੀ ਭਾਜੀ ਪੁੱਛੋ ਭਾਜੀ ਮੇਰਾ ਕਜ਼ਨ ਆਇਆ ਇੱਥੇ ਕੋਈ ਪਿਛਲੇ ਤਿੰਨ ਕੁ ਮਹੀਨੇ ਹੋਏ ਆ ਹਾਂਜੀ ਭਾਜੀ ਉਹਦਾ ਸਮੈਸਟਰ ਹੁਣ ਪਹਿਲਾਂ ਹੀ ਚੱਲ ਰਿਹਾ ਹਾਂਜੀ ਭਾਜੀ ਤੇ ਉਹ ਮਤਲਬ ਇੰਡੀਆ ਤੋਂ ਤੇ ਪਹਿਲੇ ਕਿਤੇ ਪੁੱਛਿਆ ਨੀ ਜਾਂ ਕੋਈ ਸੁਜੈਸ਼ਨ ਕੋਈ ਲਿੱਤਾ ਨੀ ਇੱਥੇ ਉਹ ਕੋਰਸ ਬਿਜ਼ਨਸ ਸਟੱਡੀ ਕਰਨ ਆ ਗਿਆ ਕਦੀ ਮੈਂ ਆਪਣੇ ਟਾਈਮ ਚ ਆਈ ਟੀ ਕਰਨ ਇੱਥੇ ਆਇਆ ਸੀ ਉਸ ਟਾਈਮ ਤੇ ਆਈ ਟੀ ਚ ਆ ਕੇ ਜਿਹੜਾ ਉਹ ਬਿਜ਼ਨਸ ਕਰਨ ਆਇਆ ਉਹ ਮਾਸਟਰ ਮਾਸਟਰ ਡਿਗਰੀ ਚ ਆਇਆ ਕਿ ਚਾ ਬੈਚਲਰ ਚ ਆਇਆ ਕਿ ਨਹੀਂ ਭਾਜੀ ਉਹ 3 ਸਾਲ ਦੀ ਬੈਚਲਰ ਡਿਗਰੀ ਚ ਆ ਹਾਂਜੀ ਭਾਜੀ ਤੇ ਜੇਕਰ ਉਹਨੇ ਮੈਨੂੰ ਕਦੀ ਸੁਜੈਸ਼ਨ ਮਿਲੇ ਇੰਡੀਆ ਤੋਂ ਲਿਆ ਹੁੰਦਾ ਤੇ ਮੈਂ ਕੋਈ ਚੀਜ਼ ਪਤਾ ਕਰਦਾ ਕਿ ਇੱਥੇ ਪੀ ਆਰ ਕਿਹੜੇ ਕੰਮ ਚ ਸੌਖੀ ਆ ਜਾਂ ਕਿਹੜੇ ਕੋਰਸ ਚ ਸੌਖੀ ਆ ਤੇ ਹੁਣ ਮੈਨੂੰ ਕਿਸੇ ਨੇ ਸੁਜੈਸਟ ਕੀਤਾ ਸੀ ਵੀ 6 ਮੰਥਸ ਆਫਟਰ ਇਹਦਾ ਕੋਰਸ ਚੇਂਜ ਕਰਵਾ ਕੇ ਇਹਨੂੰ ਕਿਸੇ ਜੇ ਮਤਲਬ ਵੀ ਪੀ ਆਰ ਲੈਣਾ ਇਹਦਾ ਮਕਸਦ ਆ ਤੇ ਕੋਰਸ ਇਹਦਾ ਚੇਂਜ ਕਰਵਾ ਕੇ ਇਹਨੂੰ ਕਿਸੇ ਇੱਦਾਂ ਦੇ ਕੋਰਸ ਪਵਾਇਆ ਜਾਏ ਜਿਹਦੇ ਵਿੱਚ ਪੀ ਆਰ ਮਤਲਬ ਵੀ ਥੋੜੀ ਥੋੜੀ ਈਜ਼ੀ ਹੋ ਜਾਂਦੀ ਆ ਬਿਜ਼ਨਸ ਡਿਗਰੀ ਦਾ ਮੈਨੂੰ ਨੌਲੇਜ ਨਹੀਂ ਹੈਗੀ ਐਸ ਵੀ ਪੀ ਕਾਲਜ ਚਾਹੇ ਕਿਸੇ ਸਟ੍ਰੀਮਲਾਈਨ ਕਾਲਜ ਸਟ੍ਰੀਮਲਾਈਨ ਵੀਜ਼ਾ ਪ੍ਰੋਸੈਸਿੰਗ ਕਾਲਜ ਚਾਹੇ ਕਿ ਨਾਰਮਲ ਕਾਲਜ ਕਿਹੜੇ ਕਾਲਜ ਚਾਹੇ ਕਾਲਜ ਦਾ ਨਾਮ ਕੀ ਹੈ ਇਹ ਭਾਜੀ ਕੋਈ ATMC ਕਰਕੇ ਕੋਈ ਇੰਸਟੀਚਿਊਟ ਆ ਫੈਡਰੇਸ਼ਨ ਯੂਨੀਵਰਸਿਟੀ ਆਫ ਬੈਲਰੈਂਡ ਹਾਂਜੀ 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 ਠੀਕ ਹੈ ਹਾਂਜੀ ਕਾਫੀ ਬੱਚੇ ਆਏ ਉੱਥੇ ਭਾਜੀ ਪਹਿਲੀ ਗੱਲ ਤੇ ਹੈ ਕਿ ਦੇਖੋ ਅਗਰ ਇਹ ਕੋਰਸ ਵੀ ਕਰਦਾ ਜਿਹੜਾ ਤੁਸੀਂ ਕਹਿ ਰਹੇ ਹੋ ਇਹ ਬੈਚਲਰ ਕਰਨ ਆਇਆ BBA ਕਰਨ ਆਇਆ ਹੋਣਾ ਬੈਚਲਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਹਾਂਜੀ ਉਹਦੇ ਵਿੱਚ ਆਇਆ ਹੋਊਗਾ ਇਹ ਦੇਖੋ ਅਗਰ ਇਹ ਵੀ ਕਰ ਲੈਂਦਾ ਹੈਗਾ ਤੇ ਇਹਦੇ ਵਿੱਚ ਸਪੋਂਸਰਸ਼ਿਪ ਦੇ ਚਾਂਸਿਸ ਗੁੱਡ ਆ ਤੇ ਤੁਸੀਂ ਮਤਲਬ ਕਿ BBA ਕਰਨ ਤੋਂ ਬਾਅਦ ਕਿਤੇ ਵੀ ਕਿਸੇ ਹੋਟਲ ਵਿੱਚ ਸਪੋਂਸਰ ਜਾਂ ਕਿਸੇ ਮੋਟਲ ਸਪੋਂਸਰ ਐਜ਼ ਅ ਮੈਨੇਜਰ ਤੁਸੀਂ ਕਿਤੇ ਵੀ ਸਪੋਂਸਰਸ਼ਿਪ ਲੈ ਸਕਦੇ ਹੋ ਅਗਰ ਇਹ ਨਹੀਂ ਕਰਨਾ ਚਾਹੁੰਦਾ ਕਿਉਂਕਿ ATMC ਸਟ੍ਰੀਮਲਾਈਨ ਹੈਗਾ ਵਾ ਨੋਰਮਲੀ ਇਹ ਸਾਲ ਦੇ ਬਾਅਦ ਕਾਲਜ ਛੱਡ ਸਕਦਾ ਤੇ ਅੱਛਾ ਜੀ ਹਾਂਜੀ ਅਗਰ ਕਾਲਜ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਕਿਉਂਕਿ ਕਾਲਜ ਚਾਹੇ ਤੇ ਉਹ ਐਕਸ਼ਨ ਲੈ ਸਕਦਾ 6 ਮੰਥ ਬਾਅਦ ਅਗਰ ਕਾਲਜ ਨਹੀਂ ਐਕਸ਼ਨ ਲੈਂਦਾ ਤਾਂ ਤੁਸੀਂ ਉਹਦੇ ਪ੍ਰਿੰਸੀਪ ਜਿਹੜਾ ਉਹਦਾ 6 ਮੰਥ ਹੁੰਦੇ ਉਹਦੇ ਪ੍ਰਿੰਸੀਪਲ ਕੋਰਸ ਦੇ ਇਹਦੇ 6 ਮੰਥ ਦੇ ਬਾਅਦ ਤੁਸੀਂ ਕਾਲਜ ਛੱਡ ਸਕਦੇ ਹੋ ਲੇਕਿਨ ਕਾਲਜ ਨੇ ਅਗਰ ਐਕਸ਼ਨ ਲਿਆ ਸਟ੍ਰਿਕਟਲੀ ਤਾਂ ਪ੍ਰੋਬਲਮ ਆ ਸਕਦੀ ਹੈ 1 ਈਅਰ ਦੇ ਬਿਨਾਂ ਤਾਂ ਬਿਲਕੁਲ ਪ੍ਰੋਬਲਮ ਨਹੀਂ ਆਉਂਦੀ ਹੈਗੀ ਅਗਰ 6 ਮੰਥ ਦੇ ਬਾਅਦ ਹੁੰਦਾ ਕਿ ਤੁਸੀਂ ਪ੍ਰਿੰਸੀਪਲ ਕੋਰਸ ਦੇ 6 ਮਹੀਨੇ ਬਾਅਦ ਕਾਲਜ ਛੱਡ ਸਕਦੇ ਹੋ ਤੇ ਮੈਂ ਇੱਕ ਹੋਰ ਚੀਜ਼ ਪਤਾ ਕਰਨੀ ਸੀ ਤੇ ਮਤਲਬ ਡਿਗਰੀ ਤੋਂ ਇਲਾਵਾ ਡਿਪਲੋਮਾ ਐਡਵਾਂਸ ਡਿਪਲੋਮਾ ਜੇਕਰ ਕੋਈ 1.5 ਸਾਲ ਦਾ ਹੋਏ 2 ਸਾਲ ਦਾ ਹੋਏ ਉਹਦੇ ਵਿੱਚ ਨਹੀਂ ਹੋ ਸਕਦਾ ਭਾਜੀ ਹੋ ਸਕਦਾ ਤੁਸੀਂ ਜਾ ਸਕਦੇ ਹੋ ਆਫਟਰ 1 ਈਅਰ ਲੇਕਿਨ ਤੁਹਾਨੂੰ ਡਿਗਰੀ ਦੀ ਜਿਹੜੀ ਕੰਡੀਸ਼ਨ ਆ ਉਹਨੂੰ ਬਰਕਰਾਰ ਰੱਖਣਾ ਪੈਣਾ ਫੋਰ ਐਗਜ਼ਾਮਪਲ ਤੁਸੀਂ 1 ਸਾਲ ਦੇ ਬਾਅਦ ਤੁਸੀਂ ਇਹਨੂੰ ਚੇਂਜ ਕਰ ਦਿੰਦੇ ਹੋ ਮੈਂ ਫੋਰ ਐਗਜ਼ਾਮਪਲ ਦੇਣਾ ਤੁਸੀਂ ਇਹਨੂੰ ਡਿਪਲੋਮੇ ਬਿਜ਼ਨਸ ਭੇਜ ਦਿੰਦੇ ਹੋ ਜਾਂ ਤੁਸੀਂ ਆਟੋਮੋਟਿਵ 'ਚ ਭੇਜ ਦਿੰਦੇ ਹੋ ਲੇਕਿਨ ਉਹਨੂੰ ਉਹ ਆਇਆ ਇੱਥੇ 573 ਵੀਜ਼ੇ 'ਤੇ ਆ ਅਤੇ ਉਹਨਾਂ ਨੂੰ 573 ਸਭ ਕਲਾਸ ਹਾਂ ਉਹਨੂੰ ਡਿਪਲੋਮੇ ਦੇ ਨਾਲ ਡਿਗਰੀ ਦੀ CO ਵੀ ਇਹਦੇ ਕੋਲ ਹੋਣੀ ਚਾਹੀਦੀ ਹੈ ਕਿ ਉਹ ਇਹ ਕੋਰਸ ਕਰਨ ਤੋਂ ਬਾਅਦ ਫਰਦਰ ਉਹ ਡਿਗਰੀ ਕਰੂਗਾ ਅਗਰ ਮਤਲਬ ਜਿਹਨੂੰ ਕਹੀ ਆਪਾਂ ਲੀਡਿੰਗ ਟੂ ਡਿਗਰੀ ਹੋਣਾ ਚਾਹੀਦਾ ਉਹ ਡਿਪਲੋਮਾ ਹਾਂਜੀ ਹਾਂਜੀ ਪਿਛਲੇ ਸਾਲ ਤੁਸੀਂ ਦੇਖਿਆ ਹੋਣਾ ਬਹੁਤ ਲੋਕਾਂ ਦੇ ਵੀਜ਼ੇ ਰਿਫਿਊਜ਼ ਹੋਏ ਆ ਉਹਦੇ ਵਿੱਚੋਂ 90% ਤੋਂ ਉੱਪਰ ਜਿਹੜੇ ਵੀਜ਼ੇ ਸੀਗੇ ਤਾਂ ਰਿਫਿਊਜ਼ ਹੋਏ ਸੀ ਕਿਉਂਕਿ ਉਹਨਾਂ ਨੇ ਡਿਗਰੀ ਦੀ CO ਹੀ ਨਹੀਂ ਲਈ ਸੀ ਬੱਚਿਆਂ ਨੇ ਡਿਪਲੋਮੇ ਲੈ ਲਏ ਬ੍ਰਿਸਬਨ ਤੋਂ ਆਇਆ ਕੋਈ ਕੇਨਸ ਤੋਂ ਆਇਆ ਕੋਈ ਪਰਥ ਤੋਂ ਆਇਆ ਉਹਨਾਂ ਨੇ ਇੱਥੇ ਆ ਕੇ ਡਿਪਲੋਮੇ ਸ਼ੁਰੂ ਕਰ ਦਿੱਤੇ ਲੇਕਿਨ ਡਿਗਰੀ ਦੀ CO ਹੀ ਨਹੀਂ ਸੀਗੀ ਹੁਣ ਤੁਹਾਡੇ ਵੀਜ਼ਾ ਕੰਡੀਸ਼ਨ ਉੱਪਰ ਲੱਗੀ ਹੋਈ ਆ A2 or 2 ਕੰਡੀਸ਼ਨ ਆ ਕਿ ਤੁਸੀਂ ਆਪਣੀ ਸਟੱਡੀ ਨੂੰ ਮੇਨਟੇਨ ਕਰਨਾ ਜਾਂ ਕੰਡੀਸ਼ਨ ਨੂੰ ਮੇਨਟੇਨ ਕਰਨਾ ਤੇ ਉਹਨਾਂ ਨੇ ਉਸ ਕੰਡੀਸ਼ਨ ਨੂੰ ਬਲੀਚ ਕੀਤਾ ਤੋੜਿਆ ਤੇ ਡਿਪਾਰਟਮੈਂਟ ਕਿਹਾ ਕਿ ਹਾਂਜੀ ਤੁਸੀਂ 573 ਵੀਜ਼ੇ ਦਾ ਆਇਓ ਤੁਸੀਂ 572 ਪੜ੍ਹਾਈ ਕਰ ਰਹੇ ਹੋ ਤੁਸੀਂ ਕੰਡੀਸ਼ਨ ਨੂੰ ਮੰਨਿਆ ਨਹੀਂ ਹੈਗਾ ਤੇ ਸੋਰੀ ਮੈਂ ਤੁਹਾਡਾ ਵੀਜ਼ਾ ਕੈਂਸਲ ਕਰਦਾ ਹੋ ਜਦੋਂ ਵੀਜ਼ਾ ਕੈਂਸਲ ਹੁੰਦਾ ਸਭ ਤੋਂ ਵੀਜ਼ਾ ਕੈਂਸਲ ਹੋਣਾ ਬਹੁਤ ਜ਼ਿਆਦਾ ਖਤਰਨਾਕ ਚੀਜ਼ ਆ ਕਿਉਂਕਿ ਤੁਹਾਡੇ ਸਭ ਕੁਛ ਹੀ ਉਹ ਛੀਨ ਲੈਂਦੇ ਤੁਹਾਡੇ ਵਰਕ ਰਾਈਟ ਤੁਹਾਡੇ ਸਟੱਡੀ ਰਾਈਟ ਟਰੈਵਲ ਰਾਈਟ ਤੁਹਾਨੂੰ ਕੁਛ ਨਹੀਂ ਦਿੰਦੇ ਠੀਕ ਹੈ ਨਾ ਵੀਜ਼ਾ ਕੈਂਸਲ ਹੋ ਜਾਂਦਾ
ਤੇ ਬੈਟਰ ਹੈ ਫਿਰ ਤੇ ਉਹ ਇੱਕ ਹਿਸਾਬ ਨਾਲ ਉਹ ਨੋਟਿਸ ਹੀ ਇਸ਼ੂ ਕਰਦਾ ਵੀ ਤੁਹਾਨੂੰ ਕੰਟਰੀ ਲੀਵ ਕਰਨੀ ਪੈਣੀ ਹੈ ਵੀਰ ਭਾਈ 25 ਦਿਨਾਂ ਚ ਨਹੀਂ ਏਦਾਂ ਤਾਂ ਨਹੀਂ ਹੁੰਦਾ ਹੈਗਾ ਤੁਹਾਨੂੰ ਕੋ ਸਟਿਲ ਹੁੰਦੇ ਆ ਕਿ ਤੁਸੀਂ ਉਹਨੂੰ ਅਪਰੋਚ ਕਰ ਸਕਦੇ ਹੋ AAT ਚ ਜਿਹੜਾ ਪਹਿਲਾਂ MRT ਸੀਗਾ ਹੁਣ AAT ਹੋ ਗਿਆ ਤੁਸੀਂ ਉੱਚੇ ਆ ਕੇ ਅਪਰੋਚ ਕਰ ਸਕਦੇ ਹੋ ਕਿ ਹਾਂਜੀ ਮੈਂ ਮੇਰੀ ਟੈਨਸ਼ਨ ਇਹ ਨਹੀਂ ਸੀਗੀ ਲੇ ਤੁਸੀਂ ਸਟਿਲ ਤੁਹਾਡੇ ਤੁਸੀਂ ਜਾ ਸਕਦੇ ਹੋ ਟ੍ਰਿਬਿਊਨਲ ਹੁੰਦਾ ਇਹ ਨਹੀਂ ਹੈ ਕਿ ਤੁਹਾਨੂੰ 28 ਦਿਨ 'ਚ ਕੰਟਰੀ ਆਊਟ ਕਰਨੀ ਪੈਂਦੀ ਹੈ ਜਾਂ 21 ਦਿਨ 'ਚ ਕੰਟਰੀ ਆਊਟ ਕਰਨੀ ਪੈਂਦੀ ਹੈ ਅਤੇ ਉਹ ਡਿਫਰੈਂਟ ਸਿਨੈਰੀਓ ਲੇਕਿਨ ਮੈਂ ਸੁਜੈਸਟ ਕਰੂੰਗਾ ਅਗਰ ਇਹ ਚਾਹੁੰਦਾ ਵੀ ਹੈਗਾ ਨਾ ਚੇਂਜ ਕਰਨਾ ਆਪਣੀ ਡਿਗਰੀ ਨੂੰ ਮੇਨਟੇਨ ਜ਼ਰੂਰ ਕਰੇ ਅਤੇ ਹਜੇ ਤੈਨੂੰ 3 ਮਹੀਨੇ ਹੋਇਆ ਹੈ ਤਾਂ ਕੋਈ ਖਾਸ ਟਾਈਮ ਨਹੀਂ ਹੋਇਆ ਹਜੇ ਮੈਂ ਚਾਹੁੰਦਾ ਕਿ ਆਪਣੇ ਜਿਸ ਯੂਨੀਵਰਸਿਟੀ 'ਚ ਆਇਆ ਉਹ 'ਚ ਲਾਵੇ ਆਪਣਾ ਟਾਈਮ ਪ੍ਰੋਪਰ ਅਤੇ ਕਰਨ ਜੀ ਸ਼ੁਕਰੀਆ ਅਮਰ ਜੀ ਥੈਂਕ ਯੂ ਭਾਅ ਜੀ ਸ਼ੁਕਰੀਆ ਥੈਂਕ ਯੂ ਕਾਲ ਕਰਨ ਦੇ ਲਈ ਹਾਂਜੀ ਇੱਕ ਕਾਲਰ ਸਾਡੇ ਨਾਲ ਕਾਫੀ ਜੁੜਨ ਦੇਰ ਤੋਂ ਜੁੜਨ ਦੀ ਕੋਸ਼ਿਸ਼ ਕਰ ਰਿਹਾ ਬਾਇਓ ਸਾਹਿਬ ਹਾਂਜੀ ਤੁਸੀਂ ਆਨ ਏਅਰ ਹੋ ਜੀ ਕੀ ਨਾਮ ਤੁਹਾਡਾ ਸਤਿਆ ਵੀਰੇ ਮੈਂ ਮਨਦੀਪ ਬੋਲ ਰਿਹਾ ਹਾਂਜੀ ਮਨਦੀਪ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਇੱਕ ਕੁਐਸਚਨ ਹੈ ਵੀਰੇ ਹਾਂਜੀ ਮਨਦੀਪ ਭਾਜੀ ਸਤਿ ਸ਼੍ਰੀ ਅਕਾਲ ਕੀ ਹੈ ਤੁਸੀਂ ਮੇਰਾ ਇੱਕ ਫਰੈਂਡ ਹੈ ਹਾਂਜੀ ਭਾਜੀ ਉਹਦਾ ਨਾ ਜੀ ਉਹ ਸਟੂਡੈਂਟ ਵੀਜ਼ਾ ਸੀਗਾ ਤੇ ਉਹਦਾ MRT ਦੇ ਬਾਅਦ ਰਿਜੈਕਟ ਹੋ ਗਿਆ ਹਾਂਜੀ ਭਾਜੀ ਤੇ ਹੁਣ ਉਹਦੇ ਕੋਲ 28 ਡੇਜ਼ ਨੇ ਜਾਂ ਤੇ ਸੈਟਲ ਅਪਲਾਈ ਕਰੇਗਾ ਤੇ ਮੈਂ ਕੁਛ ਸੋਚ ਰਿਹਾ ਸੀਗਾ ਜੇ ਅਸੀਂ ਉਹਦਾ 4-5 ਵੀਜ਼ਾ ਪਾ ਦਿੰਦੇ ਹਾਂ ਤੇ ਕੀ ਉਹ ਸਟੇਟ ਬਈ ਬ੍ਰਿੰਗ ਵੀਜ਼ਾ ਤੇ ਆਜੂਗਾ ਭਾਜੀ ਔਨਸ਼ੋਰ ਅਪਲਾਈ ਕਰ ਸਕਦੇ ਅਸੀਂ ਪਹਿਲੀ ਗੱਲ ਤੇ 4-5 ਆਨਲਾਈਨ ਉਹਨਾਂ ਦਾ ਔਨਸ਼ੋਰ ਉਹਨਾਂ ਦਾ ਹੋਣਾ ਨਹੀਂ ਹੈਗਾ ਅੱਛਾ ਜੀ ਤੇ ਇਹ ਸਪੈਸ਼ਲ ਸਰਕਮਸਟਾਂਸ ਹੋ ਸਕਦਾ ਲੇਕਿਨ ਮੈਂ ਉਹਨੂੰ ਸੁਜੈਸਟ ਕਰੂੰਗਾ ਕਿਉਂਕਿ ਅਗਰ ਉਹਨੇ ਇੱਥੇ ਪਾਇਆ ਉਹਦੇ ਉੱਪਰ ਸ਼ਡਿਊਲ 3 ਲੱਗ ਜਾਣਾ ਉਦਾਂ ਵੀ ਤੇ ਜੇ ਮਤਲਬ ਕਿ ਜੇ ਆਪਾਂ ਫੈਡਰਲ ਪਾਉਨੇ ਫੇਸ ਸ਼ਡਿਊਲ 3 ਲੱਗਦਾ ਨਾ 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 ਫੈਡਰਲ ਨਹੀਂ ਵੀ ਪਾਉਂਦੇ ਫੋਰ ਐਗਜ਼ਾਮਪਲ ਤੇ ਵੀ ਲੱਗ ਜਾਂਦਾ ਹਾਂਜੀ ਤੁਸੀਂ ਕਿਉਂਕਿ ਉਹ ਬ੍ਰਿਜ਼ਿੰਗ ਵੀਜ਼ਾ ਏ ਤੇ ਹੋਣਾ ਇਸ ਟਾਈਮ ਜਿੱਥੇ ਤੱਕ ਮੇਰਾ ਖਿਆਲ ਆ ਉਹ MRT 'ਚ ਵੀਜ਼ਾ ਕੈਂਸਲ ਹੋ ਕੇ ਗਿਆ ਸੀਗਾ ਕਿ ਰਿਫਿਊਜ਼ ਹੋ ਕੇ ਗਿਆ ਸੀ ਨਹੀਂ ਰਿਫਿਊਜ਼ ਹੋ ਕੇ ਗਿਆ ਰਿਫਿਊਜ਼ ਹੋ ਗਿਆ ਨਾ ਫਿਰ ਉਹ ਨਾਰਮਲੀ ਡੈਫੀਨੇਟਲੀ ਬ੍ਰਿਜ਼ਿੰਗ ਵੀਜ਼ਾ ਏ ਤੇ ਇਸ ਟਾਈਮ ਤੁਸੀਂ ਇਹ ਕਰ ਸਕਦੇ ਹੋ ਕਿ ਤੁਸੀਂ ਇੱਥੇ ਸਪੋਂਸਰਸ਼ਿਪ ਤੇ ਨੋਮੀਨੇਸ਼ਨ ਪਾਓ ਉਹਦੀ ਇੱਥੇ ਹੁੰਦੇ ਹੋਏ ਤੇ ਨੋਮੀਨੇਸ਼ਨ ਆਲਰੇਡੀ ਅਪਰੂਵ ਹੈਗੀ ਹੈ ਸਿਰਫ ਆਪਾਂ ਹਾਂਜੀ ਫਿਰ ਤੁਸੀਂ ਕਿਸੇ ਲਾਇਰ ਦੇ ਥਰੂ ਉਹਦੀ ਫੈਡਰਲ ਪਾਓ ਅਗਰ ਤੁਹਾਨੂੰ ਲੱਗਦਾ ਕਿ ਉਹਦਾ ਵਾਕਈ ਹੀ MRT ਨੇ ਕੁਛ ਗਲਤੀ ਕੀਤੀ ਹੈ ਤੇ ਤੁਸੀਂ ਉਹਨੂੰ ਕੰਟਰੀ ਆਊਟ ਕਰਾਓ ਨੋਰਮਲੀ ਉਹ ਮਹੀਨੇ ਦੇ ਅੰਦਰ ਵੀਜ਼ਾ ਦੇ ਦਿੰਦੇ ਮੈਂ ਸੁਜੈਸਟ ਕਰੂੰਗਾ ਕਿ ਉਹਨੂੰ ਉੱਥੇ ਹੀ ਰੁਕਣ ਨੂੰ ਕਹੋ ਨੋਰਮਲੀ ਕੀ ਕਰਦੇ ਹੈਗੇ ਆ ਆਪਣੇ ਏਜੰਟ ਉਹਨੂੰ ਕਹਿੰਦੇ ਕਿ ਪਾ ਕੇ ਫਾਈਲ ਵਾਪਸ ਆ ਜਾ ਕਈ ਵਜੇ ਤੇ ਵੀਜ਼ਾ ਅਫਸਰ ਟਾਈਮ ਦੇ ਦਿੰਦੇ ਆ ਕਿ ਹਾਂਜੀ ਮੈਂ ਤੁਹਾਡਾ ਡਿਸੀਜ਼ਨ ਦੇਣਗੇ ਤੁਸੀਂ ਫਿਰ ਉਹਨੂੰ ਕੰਟਰੀ ਆਊਟ ਕਰਾ ਦਿੰਦੇ ਹੋ ਕਿ ਜਾ ਯਾਰ ਤੇਰਾ ਨਾ ਜਵਾਬ ਆਉਣ ਵਾਲਾ ਤੂੰ ਚੱਲ ਜਾ ਉਹਦੇ ਵਿੱਚ ਇੱਕ ਤਾਂ ਟਾਈਮ ਖਰਾਬ ਆ ਪਲੱਸ ਪੈਸਾ ਖਰਾਬ ਆ ਟਰੈਵਲ ਵਿੱਚ ਅਤੇ ਤੁਸੀਂ ਮਹੀਨਾ ਉਹਨੂੰ ਉੱਥੇ ਵੇਟ ਕਰਾਓ ਅਤੇ ਮੈਨੂੰ ਲੱਗਦਾ ਕਿ ਮਹੀਨੇ ਦਾ ਉਹਦਾ ਜਵਾਬ ਆ ਜਾਣਾ ਚਾਹੀਦਾ ਨਹੀਂ ਆਪਾਂ ਮਤਲਬ ਕਿ ਫੈਡਰਲ ਅਪਲਾਈ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ ਭਾਅ ਜੀ ਇਹ ਤੁਹਾਡੇ ਉੱਪਰ ਹੈਗਾ ਵਾ ਨੋਰਮਲੀ ਅਗਰ ਤੁਹਾਨੂੰ ਲੱਗਦਾ ਕਿ ਤੁਹਾਡਾ ਵੀਜ਼ਾ 100% ਗ੍ਰਾਂਟ ਹੋਣਾ ਹੀ ਹੋਣਾ ਹੈਗਾ ਤੁਹਾਡਾ ਸਟਰੋਂਗ ਜੈਨੂਇਨ ਹਾਂਜੀ ਹੁਣ ਮੈਂ ਦੱਸਦਾ ਅਗਰ ਤੁਸੀਂ ਇੰਡੀਆ ਜਾਂਦੇ ਹੋ ਫੈਡਰਲ ਨਹੀਂ ਪਾਉਂਦੇ ਜਿੱਦਾਂ ਤੁਸੀਂ ਨਹੀਂ ਉਹਨੂੰ ਚੈਲੰਜ ਕਰਦੇ MRT ਨੂੰ ਅਤੇ ਪਹਿਲੀ ਗੱਲ ਤਾਂ ਤੁਹਾਨੂੰ ਕੋਲ ਸਟਰੋਂਗ ਰੀਜ਼ਨ ਹੋਣਾ ਚਾਹੀਦਾ ਕਿ ਫੈਡਰਲ 'ਚ ਵਾਕਈ ਤੁਹਾਡਾ ਇੱਕ ਜੈਨੂਇਨ ਕੇਸ ਆ ਫੈਡਰਲ ਜਾਣ ਵਾਸਤੇ ਫੋਰ ਐਗਜ਼ਾਮਪਲ ਤੁਸੀਂ ਨਹੀਂ ਪਾਉਂਦੇ ਹੋਰ ਇਹ ਉੱਥੇ ਚੱਲ ਜਾਂਦਾ ਕੱਲ੍ਹ ਨੂੰ 19-20 ਹੋ ਜਾਵੇ ਕੁਛ ਹੋ ਜਾਵੇ ਤੁਸੀਂ ਫਿਰ ਤੁਹਾਨੂੰ ਕੁਛ ਹੋਰ ਸੋਰਸ ਲੱਭਣੇ ਪੈਣੇ ਵਾਪਸ ਆਉਣ ਵਾਸਤੇ ਤੁਸੀਂ ਇੱਥੇ ਇਹਦੀ MRT ਪੈ ਸਕਦੀ ਹੈ ਲੇਕਿਨ ਇਹਦੀ MRT ਇਹਦੇ ਥਰੂ ਨਹੀਂ ਪਊਗੀ ਇਹਦੇ ਇੰਪਲੋਇਰ ਥਰੂ ਪਊਗੀ ਇਹਦਾ ਇੰਪਲੋਇਰ ਚੈਲੰਜ ਕਰੂਗਾ ਹਾਂਜੀ ਹਾਂਜੀ ਮੈਂ ਸਮਝ ਗਿਆ ਨਾ ਫੋਰ ਐਗਜ਼ਾਮਪਲ ਤੁਸੀਂ ਹੁਣ ਉਹਨੂੰ ਕਹਿ ਦਿੰਦੇ ਤੂੰ ਬੇਟਾ ਜਾ ਇੰਡੀਆ ਜਾ ਅਤੇ ਆਪਾਂ ਤੁਹਾਨੂੰ ਪਿੱਛੋਂ ਤੁਸੀਂ ਫਾਈਲ ਪਾ ਦਿੰਦੇ ਅਗਰ ਤਾਂ ਉਹ ਫਾਈਲ ਗ੍ਰਾਂਟ ਹੋ ਗਈ ਫਿਰ ਤਾਂ ਬਹੁਤ ਖੁਸ਼ੀ ਦੀ ਗੱਲ ਆ ਬਾਈ ਦੇ ਵੇ ਫਾਈਲ ਨਹੀਂ ਗ੍ਰਾਂਟ ਹੋਈ ਅਤੇ ਫਿਰ ਉਹਨੂੰ ਕੁਛ ਹੋਰ ਵੇ ਲੱਭਣਾ ਪੈਣਾ ਇੱਥੇ ਆਉਣ ਵਾਸਤੇ ਜਾਂ ਉਹ ਜਿਹੜੀ ਫਾਈਲ ਤੁਹਾਡੀ ਰਿਫਿਊਜ਼ ਹੋਈ ਹੈ ਉਹਨੂੰ MRT ਪਾਉਣਾ ਪੈਣਾ ਉਹ MRT ਦੇ ਵਿੱਚ ਜਿਹੜੀ 4-5 ਰਿਫਿਊਜ਼ ਹੋਊਗੀ ਅਤੇ ਅਗਰ ਤਾਂ ਗ੍ਰਾਂਟ ਹੋ ਜਾਂਦੀ 4-5 ਫਿਰ ਤਾਂ ਬਹੁਤ ਵਧੀਆ ਗੱਲ ਆ ਕੋਈ ਪ੍ਰੋਬਲਮ ਨਹੀਂ ਅਤੇ ਅਗਰ ਉਹ ਚਾਹੁੰਦਾ ਹੈ ਕਿ ਭਾਅ ਜੀ ਮੈਨੂੰ ਖਤਰਾ ਲੱਗਦਾ ਜਾਂ ਕੁਛ ਲੱਗਦਾ ਦੈਨ ਤੁਸੀਂ ਫੈਡਰਲ ਜਾ ਸਕੋ ਲੇਕਿਨ ਫੈਡਰਲ ਦਾ ਖਰਚਾ ਬਹੁਤ ਜ਼ਿਆਦਾ ਮੈਨੂੰ ਨਹੀਂ ਪਤਾ ਕਿ ਉਹ ਇੰਨਾ ਖਰਚਾ ਚੱਕ ਸਕਦਾ ਕਿ ਨਹੀਂ ਚੱਕ ਸਕਦਾ ਓਕੇ ਹਾਂਜੀ ਸ਼ੁਕਰੀਆ ਮਨਦੀਪ ਜੀ ਥੈਂਕ ਯੂ ਹਾਂਜੀ ਇਹ ਸਨ ਜੀ ਮਨਦੀਪ ਜੀ ਅਤੇ ਹਾਂਜੀ ਤੁਸੀਂ ਇਸ ਟਾਈਮ ਆਉਣੇ ਰਹੋ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਕਮਲ ਆ ਹਾਂਜੀ ਕਮਲ ਜੀ ਸਭ ਤੋਂ ਪਹਿਲਾਂ ਤੇ ਮਾਫੀ ਚਾਹੁੰਦੇ ਆ ਕਾਫੀ ਦੇਰ ਤੋਂ ਤੁਸੀਂ ਜੁੜਨ ਦੀ ਕੋਸ਼ਿਸ਼ ਕਰ ਰਹੇ ਸੀ ਸੋ ਲਾਈਨ ਬਿਜ਼ੀ ਹੋਣ ਦੇ ਕਰਕੇ ਤੁਹਾਡੀ ਆਪਾਂ ਕਾਲ ਪਹਿਲਾਂ ਨਹੀਂ ਲੈ ਸਕੇ ਹਾਂਜੀ ਕੀ ਸਵਾਲ ਕਮਲ ਜੀ ਤੁਹਾਡਾ ਮੈਂ ਬਾਜਵਾ ਸਾਹਿਬ ਨਾਲ ਗੱਲ ਕਰਨੀ ਚਾਹੁੰਦਾ ਵੀਰ ਜੀ ਨਾ ਹਾਂਜੀ ਕਮਲ ਕੀ ਕੁਐਸਚਨ ਤੁਹਾਡਾ ਮੈਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਜੀ MRT ਰਿਫਿਊ ਹੋ ਜਾਵੇ ਜੀ
ਤੇ ਉਸ ਤੋਂ ਬਾਅਦ ਇਹਦੇ ਕੋਲ ਕੀ ਹੱਲ ਰਹਿ ਜਾਂਦਾ ਜੀ? ਭਾਜੀ ਐਮ ਆਰ ਟੀ ਅਗਰ ਰਿਫਿਊਜ਼ ਹੋਈ ਹੈ, ਨੋਰਮਲ ਲੋਕ ਕੀ ਕਹਿੰਦੇ ਕਿ ਹਾਂਜੀ ਤੁਸੀਂ ਫੈਡਰਲ ਚਲੋ, ਫੈਡਰਲ ਚਲ ਜਾਓ, ਲੇਕਿਨ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਫੈਡਰਲ ਦਾ ਇੱਕ ਤਾਂ ਖਰਚਾ ਬਹੁਤ ਹੈ, ਦੂਜੀ ਗੱਲ ਇਹ ਹੈ ਕਿ ਫੈਡਰਲ ਦੇ ਵਿੱਚ ਜਾਣ ਦਾ ਇਹ ਤਾਂ ਫਾਇਦਾ ਅਗਰ ਕੋਈ ਐਮ ਆਰ ਟੀ ਨੇ ਐਰਰ ਕੀਤਾ, ਤੁਹਾਡੇ ਕੋਲ ਹੈਗਾ ਕਿ ਹਾਂਜੀ ਆਹ ਫਲਾਣਾ ਐਰਰ ਐਮ ਆਰ ਟੀ ਨੇ ਕੀਤਾ, ਜਿੱਦਾਂ ਮੈਂ ਤੁਹਾਨੂੰ ਪਿੱਛੇ ਦੱਸਿਆ ਸੀਗਾ ਕਿ ਉਹ ਕੁੜੀ ਦਾ ਸਟੂਡੈਂਟ ਵੀਜ਼ਾ ਉਹਨਾਂ ਨੇ ਰਿਫਿਊਜ਼ ਕਰਤਾ ਕਿ ਹਾਂਜੀ ਤੂੰ ਜੈਨੂਅਨ ਨਹੀਂ ਹੈਗੀ, ਉਹਨੇ ਕਿਹਾ ਕਿ ਜੈਨੂਅਨ ਦੀ ਡੈਫੀਨੇਸ਼ਨ ਕੀ ਹੈ? ਉਹ ਚੱਲ ਗਈ ਫੈਡਰਲ ਕੋਰਟ 'ਚ, ਉਹਨੇ ਕਿਹਾ ਕਿ ਉੱਥੇ ਕੋਰਟ ਜਾ ਕੇ ਪੁੱਛਿਆ ਮੈਨੂੰ ਦੱਸੋ ਜੈਨੂਅਨ ਡੈਫੀਨੇਸ਼ਨ ਕੀ ਹੈ, ਮੈਂ ਲਗਾਤਾਰ ਪੜ੍ਹ ਰਹੀ ਹਾਂ ਤਾਂ ਤੁਸੀਂ ਮੈਨੂੰ ਕਿੱਦਾਂ ਕਹਿ ਸਕਦੇ ਹੋ ਮੇਰਾ ਦਿਲ ਫਾੜ ਕੇ ਥੋੜ੍ਹਾ ਦੇਖਿਆ ਕਿ ਹਾਂ ਵੀ ਮੈਂ ਜੈਨੂਅਨ ਨਹੀਂ ਹੈਗੀ? ਉੱਥੇ ਕੋਰਟ ਨੇ ਉਹ ਉਸ ਕੇਸ 'ਚ ਉਹ ਕੁੜੀ ਜਿੱਤ ਗਈ। ਹੁਣ ਤੁਸੀਂ ਐਮ ਆਰ ਟੀ ਅਗਰ ਗਏ ਹੋ, ਤੁਹਾਡੇ ਕੋਲ ਰੀਜ਼ਨ ਕੀ ਹੈ? ਹੁਣ ਨੋਰਮਲ ਮੈਂ ਦੇਖ ਰਿਹਾ ਅੱਜ ਕੱਲ੍ਹ ਕਾਫੀ ਲੋਕ ਸਿਰਫ ਟਾਈਮ ਟਪਾਉਣ ਵਾਸਤੇ ਫੈਡਰਲ ਪਾ ਰਿਹਾ, ਜੇ ਸਾਲ ਕੱਟ ਜਾਵੇ ਤਾਂ ਆਪਾਂ ਨਿਕਲ ਜਾਓ। ਅਤੇ ਜਿੱਦਾਂ ਹੁਣ ਪਿੱਛੇ ਭਾਅ ਜੀ ਨੇ ਇਹ ਤੁਹਾਡੇ ਤੋਂ ਪਹਿਲਾਂ ਜਿਹੜੇ ਭਾਅ ਜੀ ਨੇ ਕੁਸ਼ਚਨ ਪੁੱਛਿਆ ਕਿ ਮੁੰਡੇ ਨੂੰ 4% ਪਾਣੀ ਹੈ, ਅਤੇ ਉਹ ਹੁਣ ਉਹਨਾਂ ਨੇ ਪਹਿਲਾਂ ਇੱਥੇ ਅਸੈਸਮੈਂਟ ਕਰਵਾਈ, ਨੋਮੀਨੇਸ਼ਨ ਗ੍ਰਾਂਟ ਕਰਾ ਲਈਆ, ਹੁਣ ਉਹਨੂੰ ਭੇਜ ਰਿਹਾ, ਹੋਪਫੁਲੀ ਉਹਨਾਂ ਦਾ ਵੀਜ਼ਾ ਵੀ ਗ੍ਰਾਂਟ ਹੋ ਜੂਗਾ। ਅਤੇ ਫੈਡਰਲ ਤੋਂ ਇਲਾਵਾ ਤੁਸੀਂ ਮਿਨਿਸਟਰੀ ਅਪੀਲ ਕਰ ਸਕਦੇ ਹੋ, ਮਿਨਿਸਟਰੀ ਜਾ ਸਕਦੇ ਹੋ ਕਿ ਹਾਂਜੀ ਮੇਰਾ ਮੇਰੇ ਇੰਡੀਆ ਜਾਣ ਦੇ ਕਾਰਨ ਮੇਰਾ ਕੁਛ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਜਾਂ ਜਿਹਨੂੰ ਆਪਾਂ ਇੰਡੀਆ 'ਚ ਕਹਿੰਦੇ ਹਾਂ ਕਿ ਆਪਾਂ ਰਹਿਮ ਮੰਗਦੇ ਹਾਂ ਕਿ ਹਾਂਜੀ ਭਾਅ ਜੀ ਮੈਨੂੰ ਰਹਿਮ ਕੀਤਾ ਜਾਵੇ ਮੇਰੇ 'ਤੇ, ਮੇਰੇ ਉੱਪਰ ਬਹੁਤ ਭਾਰ ਆ ਜਾਂ ਕੁਛ ਆ, ਤੁਸੀਂ ਮਿਨਿਸਟਰੀ ਨੂੰ ਰਿਕੁਐਸਟ ਕਰ ਸਕਦੇ ਹੋ ਅਤੇ ਮਿਨਿਸਟਰੀ ਤੁਹਾਡੇ ਕੇਸ ਨੂੰ ਦੇਖਦੀ ਹੈ ਕਿ ਇਹ 'ਚ ਕਿੰਨਾ ਇਕਦਾਮ ਆ, ਤੁਹਾਡੇ ਇੰਡੀਆ ਜਾਣ ਦੇ ਕਾਰਨ ਤੁਹਾਡੇ ਸਰਕਮਸਟਾਂਸ 'ਚ ਕੀ ਫਰਕ ਹੋਊਗਾ, ਜਾਂ ਤੁਹਾਡੇ ਇੰਡੀਆ ਜਾਣ ਦੇ ਕਾਰਨ ਆਸਟ੍ਰੇਲੀਆ ਨੂੰ ਕੀ ਨੁਕਸਾਨ ਹੋਊਗਾ, ਠੀਕ ਹੈ ਨਾ, ਜਾਂ ਕਿਸੇ ਇੰਪਲੋਇਰ ਤੁਸੀਂ ਕਿਤੇ ਕੰਮ ਕਰ ਰਹੇ ਹੋ ਕਿ ਹਾਂ ਇੰਪਲੋਇਰ ਦਾ ਬਿਜ਼ਨਸ ਡੁੱਬ ਜਾਊਗਾ ਜਾਂ ਕੁਛ ਹੋਊਗਾ, ਕਈ ਚੀਜ਼ਾਂ ਜਿਹੜੀ ਮਿਨਿਸਟਰੀ ਚੈੱਕ ਕਰਦੀ ਹੈ ਫਿਰ ਉਹਨੂੰ ਗ੍ਰਾਂਟ ਕਰ ਸਕਦੀ ਹੈ। ਅਤੇ ਆਹੀ ਦੋ ਹੈਗੇ ਤੁਹਾਡੇ ਕੋਲ ਫਿਲਹਾਲ, ਜਾਂ ਤੁਸੀਂ ਅਗਰ ਐਮ ਆਰ ਟੀ ਰਿਫਿਊਜ਼ ਹੋਈ ਹੈ, ਡਿਪੈਂਡ ਕਰਦਾ ਤੁਹਾਡਾ ਸਰਕਮਸਟਾਂਸ ਕੀ ਹੈ ਕਿ ਹਾਂਜੀ ਮੈਨੂੰ ਇੰਡੀਆ ਖਤਰਾ ਵਾ ਜਾਂ ਮੇਰੀ ਜਾਨ ਨੂੰ ਖਤਰਾ, ਜਾਂ ਤੁਹਾਡਾ ਕੋਈ ਬਹੁਤ ਵੱਡਾ ਡਿਸਪਿਊਟ ਹੈਗਾ ਵਾ, ਤੁਹਾਡੇ ਤੁਹਾਡੀ ਲਾਈਫ ਥਰੈਡ ਵਿੱਚ ਆ, ਤਾਂ ਤੁਸੀਂ ਪ੍ਰੋਟੈਕਸ਼ਨ ਵੀਜ਼ਾ ਪਾ ਸਕਦੇ ਹੋ, ਤੁਸੀਂ ਉੱਧਰ ਜਾ ਸਕਦੇ ਹੋ। ਅਤੇ ਅਗਰ ਜੈਨੂਅਨ ਹੈਗਾ ਤਾਂ ਪਾਓ, ਨਹੀਂ ਤਾਂ ਇੱਥੇ ਮਤਲਬ ਕਿ ਟਾਈਮ ਕੱਢਣ ਦਾ ਕੋਈ ਖਾਸ ਫਾਇਦਾ ਨਹੀਂ ਹੈਗਾ। ਠੀਕ ਹੈ ਕਮਲ ਜੀ, ਸ਼ੁਕਰੀਆ ਕਮਲ ਜੀ, ਸ਼ੁਕਰੀਆ ਜੀ, ਹਾਂਜੀ ਆਸ ਕਰਦੇ ਹਾਂ ਜੀ ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਇਹ ਤੁਹਾਡੇ ਲਈ ਕਿਤੇ ਨਾ ਕਿਤੇ ਲਾਭਦਾਇਕ ਸਾਬਤ ਹੋਵੇਗੀ। ਹਾਂਜੀ ਤੁਸੀਂ ਇਸ ਟਾਈਮ ਆਉਣੇ ਰਹੋ ਜੀ, ਕੀ ਨਾਂ ਤੁਹਾਡਾ? ਹੈਲੋ, ਹਾਂਜੀ ਕੀ ਨਾਂ ਵੀਰ ਜੀ ਤੁਹਾਡਾ? ਸਤਿ ਸ਼੍ਰੀ ਅਕਾਲ ਰਣਜੋਤ ਭਾਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਭਾਜੀ ਆਪਣਾ? ਮੈਂ ਨਾ ਭਾਈ ਜਸਪ੍ਰੀਤ ਭਾਜੀ। ਹਾਂਜੀ ਜਸਪ੍ਰੀਤ ਜੀ, ਕੀ ਸਵਾਲ ਜੀ? ਹੈਲੋ, ਹਾਂਜੀ ਜਸਪ੍ਰੀਤ ਜੀ, ਮੇਰੀ ਬੇਨਤੀ ਹੈ ਦੁਬਾਰਾ ਤੁਸੀਂ ਕਾਲ ਕਰ ਲਓ, ਤੁਹਾਡੀ ਕਾਲ ਕਿਸੇ ਵਜ੍ਹਾ ਦੇ ਕਰਕੇ ਕੱਟ ਗਈ ਹੈ। ਸੋ ਮੈਂ ਬੇਨਤੀ ਕਰਦਾ ਜੀ ਦੁਬਾਰਾ ਤੁਸੀਂ ਕਾਲ ਕਰੋ, ਆਪਾਂ ਜ਼ਰੂਰ ਤੁਹਾਡੀ ਗੱਲਬਾਤ ਜਿਹੜੀ ਆ ਉਹ ਕਰਾਉਂਦੇ ਹਾਂ। ਬਾਜਵਾ ਸਾਹਿਬ, ਉਸ ਤੋਂ ਪਹਿਲਾਂ ਇੱਕ ਮੈਸੇਜ ਵੀ ਆਇਆ, ਚਲੋ ਮੈਨੂੰ ਲੱਗਦਾ ਕਾਲ ਦੁਬਾਰਾ ਆ ਗਈ ਇਹਨਾਂ ਦੀ। ਹਾਂਜੀ ਤੁਸੀਂ ਇਸ ਟਾਈਮ ਆਉਂਦੇ ਰਹੋ ਜੀ, ਕੀ ਸਵਾਲ ਤੁਹਾਡਾ? ਸਤਿ ਸ਼੍ਰੀ ਅਕਾਲ ਭਾਜੀ, ਮੈਂ ਬਾਜਵਾ ਭਾਈ ਤੋਂ ਸਵਾਲ ਸੀਗਾ। ਹਾਂਜੀ ਹਾਂਜੀ ਭਾਜੀ, ਪੁੱਛੋ ਕੀ ਕੁਛ ਤੁਹਾਡਾ? ਭਾਜੀ ਮੈਂ ਥੋੜੇ ਦਿਨ ਪਹਿਲਾਂ ਆਪਣਾ 457 ਪਾਇਆ ਸੀਗਾ। ਹਾਂਜੀ ਭਾਜੀ, ਤੇ ਮਤਲਬ ਵੀ ਸਾਰਾ ਸਿੱਖ ਹੋ ਗਿਆ, ਵੀ ਜਿਹੜੀ ਮੇਰੀ ਸਪੌਂਸਰ ਅਪਰੂਵ ਹੋਈ ਹੈ ਉਹ ਸਿਰਫ 1.5 ਸਾਲ ਵਾਸਤੇ ਹੋਈ ਹੈ, ਤੇ ਮੈਂ ਕਨਫਰਮ ਕਰਨਾ ਚਾਹੁੰਦਾ ਸੀਗਾ ਵੀ ਇਜ਼ ਇਟ ਪੋਸੀਬਲ ਕਿ ਹੁਣ ਮੈਨੂੰ 1.5 ਸਾਲ ਬਾਅਦ, ਕਿਉਂਕਿ ਮੈਂ ਲੀਗਲੀ ਮੈਂ ਪੀ ਆਰ ਨਹੀਂ ਪਾ ਸਕਦਾ ਕਿਉਂਕਿ 2 ਸਾਲ ਜਿੱਦ ਤੱਕ ਪੂਰੇ ਨਹੀਂ ਹੁੰਦੇ, ਤੇ ਮੇਰਾ ਸਾਰਾ ਕੁਛ 1.5 ਸਾਲ ਦਾ ਹੀ ਹੈ, ਵੀਜ਼ਾ ਵੀ ਉਹਨਾਂ ਨੇ 1.5 ਸਾਲ ਦਾ। ਹਾਂਜੀ ਹਾਂਜੀ, ਤੁਹਾਡਾ ਬਿਜ਼ਨਸ ਨਵਾਂ ਹੋਣਾ ਨਾ ਭਾਜੀ? ਹਾਂਜੀ, ਜਿਹੜਾ ਤੁਸੀਂ ਬਿਜ਼ਨਸ 457 ਲਈ ਆ ਉਹ ਨਵਾਂ ਬਿਜ਼ਨਸ ਹੋਣਾ? ਹਾਂਜੀ ਹਾਂਜੀ ਹਾਂਜੀ, ਨੋਰਮਲੀ ਕੀ ਹੁੰਦਾ ਡਿਪਾਰਟਮੈਂਟ ਕੀ ਕਹਦਾ ਕਿ ਤੁਸੀਂ ਨਵਾਂ ਬਿਜ਼ਨਸ 'ਚ ਕਿਸੇ ਨੂੰ ਸਪੌਂਸਰ ਕਰਦੇ ਹੋ, ਉਹ ਤੁਹਾਨੂੰ ਸਿਰਫ 1.5 ਸਾਲ ਦਾ ਵੀਜ਼ਾ ਦਿੰਦੇ ਆ, ਤਾਂ ਕਿ ਉਹ 1 ਸਾਲ ਦੇ ਬਾਅਦ ਚੈੱਕ ਕਰਦੇ ਆ ਕਿ ਤੁਹਾਡਾ ਜਿਹੜਾ ਬਿਜ਼ਨਸ ਆ ਸਟਿਲ ਕੰਟੀਨਿਊ ਚੱਲ ਰਿਹਾ, ਪ੍ਰੋਫਿਟ ਵਿੱਚ ਹੈਗਾ ਵਾ, ਵਾਕਈ ਬੰਦਾ ਉੱਥੇ ਕੰਮ ਕਰ ਰਿਹਾ, ਕਿ ਤੁਸੀਂ ਕਿਤੇ 457 ਦੇਣ ਵਾਸਤੇ ਤਾਂ ਨਹੀਂ ਖੋਲਿਆ ਸੀਗਾ, ਅਤੇ ਉਹ ਤਾਂ ਤੁਹਾਨੂੰ 1.5 ਸਾਲ ਦਾ ਮਿਲਿਆ। ਅਗਰ 1.5 ਸਾਲ ਤੋਂ ਬਾਅਦ ਅਗਰ ਤੁਸੀਂ ਅੱਗੇ ਫਾਈਲ ਪਾਉਂਦੇ ਹੋ, ਡੈਫੀਨੇਟਲੀ ਤੁਹਾਨੂੰ ਦੁਬਾਰਾ ਸਪੌਂਸਰਸ਼ਿਪ ਲੈਣੀ ਪੈਣੀ ਹੈ, ਅਗਰ ਤੁਹਾਡੀ ਸਪੌਂਸਰਸ਼ਿਪ ਸਿਰਫ 1.5 ਸਾਲ ਤੱਕ ਹੈਗੀ। ਹਾਂਜੀ ਭਾਅ ਜੀ ਬਿਲਕੁਲ ਪਾਉਣੀ ਪੈਣਗੇ। ਤੁਸੀਂ ਇੱਕ ਕੰਮ ਕਰ ਸਕਦੇ ਹੋ, ਜਿੱਦਾਂ ਹੁਣ ਤੁਹਾਡਾ ਬਿਜ਼ਨਸ ਆ, ਮੈਨੂੰ ਲੱਗਦਾ ਕਿ ਤੁਹਾਡਾ ਬਿਜ਼ਨਸ ਨੇ ਕਮ ਸੇ ਕਮ 3-4 ਮਹੀਨੇ ਬਾਅਦ ਤੁਹਾਡੀ ਫਾਈਲ ਪਾਈ ਹੋਣੀ ਖੁੱਲ੍ਹਣ ਤੋਂ ਬਾਅਦ। ਹਾਂਜੀ 3-4 ਮਹੀਨੇ ਬਾਅਦ ਪਾਈ। ਹਾਂਜੀ 3-4 ਮਹੀਨੇ ਬਾਅਦ ਪਾਈ ਹੈ, ਤਾਂ ਤੁਹਾਡੇ ਕੋਲ ਇਸ ਟਾਈਮ 18 ਮਹੀਨੇ ਦਾ ਵੀਜ਼ਾ। ਜਿੱਦਾਂ ਹੀ ਬਿਜ਼ਨਸ 1 ਈਅਰ ਓਲਡ ਹੁੰਦਾ ਵਾ, ਜਿੱਦਾਂ ਹੀ ਤੁਸੀਂ ਨਾਲ ਹੀ ਫਾਈਲ ਪਾ ਦਿਓ ਆਪਣੀ, ਸਪੌਂਸਰਸ਼ਿਪ ਦੀ ਲੋੜ ਨਹੀਂ ਪੈਣੀ ਤਾਂ, ਕਿਉਂਕਿ ਤੁਹਾਡੀ ਸਪੌਂਸਰਸ਼ਿਪ ਸਟਿਲ 6 ਮੰਥ ਦੀ ਵੈਲਿਡ ਹੋਣੀ ਹੈ ਜਾਂ 4 ਮੰਥ ਦੀ ਵੈਲਿਡ ਹੋਣੀ ਹੈ, ਠੀਕ ਹੈ ਨਾ। ਤੁਸੀਂ ਨਾਲ ਹੀ ਆਪਣੀ ਸਪੌਂਸਰ ਫਾਈਲ ਸਿਰਫ ਪਾ ਲਾ, ਜੈਮੀ 1 ਸਾਲ ਦਾ ਪੂਰਾ ਹੁੰਦਾ, ਵੀਜ਼ਾ ਫਾਈਲ ਦੁਬਾਰਾ ਪਾਵਾਂਗੇ, ਕਿਹੜੀ ਫਾਈਲ ਦੁਬਾਰਾ ਪਾਵਾਂ ਮੈਂ? ਭਾਜੀ ਵੀਜ਼ਾ ਫਾਈਲ ਨਹੀਂ ਪਾਓਗੇ ਤੁਸੀਂ, ਨੋਮੀਨੇ
ਮੇਰਾ ਸਵਾਲ ਹੈਗਾ ਜੀ 457 ਰਿਕਾਰਡਿੰਗ ਕਿ ਆਪਾਂ ਅਗਰ ਦੋ ਕੁੱਕ ਸਪੌਂਸਰ ਕਰਨੇ ਹੋ ਰੈਸਟੋਰੈਂਟ ਤੇ ਉੱਪਰ ਐਟ ਏ ਟਾਈਮ ਕਰ ਸਕਦੇ ਹਾਂ ਭਾਅ ਜੀ ਡਿਪੈਂਡ ਕਰਦਾ ਤੁਹਾਡਾ ਬਿਜ਼ਨਸ ਕਿੰਨਾ ਸਟਰੋਂਗ ਆ ਤੁਹਾਡੀ ਟਰਨਓਵਰ ਕਿੰਨੀ ਹੈ ਤੁਹਾਨੂੰ ਵਾਕਈ ਹੀ ਉੱਥੇ ਦੋ ਕੁੱਕ ਦੀ ਲੋੜ ਹੈਗੀ ਆ ਬਿਲਕੁਲ ਕਰ ਸਕਦੇ ਦੋ ਕਿ ਤੁਸੀਂ ਚਾਰ ਵੀ ਕਰ ਸਕਦੇ ਡਿਪੈਂਡ ਕਰਦਾ ਕਿ ਤੁਹਾਡੀ ਕੰਪਨੀ ਦੀ ਟਰਨਓਵਰ ਕੀ ਆ ਉੱਥੇ ਕਿੰਨੀ ਸੀਟਿੰਗਸ ਆ ਕਿੰਨੇ ਉੱਥੇ ਹੁਣ ਤੁਹਾਡੇ ਸੀਟਿੰਗ ਹੋਵੇ ਸਾਰੇ 20 ਬੰਦੇ ਦੀ 22 ਬੰਦੇ ਦੇ ਤੁਸੀਂ ਉੱਥੇ ਦੋ ਕੁੱਕ ਕਰੋ ਨੋਰਮਲੀ ਕੀ ਹੁੰਦਾ ਕਿ ਜਿਹੜੇ ਤੁਹਾਡਾ ਰੈਸਟੋਰੈਂਟ ਕਿਹੜਾ ਇੰਡੀਅਨ ਰੈਸਟੋਰੈਂਟ ਆ ਹਾਂਜੀ ਨੋਰਮਲ ਇੰਡੀਅਨ ਰੈਸਟੋਰੈਂਟ 'ਚ ਹੋ ਜਾਂਦੇ ਦੋ ਕਿਉਂਕਿ ਉਹਦੇ ਵਿੱਚ ਸਾਨੂੰ ਆਲਰੇਡੀ ਦੋ ਕੁੱਕ ਦੀ ਲੋੜ ਹੁੰਦੀ ਹੈ ਇੱਕ ਤੰਦੂਰੀ ਕੁੱਕ ਅਤੇ ਇੱਕ ਕੜੀ ਕੁੱਕ ਕਿਉਂਕਿ ਜਿਹੜਾ ਤੰਦੂਰੀ ਕੁੱਕ ਆ ਦੋਨੋਂ ਕੰਮ ਨਹੀਂ ਕਰ ਸਕਦਾ ਐਟ ਅ ਟਾਈਮ ਤੰਦੂਰ ਵੀ ਬਣਾਵੇ ਉਹ ਕਰੀ ਵੀ ਬਣਾਵੇ ਅਤੇ ਤੁਸੀਂ ਉਹਨੂੰ ਐਕਸਪਲੇਨ ਕਰੋ ਸਹੀ ਢੰਗ ਨਾਲ ਕਿ ਤੁਹਾਨੂੰ ਕਿਉਂ ਲੋੜ ਆ ਦੋ ਕੁੱਕ ਦੀ ਕੀ ਹੈ ਤੁਹਾਡਾ ਕੰਮ ਕਿਉਂ ਨਹੀਂ ਚੱਲ ਰਿਹਾ ਅਤੇ ਪੋਸੀਬਿਲਟੀ ਬਹੁਤ ਹਾਈ ਹੈਗੀ ਇੱਦਾਂ ਦੀ ਨਹੀਂ ਗੱਲ ਹੈਗੀ ਕਿ ਨਹੀਂ ਹੋ ਸਕਦਾ ਜੀ ਸ਼ੁਕਰੀਆ ਅਮਰਜੀਤ ਹਾਂਜੀ ਸੀਟਿੰਗ ਕਿੰਨੇ ਚਾਹੀਦਾ ਜੀ ਭਾਈ ਹੁਣ ਤੁਸੀਂ ਦੱਸੋ ਹੁਣ ਤੁਸੀਂ 20 ਬੰਦੇ ਸੀਟਿੰਗ ਆ ਤੁਸੀਂ ਉਹਦੇ ਵਿੱਚ ਕਿੰਨਾ ਕੁ ਬਿਜ਼ੀ ਹੋਊਗਾ ਕਿੰਨੇ ਕੁ ਮਤਲਬ ਕਿ ਉਹਦੇ ਵਿੱਚ ਤੁਸੀਂ ਐਕਸਪਲੇਨ ਕਰ ਸਕਦੇ ਹੋ ਕਿ ਉਹ ਤਾਂ ਨੋਰਮਲੀ ਤਾਂ ਭਾਅ ਜੀ ਡਿਪਾਰਟਮੈਂਟ ਉਹ 'ਚ ਵੀ ਕਰ ਸਕਦਾ 20 ਸੀਟਿੰਗ 'ਚ ਵੀ ਕਰ ਸਕਦਾ ਤੁਸੀਂ ਕਹਿ ਸਕਦੇ ਕਿ ਅਸੀਂ ਕੇਟਰਿੰਗ ਕਰਦੇ ਹਾਂ ਅਸੀਂ ਇਹ ਕਰਦੇ ਹਾਂ ਅਸੀਂ ਕਰਦੇ ਹਾਂ ਤੁਸੀਂ ਲੇਕਿਨ ਡਿਪੈਂਡ ਆ ਕਿ ਵਾਕਈ ਹੀ ਇਹ ਸਭ ਕੁਛ ਹੋ ਰਿਹਾ ਹੋਵੇਗਾ ਠੀਕ ਹੈ ਨਾ ਅਤੇ ਜਿਨ੍ਹਾਂ ਤਾਂ ਉਹਨਾਂ ਨੂੰ ਸਾਲ ਦੇ ਬਾਅਦ ਫਿਰ ਫਾਈਲ ਲਾਂਚ ਕਰਨੀ ਪੈਣੀ ਹੈ ਓਕੇ ਜੀ ਸ਼ੁਕਰੀਆ ਅਮਰਜੀਤ ਥੈਂਕ ਯੂ ਭਾਅ ਜੀ ਆਸ ਕਰਦੇ ਹਾਂ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੇ ਲਈ ਲਾਭਦਾਇਕ ਹੋਏਗੀ ਹਾਂਜੀ ਤੁਸੀਂ ਇਸ ਟਾਈਮ ਆਉਣੇ ਰਹੋ ਜੀ ਹਾਂਜੀ ਮੇਰੀ ਬੇਨਤੀ ਹੈ ਜੀ ਤੁਸੀਂ ਦੁਬਾਰਾ ਕਾਲ ਕਰ ਸਕਦੇ ਜੇ ਤੁਹਾਡੀ ਕਾਲ ਕਿਸੇ ਵਜ੍ਹਾ ਦੇ ਕਰਕੇ ਡਰੋਪ ਹੋ ਗਈ ਹੈ ਮੈਂ ਮਾਫੀ ਚਾਹੁੰਦਾ ਕਾਫੀ ਦੇਰ ਤੋਂ ਤੁਸੀਂ ਵੇਟ ਕਰ ਰਹੇ ਸੀ ਹਾਂਜੀ ਆਉਣੇ ਰਹੋ ਜੀ ਤੁਸੀਂ ਇਸ ਟਾਈਮ ਕੀ ਨਾਂ ਤੁਹਾਡਾ ਪੈਨਾਵੀਟਰ ਦਾ ਕੰਮ ਕਰ ਰਿਹਾ ਤੇ ਉਹ ਸਰ ਉਹਦੇ ਕੋਲ 2 ਸਾਲ ਦਾ ਐਕਸਪੀਰੀਅੰਸ ਹੈਗਾ ਸਰ ਉਹ ਹੁਣ ਜਿਹਦੇ ਨਾਲ ਹੁਣ ਨਵਾਂ ਕੰਮ ਕਰ ਰਿਹਾ ਆ ਤੇ ਉਹ ਕਹਿੰਦਾ ਵੀ ਮੈਂ ਤੈਨੂੰ ਸਪੋਂਸਰ ਨਹੀਂ ਕਰ ਦੂੰਗਾ ਕਿਉਂਕਿ ਉਹਦੀ ਸਰ ਉਹ ਇਕੱਲਾ ਕੰਮ ਕਰ ਰਿਹਾ ਉਹਦੀ ਇਨਕਮ ਵਗੈਰਾ ਇੰਨੀ ਨਹੀਂ ਸ਼ੋਅ ਕਰ ਸਕਦਾ ਬੰਦਾ ਉਹ ਹਾਂਜੀ ਭਾਈ ਤੇ ਸਰ ਉਹ ਕਹਿੰਦਾ ਵੀ ਤੂੰ ਉਹਦਾ ਜਿਹੜਾ ਨਵਾਂ ਬੰਦਾ ਜੀ ਉਹਦਾ ਬਿਜ਼ਨਸ 4 ਸਾਲ ਪੁਰਾਣਾ ਹੈਗਾ ਆ ਉਹ ਕਹਿੰਦਾ ਵੀ ਤੂੰ ਮੇਰਾ ਪਾਰਟਨਰ ਬਣ ਜਾ ਹਾਂਜੀ ਭਾਜੀ ਤੇ ਸਰ ਉਹ ਪਾਰਟਨਰ ਬਣ ਕੇ ਕੁਛ ਇੱਦਾਂ ਉਹਦਾ 457 ਪੈ ਸਕਦਾ ਜੀ ਭਾਈ ਅਗਰ ਬਾਏ ਲਾਅ ਚਲੇ ਜਾਏ ਤਾਂ ਪੈ ਸਕਦਾ ਲੀਗਲੀ ਬੰਦਾ ਪਾਰਟਨਰ ਕੀ ਬੰਦਾ ਆਪਣਾ ਬਿਜ਼ਨਸ ਖੋਲ੍ਹ ਕਰਕੇ ਆਪਣਾ ਸਪੋਂਸਰ ਲੇਕਿਨ ਉਹ 'ਚ ਥੋੜ੍ਹੀ ਕੰਪਲੀਕੇਸ਼ਨਸ ਹੁੰਦੀ ਹੈ ਲੇਕਿਨ ਇਹਦੇ 'ਚ ਇਹ ਪਾਰਟਨਰ ਬਣ ਰਿਹਾ ਇਹਦਾ ਕੇਸ ਇੰਡੀਪੈਂਡੈਂਟ ਜਿਹੜਾ ਬਿਜ਼ਨਸ ਖੋਲ੍ਹ ਕੇ ਆਪਣਾ ਆਪਣਾ ਸਪੋਂਸਰ ਕਰ ਰਿਹਾ ਉਹਦੇ ਨਾਲ ਸਟਰੋਂਗ ਆ ਕਿਉਂਕਿ ਹਾਂਜੀ ਉਹ ਕਹਿ ਸਕਦਾ ਕਿ ਹਾਂਜੀ ਆਹ ਬਿਜ਼ਨਸ ਆ ਕਿਉਂਕਿ ਅਗਰ ਉਹ ਤਾਂ ਹੋ ਸਕਦਾ ਅਗਰ ਕੰਪਨੀ ਹੈ ਅਗਰ ਉਹਨਾਂ ਨੇ ਕੰਪਨੀ ਕ੍ਰੀਏਟ ਕੀਤੀ ਕੰਪਨੀ ਦੇ ਥੱਲੇ ਦੋਨੋਂ ਪਾਰਟਨਰ ਆ ਅਤੇ ਦੈਨ ਇਜ਼ ਪੋਸੀਬਲ ਇਹਦੇ 'ਚ ਮੈਨੂੰ ਲੱਗਦਾ ਨਹੀਂ ਕੋਈ ਪ੍ਰੋਬਲਮ ਹੈਗੀ ਆ ਇੱਕ ਕੰਪਨੀ ਅਗਰ ਉਹਨਾਂ ਨੇ ਕ੍ਰੀਏਟ ਕੀਤੀ ਹੋਈ ਆਪਣੀ ਕੋਈ ਪ੍ਰਾਈਵੇਟ ਲਿਮਿਟਡ ਕੰਪਨੀ ਹੈ ਕਿਉਂਕਿ ਕੰਪਨੀ ਉਹਨੂੰ ਸਪੋਂਸਰ ਕਰ ਰਹੀ ਹੈ ਨਾ ਉਹ ਖੁਦ ਆਪਣੇ ਆਪ ਨੂੰ ਕਰ ਰਿਹਾ ਅਤੇ ਨਾ ਹੀ ਉਹ ਬੰਦਾ ਕਰ ਰਿਹਾ ਉਹਨੂੰ ਸਪੋਂਸਰ ਜਿਹੜਾ ਉਹਦਾ ਦੂਜਾ ਪਾਰਟਨਰ ਆ ਮੈਂ ਸੁਜੈਸਟ ਕਰੂੰਗਾ ਕਿ ਕੰਪਨੀ ਕ੍ਰੀਏਟ ਪਲੱਸ ਹੁਣ ਤੁਹਾਨੂੰ ਸ਼ੋਅ ਵੀ ਕਰਨਾ ਪੈਣਾ ਕਿ ਤੁਹਾਨੂੰ ਲੋਕਲ ਮਾਰਕੀਟ 'ਚ ਬੰਦਾ ਕਿਉਂ ਨਹੀਂ ਲੱਭਿਆ ਤੁਸੀਂ ਇਹਨੂੰ ਹੀ ਕਿਉਂ ਕਰ ਰਹੇ ਹੋ ਇੱਦਾਂ ਦੇ ਹਰ ਬੰਦਾ ਮਤਲਬ ਕਿ ਅਗਰ ਡਿਪਾਰਟਮੈਂਟ ਨੂੰ ਤੁਸੀਂ ਨਹੀਂ ਦੱਸੋਗੇ ਕਿ ਹਾਂਜੀ ਤੁਹਾਨੂੰ ਇਹ ਵੀ ਸ਼ੋਅ ਕਰਨਾ ਪੈਣਾ ਕਿ ਤੁਸੀਂ ਆਲਰੇਡੀ ਮਤਲਬ ਕਿ ਮਾਰਕੀਟ 'ਚ ਲੱਭ ਰਹੇ ਹੋ ਤੁਹਾਨੂੰ ਕੋਈ ਆਸਟ੍ਰੇਲੀਅਨ ਬੰਦਾ ਨਹੀਂ ਮਿਲਿਆ ਵਾਕਈ ਨਹੀਂ ਮਿਲਿਆ ਅਤੇ ਤਾਂ ਤੁਹਾਨੂੰ ਮਜਬੂਰੀ ਵਿੱਚ ਇਹ ਬੰਦਾ ਕੰਮ ਕਰਨਾ ਇਹ ਬੰਦੇ ਨੂੰ ਕਰਨਾ ਪੈ ਰਿਹਾ ਜਾਂ ਇਹਦੇ ਕੋਲ ਐਕਸਪੀਰੀਅੰਸ ਜ਼ਿਆਦਾ ਤੁਹਾਡੀ ਜਿਹੜੀ ਰਿਕੁਆਇਰਮੈਂਟ ਆ ਉਹਦੇ ਅਕੋਰਡਿੰਗ ਟੋਟਲੀ ਫੁਲਫਿਲ ਪੈ ਰਿਹਾ ਕੋਈ ਹੋਰ ਬੰਦਾ ਉਸ ਰਿਕੁਆਇਰਮੈਂਟ ਦੇ ਕਾਰਨ
रिक्वायरमेंट के उपर फुलफिल नहीं पै रहा, इदा दिन कई चीज़ा तुम्हें एक्सप्लेन करनिया पैनगियाँ, लेकिन ये नहीं है कि नहीं हो सकता, हो सकता बट प्रॉपर वे ना जी। शुक्रिया दविंदर जी, ठीक है सर, थैंक यू, थैंक यू, शुक्रिया जी। हाँ जी मेहरबानी जी, तुम आने रहे हो जी इस टाइम, की नाम थोड़ा? ਜਿਹੜੀ ਤੂੰ ਮਾਸਟਰਸ ਇਨਫੋਰਮੇਸ਼ਨ ਸਿਸਟਮ ਕੰਪਲੀਟ ਕੀਤੀ ਆ ਉਹ 2014 ਤੋਂ ਲੈ ਕੇ 2015 ਤੱਕ, ਯਾਨੀ ਕਿ ਇੱਕ ਸਾਲ, ਤੇ ਉਹਦੇ ਪਰ ਲਿਖਿਆ ਕਿ 4 ਅਕੈਡਮਿਕ ਟਰਮ ਦਾ ਸੀ ਕੋਰਸ ਸੀ, ਤੇ ਨਾਲ ਉਹਨਾਂ ਨੇ ਮੈਨੂੰ ਕ੍ਰੈਡਿਟ ਟ੍ਰਾਂਸਫਰ ਦੀ ਇੱਕ ਸ਼ੀਟ ਦਿੱਤੀ ਹੈ ਜਿਹਦੇ ਪਰ ਲਿਖਿਆ ਕਿ ਇਹਨੇ ਮਾਸਟਰਸ ਇਨਫੋਰਮੇਸ਼ਨ ਟੈਕਨੋਲੋਜੀ ਚ ਐਡਮਿਸ਼ਨ ਲਈ ਸੀ ਇੱਥੇ, ਡੇਟ ਨਹੀਂ ਦਿੱਤੀ, ਮਤਲਬ ਆਹ ਦਿੱਤਾ ਕਿ ਇਹਨੇ ਆਹ ਕੋਰਸ ਸਮੈਸਟਰ ਕੋਰਸ ਇੱਥੇ ਕੀਤੇ ਸੀ ਤੇ ਇਹਦਾ ਇਹਨੂੰ ਆਪਾਂ ਕ੍ਰੈਡਿਟ ਦੇ ਦਿੱਤੇ ਆ, ਤੇ ਜਿਹੜੀ ਟ੍ਰਾਂਸਕ੍ਰਿਪਟ ਆ ਉਹਦੇ ਉੱਤੇ 2013 ਤਾਂ ਦਿੱਤਾ ਹੋਇਆ ਕਿ ਇਹਨੇ ਮਾਸਟਰਸ ਇਨਫੋਰਮੇਸ਼ਨ ਟੈਕਨੋਲੋਜੀ ਐਡਮਿਸ਼ਨ ਲਈ ਸੀ, 2013 ਇਨਕੰਪਲੀਟ ਆ ਉਹ, ਤੇ 2013 ਚ ਲੈ ਕੇ ਫਿਰ 2015 ਤੱਕ ਸਾਰਾ ਵੇਰਵਾ ਉਹਨਾਂ ਨੇ ਦਿੱਤਾ ਹੋਇਆ। ਤੇ ਮੈਂ ਪੁੱਛਣਾ ਚਾਹੁੰਦਾ ਸੀ ਭਾਜੀ ਕਿ ਜਦੋਂ ਜਦ ਮੇਰਾ ਲਾਸਟ ਵਿੱਚ ਜਦੋਂ ਮੈਂ ਪੀ ਆਰ ਲਈ ਅਪਲਾਈ ਕਰਾਂਗਾ ਤੇ ਉਹ ਜਿਹੜੇ ਮੈਨੂੰ 5.2 ਸਾਲ ਡਿਗਰੀ ਦੇ ਮਿਲਦੇ ਆ ਉਹ ਮਿਲ ਜਾਣਗੇ ਇੱਥੋਂ? ਭਾਜੀ ਪਹਿਲਾਂ ਤੁਸੀਂ ਮਤਲਬ ਕਿ ਇੱਥੇ ਮਾਸਟਰ ਆਫ ਇਨਫੋਰਮੇਸ਼ਨ ਟੈਕਨੋਲੋਜੀ ਚਾਹੇ ਬਾਅਦ ਤੁਸੀਂ ਐਮ ਆਈ ਐਸ ਵਿੱਚ ਚੇਂਜ ਕਰ ਲਿਆ, ਹੁਣ ਤੁਹਾਨੂੰ ਸੇਮ ਕਾਲਜ ਨੇ ਕ੍ਰੈਡਿਟ ਟ੍ਰਾਂਸਫਰ ਦਿੱਤਾ? ਹਾਂਜੀ ਹਾਂਜੀ। ਅਤੇ ਭਾਜੀ ਨੋਰਮਲ ਕੀ ਹੁੰਦਾ ਕਿ ਜਿਹੜਾ ਤੁਸੀਂ ਹੁਣ ਮੈਨੂੰ ਲੱਗਦਾ ਕਿ ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਤੁਸੀਂ ਅੱਗੇ ਫਾਈਲ ਪਾਉਣੀ ਹੈ 485, ਅਤੇ ਉਹ ਤੁਸੀਂ ਪਾ ਸਕਦੇ ਹੋ, ਇੱਦਾਂ ਦੀ ਗੱਲ ਨਹੀਂ ਹੈਗੀ ਪਾ ਸਕਦੇ, ਲੇਕਿਨ ਨੋਰਮਲ ਕੀ ਹੁੰਦਾ ਕਿ ਜਿਹੜਾ ਆਪਾਂ ਕ੍ਰੈਡਿਟ ਟ੍ਰਾਂਸਫਰ ਲੈਂਦੇ ਹਾਂ, ਮੈਂ ਨੋਰਮਲ ਲੋਕਾਂ ਨੂੰ ਮਨਾ ਕਰਦਾ ਕਿ ਨਾ ਲਓ ਕਿਉਂਕਿ ਇਹਦੀ ਬਹੁਤ ਕੰਪਲੀਕੇਸ਼ਨਸ ਹੈਗੀਆਂ, ਖਾਸ ਕਰ ਓਵਰਸੀਜ਼ ਸਟੱਡੀ ਦੇ ਉੱਪਰ, ਅਤੇ ਹੁਣ ਤੁਹਾਡੀ ਲੋਕਲ ਸਟੱਡੀ ਦੇ ਉੱਪਰ ਆ, ਤੁਹਾਨੂੰ ਇਹਦਾ ਪੂਰਾ ਐਕਸਪਲੇਨ ਕਰਨਾ ਪੈਣਾ ਜਦੋਂ ਤੁਸੀਂ ਫਾਈਲ ਲੌਂਚ ਕਰਨੀ ਹੈ ਕਿ ਇਹ ਤੁਹਾਡੀ ਇੱਕ ਪਾਰਟ ਆਫ ਸਟੱਡੀ ਸੀਗਾ, ਸੇਮ ਕਾਲਜ ਤੋਂ ਕੀਤਾ, ਆਹ ਸਟਾਰਟ, ਇਹਨਾਂ ਕੋਲ ਡੇਟ ਲੈ ਲਿਓ, ਉਹਨਾਂ ਕੋਲ ਇੱਕ ਹੋਰ ਲੈਟਰ ਲੈ ਲਿਓ ਕਿ ਇਸ ਡੇਟ ਨੂੰ ਸਟਾਰਟ ਕੀਤੀ ਸੀ ਪੜ੍ਹਾਈ ਔਰ ਇਸ ਡੇਟ ਨੂੰ ਖਤਮ ਕੀਤੀ ਹੈ, ਜਿਹਦੇ ਵਿੱਚ ਪਹਿਲਾਂ ਐੱਮ ਆਈ ਐੱਸ ਦੇ ਐੱਮ ਆਈ ਟੀ ਵਿੱਚ ਸੀਗਾ, ਦੈਨ ਉਹ ਤੋਂ ਬਾਅਦ ਐੱਮ ਆਈ ਐੱਸ ਵਿੱਚ ਆਇਆ, ਉਹ ਲੈਟਰ ਪੂਰਾ ਐਕਸਪਲੇਨ ਕਰੋ, ਨਹੀਂ ਤਾਂ ਵੀਜ਼ਾ ਅਫਸਰ ਡੈਫੀਨੇਟਲੀ ਕਨਫਿਊਜ਼ ਹੋਊਗਾ ਕਿਉਂਕਿ ਤੁਹਾਡੀ ਕੰਪਲੀਸ਼ਨ ਲੈਟਰ ਉੱਪਰ 1 ਈਅਰ ਲਿਖਿਆ ਹੋਇਆ। ਲੇਕਿਨ ਉਹਨਾਂ ਨੇ ਮੈਂ ਕਾਲਜ ਇਸ ਰਿਗਾਰਡਿੰਗ ਗੱਲ ਕੀਤੀ ਸੀ ਕਿ ਅਗਰ ਮੈਂ ਮੈਨੂੰ ਪਿਛਲੇ ਸਾਲ ਦੀ ਵੀ ਦਿਓ, ਜਦੋਂ ਮੈਂ ਐਡਮਿਸ਼ਨ ਲਈ ਸੀ ਐੱਮ ਆਈ ਟੀ ਦੇ ਵਿੱਚ ਉਹਦਾ ਵੀ ਮੈਨੂੰ ਡੇਟ ਦਿਓ, ਉਹ ਕਹਿੰਦੇ ਕਿ ਯੂਨੀਵਰਸਿਟੀ ਇਹ ਚੀਜ਼ ਇੱਦਾਂ ਡੇਟ ਨਹੀਂ ਤੈਨੂੰ ਦੇਗੀ ਇਹਦੀ, ਲੇਕਿਨ ਤੂੰ ਕਹਿੰਦੇ ਕਿ ਤੂੰ ਆਪਣੀ COE ਲਾ ਲੈ, ਜਦੋਂ ਤੂੰ ਜਿੱਦਾਂ ਆਇਆ ਸੀ ਜਿਹੜੇ ਕੋਰਸ ਵਿੱਚ ਉਸ ਫਸਟ ਟਾਈਮ, ਤੇ ਉਹ COE ਲਾ ਕੇ ਤੂੰ ਐਜ਼ ਆ ਪ੍ਰੂਫ ਕਰ ਸਕਦਾ ਕਿ ਤੂੰ 2 ਸਾਲ ਕੰਪਲੀਟ ਕੀਤੇ ਆ ਇੱਥੇ। ਭਾਜੀ ਮੈਨੂੰ ਲੱਗਦਾ ਨਹੀਂ ਹੈ ਕਿ ਇਹਦੇ ਵਿੱਚ ਕੋਈ ਉਹਨਾਂ ਨੂੰ ਪ੍ਰੋਬਲਮ ਹੋਣੀ ਚਾਹੀਦੀ ਆ, ਤੁਸੀਂ ਦੁਬਾਰਾ ਥੋੜ੍ਹਾ ਪ੍ਰੈਸ਼ਰ ਪਾਓ ਉਹਨਾਂ 'ਤੇ, ਯੂਨੀਵਰਸਿਟੀ ਜਾਓ, ਉਹਨਾਂ ਨੂੰ ਕਹੋ ਕਿ ਮੈਨੂੰ ਪ੍ਰੋਪਰ, ਕਿਉਂਕਿ ਡੈਫੀਨੇਟਲੀ ਵੀਜ਼ਾ ਅਫਸਰ ਵੀ ਮੈਨੂੰ ਲੱਗਦਾ ਕਿ ਇਹ ਚੀਜ਼ ਮੰਗੂਗਾ ਤੁਹਾਡੇ ਕੋਲੋਂ, ਪੱਕਾ ਮੰਗੂਗਾ, ਅਤੇ ਉਹਨੂੰ ਤੁਸੀਂ ਮਤਲਬ ਕਾਲਜ ਨੂੰ ਚਲੋ ਡਾਇਰੈਕਟ ਯੂਨੀਵਰਸਿਟੀ ਜਾਓ, ਉੱਥੇ ਜਾ ਕੇ ਉਹਨਾਂ ਨੂੰ ਆਪਣੀ ਪ੍ਰੋਬਲਮ ਦੱਸੋ ਕਿ ਇੱਦਾਂ ਦਾ ਹੈਗਾ, ਡੈਫੀਨੇਟਲੀ ਤੁਹਾਡੀ ਹੈਲਪ ਕਰਨਗੇ। ਸ਼ੁਕਰੀਆ, ਸ਼ੁਕਰੀਆ ਰਮਨ ਜੀ, ਸ਼ੁਕਰੀਆ, ਆਸ ਕਰਦੇ ਹਾਂ ਇਨਫੋਰਮੇਸ਼ਨ ਤੁਹਾਡੇ ਲਈ ਕਿਤੇ ਨਾ ਕਿਤੇ ਲਾਭਦਾਇਕ ਹੋਵੇ ਅਤੇ ਤੁਹਾਡਾ ਜਿਹੜਾ ਕੇਸ ਆ ਉਹਦੇ ਵਿੱਚ ਕੋਈ ਕੰਪਲੀਕੇਸ਼ਨ ਨਾ ਆਵੇ। ਬਾਜਵਾ ਸਾਹਿਬ, ਇਸ ਤੋਂ ਪਹਿਲਾਂ ਕਿ ਆਪਾਂ ਅਗਲੀ ਕਾਲ ਲਈਏ, ਇੱਕ ਮੈਸੇਜ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਕਾਲ ਆਪਾਂ ਲੈ ਲੈਂਦੇ ਹਾਂ, ਕਾਫੀ ਦੇਰ ਤੋਂ ਵੀਰ ਸਾਡਾ ਟਰਾਈ ਕਰ ਰਿਹਾ। ਹਾਂਜੀ, ਤੁਸੀਂ ਇਸ ਟਾਈਮ ਆਉਂਦੇ ਰਹੋ ਜੀ, ਕੀ ਨਾਂ ਤੁਹਾਡਾ? ਸਤਿ ਸ਼੍ਰੀ ਅਕਾਲ ਰਣਜੋਤ ਭਾਜੀ, ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਰਨ ਬੇਦੀ ਹੈ ਜੀ। ਹਾਂਜੀ, ਤੇ ਮੈਂ 87 ਤੇ ਹੈਗਾ ਹੁਣ। ਹਾਂਜੀ ਭਾਜੀ। ਤੇ ਹਾਂਜੀ, ਤੇ ਉਸ ਨਾਲੇ ਮੇਰਾ ਬ੍ਰਦਰ ਹੈਗਾ 190 ਵੀਜ਼ੇ ਤੇ। ਹਾਂਜੀ ਭਾਜੀ। ਤੇ ਅਸੀਂ 3 ਬ੍ਰਦਰ ਹਾਂ, ਤੇ ਆਪਾਂ, ਮੇਰੇ ਫਾਦਰ ਐਕਸਪਾਇਰ ਹੋਏ ਨੇ, ਤੇ ਆਪਣੀ ਮਦਰ ਨੂੰ ਮੈਂ ਇੱਥੇ ਮਤਲਬ ਕੰਟਰੀਬਿਊਟੀ ਵੀਜ਼ੇ ਤੇ ਲਾ ਸਕਦਾ ਇੱਧਰ ਪਰਮਾਨੈਂਟ? ਭਾਜੀ ਤੂੰ ਕਿੰਨੇ ਭਰਾ ਪੈਣ? ਹਾਂਜੀ, ਕਿੰਨੇ ਬ੍ਰਦਰ ਸਿਸਟਰ ਹੋ ਤੁਸੀਂ? ਹਾਂ ਸੋਰੀ, ਮੈਂ ਤੇਰੀ ਆਵਾਜ਼ ਨਹੀਂ ਸਮਝਿਆ। ਕਿੰਨੇ ਕਿੰਨੇ ਭੈਣ ਭਰਾ ਜੀ? ਭਾਜੀ ਤੁਸੀਂ ਟੋਟਲ ਕਿੰਨੇ? ਅਸੀਂ 3 ਬ੍ਰਦਰ ਹਾਂ ਜੀ, 3 ਬ੍ਰਦਰ ਹਾਂ। 3 ਬ੍ਰਦਰ ਹੋ ਤੇ 2 ਪੀਆਰ ਇੱਥੇ? ਹਾਂਜੀ। ਹਾਂਜੀ ਭਾਜੀ, ਤੁਹਾਡੀ ਮੈਨੂੰ ਮਾਗ ਆ ਵੀ ਦੱਸੋ ਕਿ ਤੁਹਾਡੀ ਜਿਹੜੀ ਮਦਰ ਆ ਉਹਨਾਂ ਦੀ ਏਜ ਕੀ ਹੈ? 54। ਹਾਂਜੀ ਭਾਜੀ, ਤੁਸੀਂ ਬਿਲਕੁਲ ਬੁਲਾ ਸਕਦੇ ਹੋ ਉਹਨਾਂ ਨੂੰ, ਕੰਟਰੀਬਿਊਟ ਪੇਰੈਂਟ ਵੀਜ਼ਾ ਤੇ ਕਰ ਸਕਦੇ ਹੋ। ਤੇ ਉਹਨਾਂ ਲਈ ਕੀ ਮਤਲਬ ਕੁ ਸਟੈਪ ਕਰਨੇ ਪੈਣਗੇ? ਭਾਜੀ ਉਹਦੇ ਵਿੱਚ ਹੈਗੀਆਂ ਥੋੜ੍ਹੀਆਂ ਚੀਜ਼ਾਂ ਜਿਹੜੀ ਤੁਹਾਨੂੰ ਸ਼ੋਅ ਕਰਨੀਆਂ ਪੈਣੀਆਂ। ਪਹਿਲੀ ਗੱਲ ਤਾਂ ਤੁਹਾਨੂੰ ਇੱਕ ਫੈਮਿਲੀ ਚਾਰਟ ਬਣਾਉਣਾ ਪੈਣਾ, ਤੁਹਾਨੂੰ ਸਾਰਾ ਸ਼ੋਅ ਕਰਨਾ ਪੈਣਾ ਕਿ ਤੁਹਾਡਾ ਬੈਲੈਂਸ ਕਟੀਰੀਆ ਜਿਹੜਾ ਫੈਮਿਲੀ ਬੈਲੈਂਸ ਹੈਗਾ ਵਾ ਤੁਹਾਡਾ
ਉਹ ਵਾਕਈ ਤੁਹਾਡੇ ਦੋ ਬੱਚੇ ਇੱਥੇ ਆ ਕਿੱਥੇ ਆ ਉਹ ਐਕਸਪਲੇਨ ਕਰਨਾ ਪੈਣਾ, ਰਿਲੇਸ਼ਨ ਪਰੂਫ ਕਰਨਾ ਪਊਗਾ ਤੁਹਾਡਾ, ਅਤੇ ਡੈਥ ਸਰਟੀਫਿਕੇਟ ਵੀ ਚਾਹੀਦਾ ਹੋਊਗਾ। ਹਾਂਜੀ ਹਾਂਜੀ ਉਹ ਤਾਂ ਹੈਗੇ ਸਾਰਾ ਕੁਛ। ਹਾਂਜੀ ਅਤੇ ਹਾਂਜੀ ਮੈਨੂੰ ਲੱਗਦਾ ਨਹੀਂ ਕੋਈ ਕੰਪਲੀਕੇਸ਼ਨਸ ਹੈਗੀਆਂ ਇਹਦੇ ਵਿੱਚ ਸਿੱਧਾ ਸਿੱਧਾ ਜਿਹਾ। ਹਾਂਜੀ ਇੱਕ ਮੇਰਾ ਸੋਰੀ ਜਿਹੜਾ ਮੇਰਾ ਛੋਟਾ ਬ੍ਰਦਰ ਹੈ ਨਾ ਉਹ ਮਰਚੈਂਟ ਨੇਵੀ 'ਚ ਹੈਗਾ, ਉਹਦੀ 22 ਏਜ ਹੈ, ਉਹ ਵੀ ਐਡ ਹੋ ਸਕਦਾ ਇਸ ਚੀਜ਼ ਵਿੱਚ? ਭਾਜੀ ਕਿਉਂਕਿ ਉਹ ਆਲਰੇਡੀ ਜੋਬ ਕਰ ਰਿਹਾ ਇਹ ਜੋਬ ਨਹੀਂ, ਉਹ ਮਤਲਬ ਮਰਚੈਂਟ ਨੇਵੀ ਦੇ ਵਿੱਚ ਹੈਗਾ ਅਤੇ ਉਹ ਮਤਲਬ ਸਪੋਂਸਰ ਹੋਇਆ, ਇਹ ਸਟੱਡੀ ਹੈ ਉਹਦੀ। ਉਹ ਸਟੱਡੀ ਕਰ ਰਿਹਾ, ਸਟੱਡੀ ਦਾ ਖਰਚਾ ਕੌਣ ਚੱਕ ਰਿਹਾ? ਮਤਲਬ ਮੈਂ ਚੱਕ ਰਿਹਾ ਤੇ ਬੜਾ ਵੱਡਾ ਬ੍ਰਦਰ ਹੈਗਾ ਤੇ ਜਿਹੜੇ ਫਾਦਰ ਦੇ ਫੰਡ ਸੀਗੇ ਡੈਥ ਤੋਂ ਬਾਅਦ ਬੈਂਕ ਤੋਂ ਜਿਹੜੇ ਮਿਲੇ ਸੀ। ਹਾਂਜੀ ਅਗਰ ਤੁਸੀਂ ਇਹ ਸ਼ੋ ਕਰ ਸਕਦੇ ਹੋ ਕਿ ਉਹ ਤੁਹਾਡੀ ਫੈਮਿਲੀ ਦੇ ਉੱਪਰ ਡਿਪੈਂਡ ਆ, ਤੁਹਾਡੀ ਮਦਰ ਉਹਦਾ ਖਰਚਾ ਚੱਕ ਰਹੀ ਹੈ, ਜਿੱਦਾਂ ਤੁਸੀਂ ਕਹਿ ਰਹੇ ਕਿ ਫਾਦਰ ਦੇ ਫੰਡ ਯੂਜ਼ ਕਰਕੇ ਉਹ ਪੜ੍ਹ ਰਿਹਾ, ਅਤੇ ਫਿਰ ਹੋ ਸਕਦਾ ਪੋਸੀਬਿਲਟੀ ਹੈਗੀ ਹੈ ਕਿ ਉਹ ਵੀ ਐਪਲੀਕੇਸ਼ਨ ਦੇ ਵਿੱਚ ਐਡ ਹੋ ਸਕਦਾ, ਅਤੇ ਹਾਂਜੀ ਉਹਨੂੰ ਉਹਨਾਂ ਨੂੰ ਵੀ ਪੀਆਰ ਮਿਲ ਸਕਦੀ ਹੈ। ਕੋਈ ਕਿਹੜੀ ਵੀਜ਼ਾ ਸਬ ਕਲਾਸ ਹੋਏਗੀ ਉਹ ਵਾਲੀ? ਭਾਜੀ 143 ਵੀਜ਼ਾ ਹੋਊਗਾ, ਅਗਰ ਡਾਇਰੈਕਟ ਤੁਸੀਂ ਪਾਉਣਾ ਹੈਗਾ ਪੀ ਆਰ ਡਾਇਰੈਕਟ ਪਾਉਣੀ ਹੈ, ਅਗਰ ਤੁਸੀਂ ਇਨਡਾਇਰੈਕਟ ਪੀ ਆਰ ਪਾਉਣੀ ਹੈ ਪਹਿਲਾਂ 2 ਸਾਲ ਇੱਥੇ ਰਹਿਣਗੇ ਤਾਂ 173 ਸਬ ਕਲਾਸ ਹੈ। ਮੇਰੇ ਮਦਰ ਤਾਂ 1.5 ਸਾਲ ਰਹਿ ਗਏ ਨੇ ਇੱਥੇ, ਹੁਣ ਕੱਲ੍ਹ ਹੀ ਗਏ ਸੀਗੇ ਇੱਥੋਂ ਤਾਂ। ਹਾਂਜੀ ਭਾਜੀ ਉਹ ਕੋਈ ਫਰਕ ਨਹੀਂ ਪੈਣਾ ਕਿਉਂਕਿ ਤੁਹਾਡੀ ਮਦਰ ਦੀ ਏਜ 65 ਸਾਲ ਤੋਂ ਘੱਟ ਆ, ਅਗਰ ਮੈਂ ਫਾਈਲ ਪਾਉਂਦਾ ਵੀ ਉਹ ਵੀ ਫਾਈਲ ਸਟਿਲ ਆਫਸ਼ੋਰ ਹੀ ਮੰਨੀ ਜਾਣੀ ਸੀਗੀ, ਅਗਰ ਮੈਂ ਇੱਥੇ ਰਹਿੰਦੇ ਹੋਏ ਪਾ ਦਿੰਦਾ ਤਾਂ ਵੀ ਆਫਸ਼ੋਰ ਹੀ ਮੰਨੀ ਜਾਣੀ ਸੀ, ਸਾਨੂੰ ਉਹਨਾਂ ਦਾ ਕੋਈ ਫਰਕ ਨਹੀਂ ਪੈਣਾ ਸੀ ਇੱਥੇ ਜਾਂ ਉੱਥੇ ਆ, ਤੁਸੀਂ ਸਟਿਲ ਪਾ ਸਕਦੇ ਹੋ ਫਾਈਲਾਂ। ਪਿਛਲੀ ਵਾਰੀ ਮੈਂ ਇਹਦੇ ਉੱਪਰ ਪੂਰਾ ਇੱਕ ਪ੍ਰੋਗਰਾਮ ਕੀਤਾ ਸੀਗਾ ਅਤੇ ਉਹ ਤੋਂ ਬਾਅਦ ਕਾਫੀ ਇਨਕੁਆਇਰੀ ਆਈਆਂ ਲੋਕਾਂ ਨੇ, ਕਾਫੀ ਇਹਦਾ ਮੇਰਾ ਮਤਲਬ ਕਿ ਪ੍ਰੋਗਰਾਮ ਛੋਟੇ ਬ੍ਰਦਰ ਨੂੰ ਪਾ ਸਕਦਾ ਆਪਣੀ ਫਾਈਲ ਦੇ ਵਿੱਚ ਇੱਦਾਂ? ਮਤਲਬ ਭਾਜੀ ਬਿਲਕੁਲ ਪਾ ਸਕਦੇ ਹੋ, ਬਾਕੀ ਇਹ 'ਚ ਅਗਰ ਤੁਸੀਂ ਡਿਟੇਲ ਵਿੱਚ ਇਨਫੋਰਮੇਸ਼ਨ ਲੈਣੀ ਹੋਗੀ ਜਾਂ ਤਾਂ ਮੈਨੂੰ ਅਪੁਆਇੰਟਮੈਂਟ ਲੈ ਲਿਓ ਜਾਂ ਮੈਨੂੰ ਆਫਲਾਈਨ ਕਾਲ ਕਰ ਲਿਓ, ਤੁਹਾਨੂੰ ਮੈਂ ਦੱਸੂਗਾ ਕਿ ਹਾਊ ਕੈਨ ਯੂ ਕੋਈ ਗੱਲ ਨਹੀਂ ਤੁਹਾਨੂੰ ਆਫਿਸ ਆ ਕੇ ਮਿਲਾਂਗਾ ਭਾਈ। ਡੈਫੀਨੇਟਲੀ, ਥੈਂਕ ਯੂ ਭਾਜੀ, ਸ਼ੁਕਰੀਆ ਕਰਨ ਜੀ, ਸ਼ੁਕਰੀਆ ਜੀ, ਥੈਂਕ ਯੂ ਭਾਜੀ। ਹਾਂਜੀ ਹਾਂਜੀ ਤੁਸੀਂ ਆਨ ਏਅਰ ਹੋ ਜੀ ਇਸ ਟਾਈਮ, ਕੀ ਨਾਂ ਤੁਹਾਡਾ? ਭਾਈ ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਿੰਦਰ ਬੋਲਦਾ ਤੇ ਬਾਜਵਾ ਭਾਜੀ ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗੁਰਿੰਦਰ, ਕੀ ਹਾਲ ਚਾਲ ਜੀ? ਭਾਜੀ ਮੈਂ ਪੁੱਛਣਾ ਚਾਹੁੰਦਾ ਜਿੱਦਾਂ ਮੇਰੀ ਵਾਈਫ ਨੇ ਟੀ ਆਰ ਪਾਈ ਸੀ ਤਾਂ ਉਹਨਾਂ ਦੀ ਟੀ ਆਰ ਆ ਗਈ ਹੈ ਜੀ? ਪੀ ਆਰ ਪਾਈ ਸੀਗੀ, ਪੀ ਆਰ ਆ ਗਈ, ਟੀ ਆਰ ਆ ਗਈ। ਹਾਂਜੀ ਤੇ ਹਾਂਜੀ ਤੇ ਹੁਣ ਜਿੱਦਾਂ ਉਹ ਐਜ਼ ਏ ਸ਼ੈਫਟ ਪਾਈ ਸੀਗੀ ਕੁੱਕਰੀ ਦੇ ਵਿੱਚ, ਜਾਂ ਉਹਦੇ ਵਿੱਚ ਹੁਣ ਅਸੀਂ ਸਟੇਟ ਸਪੌਂਸਰਸ਼ਿਪ ਕਰ ਪਾ ਸਕਦੇ ਹਾਂ ਜਾਂ ਕੋਈ ਹੋਰ ਉਹਦੇ ਵਿੱਚ ਨੈਕਸਟ ਸਟੈਪ ਹੈਗਾ ਕੋਈ? ਭਾਜੀ ਕਿਹੜਾ ਵੀਜ਼ਾ ਪਾਇਆ ਸੀ? 485 ਟੈਂਪਰੇਰੀ ਵੀਜ਼ਾ ਮਿਲਿਆ ਨਾ? ਹਾਂਜੀ ਭਾਜੀ, ਹਾਂਜੀ ਭਾਜੀ 485 ਪਾਇਆ ਸੀਗਾ। ਹਾਂਜੀ ਭਾਜੀ ਬਿਲਕੁਲ ਤੁਸੀਂ ਪਾ ਸਕਦੇ ਪੀ ਆਰ। ਗੁਰਿੰਦਰ ਜੀ ਤੁਸੀਂ ਸਵੇਰੇ ਵੀ ਕਾਲ ਕੀਤੀ ਸ਼ਾਇਦ ਪ੍ਰੋਗਰਾਮ? ਹਾਂਜੀ ਭਾਜੀ ਮੈਂ ਹੀ ਕੀਤੀ ਸੀਗੀ। ਹਾਂਜੀ ਹਾਂਜੀ ਹਾਂਜੀ, ਸੋ ਬਾਜਵਾ ਸਾਹਿਬ ਇਹਨਾਂ ਦਾ ਮਸਲਾ ਜਿਹੜਾ ਉਹ ਸਵੇਰੇ ਵੀ ਇਹਨਾਂ ਨੇ ਡਿਸਕਸ ਕੀਤਾ ਸੀ, ਸੋ ਇਹਨਾਂ ਨੂੰ ਚੰਗੀ ਤਰ੍ਹਾਂ ਆਨਸਰ ਜਿਹੜਾ ਭਾਈ ਉਹਨਾਂ ਦੀ ਪਿਛਲੀ ਸਟੱਡੀ ਕੀ ਹੈ ਉਹਨਾਂ ਦੀ? ਭਾਈ ਸਟੱਡੀ ਉਹਨਾਂ ਦੀ ਕੰਪਲੀਟ ਹੋ ਗਈ, ਕੁੱਕਰੀ ਕੀਤੀ ਹੈ। ਭਾਈ ਦੇਖੋ ਇੱਦਾਂ ਕਿ ਉਹ ਪਾ ਸਕਦੇ ਆ, ਬਿਲਕੁਲ ਪਾ ਸਕਦੇ, ਲੇਕਿਨ ਉਹਨਾਂ ਨੂੰ ਪਹਿਲਾਂ ਆਪਣਾ ਟ੍ਰੇਡ ਟੈਸਟ ਪਾਸ ਕਰਨਾ ਪੈਣਾ, ਜਦ ਤੱਕ ਉਹ ਟ੍ਰੇਡ ਟੈਸਟ ਨਹੀਂ ਪਾਸ ਕਰਦੇ ਤਦ ਤੱਕ ਉਹ ਮਤਲਬ ਕਿ ਜਿਹੜਾ ਜੀ ਐਸ ਐਮ ਵੀਜ਼ਾ ਕਹਿੰਦੇ ਆ, ਜਿਹੜਾ ਪੁਆਇੰਟ ਬੇਸ ਵੀਜ਼ਾ ਹੈਗਾ, ਉਹ ਨਹੀਂ ਪਾ ਸਕਦੇ, ਜਾਂ ਸਟੇਟ ਸਪੋਂਸਰਸ਼ਿਪ ਹੋ ਗਈ ਉਹ ਚੀਜ਼ ਨਹੀਂ ਪਾ। ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਕਹੋ ਕਿ ਆਪਣੇ ਆਪਣਾ ਜਿਹੜਾ ਹੈਗਾ ਵਾ ਅਸੈਸਮੈਂਟ ਲੈਣ, ਫੁੱਲ ਅਸੈਸਮੈਂਟ ਜਿਹੜੀ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਲੈਣ, ਅਤੇ ਫੁੱਲ ਅਸੈਸਮੈਂਟ ਤੋਂ ਬਾਅਦ ਫਿਰ ਅਸੀਂ ਅੱਗੇ ਪ੍ਰੋਸੈਸ ਸਟਾਰਟ ਕਰ ਸਕਦੇ ਹਾਂ। ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਕਿ ਉਹ ਨਹੀਂ ਕਰ ਸਕਦੇ। ਹੁਣ ਐਜ਼ ਅ ਸ਼ੈਫ ਸਾਊਥ ਆਸਟ੍ਰੇਲੀਆ 'ਚ ਖੁੱਲ੍ਹੀ ਪਈ ਹੈ, ਕੁੱਕ ਵੀ ਖੁੱਲ੍ਹੀ ਪਈ ਹੈ ਉੱਥੇ ਸਾਊਥ ਆਸਟ੍ਰੇਲੀਆ ਵਿੱਚ ਸਟੇਟ ਸਪੌਂਸਰਸ਼ਿਪ। ਭਾਜੀ ਉਹਨਾਂ ਦੇ ਕੋਲ 6 ਈਚ ਵੀ ਹੈਗੇ ਆ? ਹਾਂਜੀ ਭਾਜੀ ਉਹ ਚੀਜ਼ਾਂ ਨਾ ਸਾਰੀਆਂ ਬਾਅਦ 'ਚ ਆਉਂਦੀਆਂ, ਪਹਿਲਾਂ ਸਭ ਤੋਂ ਪਹਿਲਾਂ ਮੈਨੂੰ ਅਸੈਸਮੈਂਟ ਚਾਹੀਦੀ ਉਹਨਾਂ ਦੀ, ਠੀਕ ਹੈ ਨਾ? ਹੁਣ ਤੁਸੀਂ ਤੁਸੀਂ ਹੁਣ ਟੀ ਆਰ ਪਾਈ ਹੋਣੀ, ਟੀ ਆਰ 'ਚ ਵੀ ਤੁਸੀਂ ਕਮ ਸੇ ਕਮ 460 ਘੰਟੇ ਦਾ ਪੇਡ ਐਕਸਪੀਰੀਅੰਸ ਸ਼ੋਅ ਕੀਤਾ ਹੋਣਾ, ਜਾਂ ਆਪਣਾ ਪੁਰਾਣਾ ਐਕਸਪੀਰੀਅੰਸ ਆ ਤੁਸੀਂ ਵਲੰਟੀਅਰ ਵੀ ਸ਼ੋਅ ਕੀਤਾ ਹੋਣਾ। ਹਾਂਜੀ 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 ਕੀਤਾ ਨਾ। ਹੁਣ ਉਹਦਾ ਸੈਕਿੰਡ ਪ੍ਰੋਸੈਸ ਇਹ ਆ ਕਿ ਤੁਸੀਂ ਉਸ ਜਿਹੜੀ ਤੁਸੀਂ ਆਪਣਾ ਪ੍ਰੋਵੀਜ਼ਨਲ ਅਸੈਸਮੈਂਟ ਲਈ ਆ ਉਹਨੂੰ ਫੁੱਲ ਕਰੋ ਹੁਣ, ਠੀਕ ਹੈ ਨਾ? ਉਹ ਅਸੈਸਮੈਂਟ ਨੂੰ ਫੁੱਲ ਕਰੋ, ਆਪਣੀ ਅਸੈਸਮੈਂਟ ਤੁਹਾਡੀ ਡਨ ਹੋਊਗੀ ਤਾਂ ਫਿਰ ਤੁਹਾਡਾ ਅਗਲਾ ਸਟੈਪ ਚੱਕਿਆ ਜਾਣਾ, ਅਤੇ ਉਸ ਤੋਂ ਬਾਅਦ ਕੋਸ਼ਿਸ਼ ਕਰੋ ਕਿ ਆਪਣਾ ਟੈਸਟ ਕਲੀਅਰ ਕਰਨ। ਸ਼ੁਕਰੀਆ ਜੀ, ਸ਼ੁਕਰੀਆ ਗੁਰਿੰਦਰ ਜੀ, ਸ਼ੁਕਰੀਆ। ਆਸ ਕਰਦੇ ਹਾਂ ਤੁਸੀਂ ਤੁਹਾਨੂੰ ਜਿਹੜੇ ਤੁਹਾਡੇ ਸਵਾਲ ਨੇ ਉਹਨਾਂ ਦਾ ਜਵਾਬ ਤੁਹਾਡੇ ਲਈ ਲਾਭਦਾਇਕ ਹੋਏਗਾ। ਹਾਂਜੀ ਇਸ ਤੋਂ ਪਹਿਲਾਂ ਕਿ ਆਪਾਂ ਅੱਗੇ ਤੁਰੀਏ ਬਾਜਵਾ ਸਾਹਿਬ, ਮੇਰੇ ਖਿਆਲ ਨਾਲ ਇੱਕ ਛੋਟੀ ਜੀ ਬ੍ਰੇਕ ਲੈ ਲਈਏ, ਥੋੜ੍ਹਾ ਪਾਣੀ ਧਾਨੀ ਤੁਸੀਂ ਵੀ ਪੀ ਲਓ। ਸੋ ਇੱਕ ਬਿਲਕੁਲ ਛੋਟੀ ਜੀ ਬ੍ਰੇਕ ਜੀ, ਸਾਡੀ ਗੱਲਬਾਤ ਦਾ ਸਿਲਸਿਲਾ ਜਿਹੜਾ ਇਸੇ ਤਰ੍ਹਾਂ ਜਾਰੀ ਰਹੂਗਾ, ਤੁਸੀਂ ਬ੍ਰੇਕ ਤੋਂ ਬਾਅਦ ਆਪਣੀਆਂ ਕਾਲਾਂ ਜਿਹੜੀਆਂ ਇਸੇ ਤਰ੍ਹਾਂ ਕੰਟੀਨਿਊ ਕਰ ਸਕਦੇ ਜੀ। ਇੱਕ ਛੋਟੀ ਜੀ ਬ੍ਰੇਕ ਲੈਂਦੇ ਹਾਂ, ਵਾਪਸ ਤੁਹਾਡੇ ਨਾਲ ਪਾਉਂਦੇ ਹਾਂ ਜੀ ਸਾਂਝ। ਹਾਂਜੀ ਭਾਈ।
ਕੀ ਤੁਸੀਂ ਹੋਮ ਲੋਨ ਜਾਂ ਕਾਰ ਲੋਨ ਲੈਣਾ ਚਾਹੁੰਦੇ ਹੋ? ਹਾਂ। ਪਰਸਨਲ ਜਾਂ ਬਿਜ਼ਨਸ ਲੋਨਸ? ਹਾਂ। ਕੀ ਤੁਸੀਂ ਆਪਣੇ ਬੈਂਕ ਤੋਂ ਤੰਗ ਹੋ ਤੇ ਰੀਫਾਈਨਾਂਸਿੰਗ ਕਰਾਉਣਾ ਚਾਹੁੰਦੇ ਹੋ? ਹਾਂ ਭਈ ਹਾਂ। ਤੇ ਅੱਜ ਹੀ ਵਿਜ਼ਿਟ ਕਰੋ VIC ਫਾਈਨਾਂਸ ਹਫਤੇ, ਜਿੱਥੇ ਤੁਹਾਨੂੰ ਹੋਮ ਲੋਨਸ, ਬਿਜ਼ਨਸ ਜਾਂ ਕਮਰਸ਼ੀਅਲ ਲੋਨਸ, ਪਰਸਨਲ ਲੋਨਸ, ਕਾਰ ਲੋਨਸ, ਟਰੱਕ ਲੋਨਸ, ਰੀਫਾਈਨਾਂਸਿੰਗ ਤੇ SMSF ਲੋਨਸ ਆਸਾਨੀ ਨਾਲ ਮਿਲ ਸਕਦੇ ਨੇ। ਸੋ ਕੰਟੈਕਟ ਅਭਿਸ਼ੇਕ ਸੇਠ, ਮੋਰਟਗੇਜ ਸਪੈਸ਼ਲਿਸਟ। ਨੰਬਰ ਇਜ਼ 0433322666 ਐਂਡ ਜਸਕਿਰਤ ਕੁਮਾਰ, ਲੋਨ ਸਪੈਸ਼ਲਿਸਟ। ਨੰਬਰ ਇਜ਼ 0411673965 ਔਰ ਵਿਜ਼ਿਟ ਔਨ ਵੈਬਸਾਈਟ www.vicfinancehub.com.au। VIC Finance Hub, we make your dreams come true. 21ਵੀਂ ਸਦੀ ਦੇ ਵਿੱਚ ਬਿਜਲੀ ਦੇ ਬਿੱਲਾਂ ਤੋਂ ਪਰੇਸ਼ਾਨੀ? ਇੰਟੈਲੀ ਐਨਰਜੀ ਇਜ਼ ਦਾ ਪਰਫੈਕਟ ਸੋਲੂਸ਼ਨ। ਲੰਬੇ ਤਜਰਬੇ ਤੇ ਇਮਾਨਦਾਰੀ ਦੇ ਨਾਲ ਅਸੀਂ ਕਰਾਂਗੇ ਤੁਹਾਡੀ ਮਦਦ ਸੋਲਰ ਐਨਰਜੀ ਦੇ ਜ਼ਰੀਏ ਬਿਜਲੀ ਦੇ ਬਿੱਲਾਂ ਤੋਂ ਮੁਕਤੀ ਪਾਉਣ ਦੇ ਲਈ। ਸਭ ਤੋਂ ਸਸਤੇ ਰੇਟਸ, ਜੈਨੂਅਨ ਚਾਈਨੀਜ਼ ਤੇ ਜਰਮਨ ਸੋਲਰ ਪੈਨਲਸ ਪਲੱਸ ਸਰਟੀਫਾਈਡ ਇੰਸਟਾਲੇਸ਼ਨਸ। ਛੇਤੀ ਕਰੋ ਸਰਕਾਰੀ ਰਿਬੇਟ ਦਾ ਫਾਇਦਾ ਚੁੱਕਣ ਲਈ। ਕੰਟੈਕਟ ਸਿਮਰਨਜੀਤ 0476527000, 04solar000 ਔਰ ਵਿਜ਼ਿਟ www.intellyenergy.com.au। सोलर पैनल्स लगाओ ते पैसे बचाओ। हेलो सुमन, वीकेंड कैसा रहा? बस यार, सारा वीकेंड इंडियन ग्रोसरी, स्वीट्स और सुपरमार्केट के लिए अलग अलग जगह जाने में निकल जाता है, और ऊपर से पार्किंग प्रॉब्लम। तो लिटिल इंडिया ग्रोसरीज नहीं जाती क्या? लिटिल इंडिया ग्रोसरीज? हाँ, वहाँ पे इंडियन ग्रोसरीज के अलावा फ्रेश स्वीट्स, कॉस्मेटिक्स, फेस्टिवल का सामान, पूजा आइटम्स, DVDs और भी बहुत कुछ है। अच्छा, और ऊपर से मनी ट्रांसफर सर्विस, होम डिलीवरी और फ्री पार्किंग भी, साथ में क्वालिटी सर्विस एट लोएस्ट प्राइस। साउंड्स कूल यार, जल्दी से एड्रेस बता, मैं तो आज ही जाऊंगी। लिटिल इंडिया ग्रोसरीज, शॉप 52, सनशाइन प्लाजा, सनशाइन, नियर LD एंट्रेंस। ओपन 7 डेज 9 AM टू 9 PM। फोन 9954237। ओए आ की मित्रा, गड्डी ते टो ट्रक ते मुड़ी आउंदी आ, की गल होगी? कुछ ना पुछो पाजी, गड्डी दियां ब्रेकां फेल हो गईयां। तेनू ते पहला ही क्या सी, क्वालिफाइड मकैनिक कोलों सर्विस करवाया कर, ते तेनू नंबर भी दिता सी फतेह मकैनिक दा। उन्हां कोलों ही गड्डी टो करवाई आ। जी हाँ, फतेह मकैनिक्स हर तरह दे मेक ते मॉडल दी रिपेयर लई अज ही संपर्क करो। 10 to 15 साल दा तजर्बेकार स्टाफ, VACC दी मैंबरशिप, लॉग बुक सर्विस ते 10 किलोमीटर तक दी फ्री टो सर्विस। 120 मुनरो एवेन्यू, सनशाइन नॉर्थ। फोन नंबर 9364-2880। फतेह मकैनिक दे नाल नाता जोड़ के जिथों मर्जी लियाओ गड्डी मोड़ के। मेलबर्न च दिल लगा या नहीं? दिल तो लाना ही पैना, पर दो चीजा नु बहुत मिस कर दे, एक फैमिली ते दूजा अमृतसरी कुलचा। याद है जदो असि तुहाडे कोल अमृतसर आंदे सी, उदो कुलचा जरूर खांदे सी। देखो जी, फैमिली दी ते गल अलग है, रही गल अमृतसरी कुलचे दी, ओ तुहानू असि इत्थे खवा सकदे। अमृतसरी कुलचा? बिल्कुल जी, साडे सेंट एल्बन्स विच हैगा इंडियोज रेस्टोरेंट, जिदे की अमृतसरी कुलचे पूरे मेलबर्न च मशहूर ने, एकदम अमृतसरी टेस्ट। ओ भी उड़ी चलो, मेरे को इंतजार नहीं होंदा अमृतसर दे कुलचे वास्ते। आजो फिर, हुण तुसी आस्ट्रेलिया दे विच ही अमृतसरी कुलचे दा आनंद माण सकदे हो, ते होर भी बहुत सारीयां पंजाब दीयां फेमस रेसिपीज भी ने। असी तुहाडे घर आके केटरिंग भी करांगे, तुसी बस दियो सानू अपना समान ते असी करांगे कुकिंग तुहाडे घर तुहाडे सामने। ओपनिंग आवर्स हर रोज सवेरे 11 बजे तो रात 10:30 तक। ते फिर अज ही आओ इंडियोज रेस्टोरेंट, 85 मेन रोड वेस्ट, सेंट एल्बन्स, मेलबर्न। कॉन्टैक्ट चरण संधु 9364-1453। ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਹਾਂਜੀ .com.au ਤੇ ਡਾਇਲ ਅਪ ਨੰਬਰ 0208072516 ਤੇ। ਇਹ ਹੈ ਸਾਡੀ ਤੇ ਤੁਹਾਡੀ ਆਵਾਜ਼ ਸਾਂਝੀ, ਸੁਣਦੇ ਰਹੋ ਰੇਡੀਓ ਹਾਂਜੀ। ਹੈਲੋ। ਹਾਂ ਬੀ ਲਾਡੀ, ਕੀ ਬਣਿਆ ਤੇਰੇ ਆਈਲੈਟਸ ਦੇ ਨਤੀਜੇ ਦਾ? ਕੀ ਪੁੱਛਦਾ ਬਾਈ, ਇਸ ਵਾਰ ਫੇਰ 7 ਬੈਂਡ ਨਹੀਂ ਆਏ। ਮੈਨੂੰ ਤਾਂ ਲੱਗਦਾ 7 ਬੈਂਡ ਲੈਣ ਨੂੰ ਮੈਨੂੰ 7 ਜਨਮ ਲੱਗ ਜਾਣੇ ਆ। ਉਹ ਦਿਲ ਛੋਟਾ ਨਾ ਕਰ ਵੀਰ, ਪਰਮਾਤਮਾ ਮਿਹਰ ਕਰੂ। ਨਾਲੇ ਤੂੰ ਸਿੰਘ ਆਇਲਟਸ ਵਾਲਿਆਂ ਕੋਲ ਕਿਉਂ ਨਹੀਂ ਜਾਂਦਾ ਕੋਚਿੰਗ ਲੈਣ? ਸਿੰਘ ਆਇਲਟਸ ਇਹ ਕਿੱਥੇ ਆ? ਸਿੰਘ ਆਇਲਟਸ ਵਰਲਡ ਟ੍ਰੇਡ ਸੈਂਟਰ ਮੈਲਬਰਨ ਸ਼ਹਿਰ ਤੇ ਕਿੰਗ ਸਟਰੀਟ ਡੈਨੀਨੋਂਗ ਵਿਖੇ ਆ। ਤੂੰ ਨੰਬਰ ਨੋਟ ਕਰ ਤੇ ਅੱਜ ਹੀ ਅਪਾਇੰਟਮੈਂਟ ਫਿਕਸ ਕਰ, 0425540030। ਫੋਰ ਫਰਦਰ ਡਿਟੇਲਸ ਕਾਲ ਸਿੰਘ ਆਇਲਟਸ 0425540030।
Yes, you are listening to the only 24/7 on-air Indian radio on 1674 AM. Radio Hanji. Apne vatna di khushbu pardeshan ch kariye sanji. Sunte raho Radio Hanji. Hanji. At RS Chase Lawyers, we deal with all types of sale and purchase of properties and businesses, criminal law including traffic offenses, motor vehicle collisions, insurance matters and family law. Contact RS Chase Lawyers, 464 High Street, North Court. Our website www.rschase.com.au or call us at 9481-6464. RS Chase Lawyers. First impression is the last impression. Te apna impression jamaan le aao Spendless Printing. Printing for business cards, posters, brochures, flyers, t-shirts, pull-up banners and outdoor banners. Te naal hi Spendless Printing to tusi signage da kaam vi karwa sakde ho. Light boxes, reception signs, 3D letter cutouts, shop fronts, warehouse signs, coffee signs, vehicle graphics and A-frames. Lucky and Akash Randhawa's Spendless Printing. Spend less for quality printing. Contact 0430-599-274. हाँ जी, ब्रेक तो बाद वापस स्वागत है जी ਤੁਹਾਡਾ ਪ੍ਰੋਗਰਾਮ ਦੇ ਵਿੱਚ। ਇੱਕ ਕਾਲਰ ਸਾਡੇ ਨਾਲ ਜੁੜੇ ਨੇ। ਸਭ ਤੋਂ ਪਹਿਲਾਂ ਤੇ ਮਾਫੀ ਮੰਗਦੇ ਹਾਂ ਜੀ ਤੁਹਾਡੇ ਲਈ ਲੰਮਾ ਹੋਲਡ ਰੱਖਣ ਦੇ ਲਈ। ਗੁਰਿੰਦਰ ਜੀ, ਇਸ ਟਾਈਮ ਆਨਲਾਈਨ ਤੁਸੀਂ ਔਨ ਏਅਰ ਹੋ, ਤੁਸੀਂ ਸੌਰੀ ਕੀ ਕਹਿਣਾ ਚਾਹੋਗੇ? ਹੈਲੋ ਹੈਲੋ ਹਾਂਜੀ ਭਾਜੀ, ਬਾਜਾ ਜੀ ਸਤਿ ਸ਼੍ਰੀ ਅਕਾਲ। ਭਾਜੀ ਤੁਹਾਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਭਾਜੀ ਮੈਂ ਤੁਹਾਨੂੰ ਥੋੜੀ ਜਿਹੀ ਇਨਫੋਰਮੇਸ਼ਨ ਲੈਣੀ ਸੀ। ਹਾਂਜੀ ਹਾਂਜੀ ਭਾਜੀ ਬੋਲੋ। ਐਕਚੁਅਲੀ ਮੇਰੀ ਵਾਈਫ ਨੇ ਇੰਡੀਆ ਤੋਂ ਐਮਕਾਮ ਕੀਤੀ ਹੋਈ ਆ। ਹਾਂਜੀ ਭਾਜੀ। ਤੇ ਉਸ ਤੋਂ ਬਾਅਦ ਇੱਥੇ ਹੁਣ ਯਾਨੀ ਕਿ ਅਸੀਂ 457 ਤੇ ਵੀਜ਼ੇ ਤੇ ਆ ਤੇ ਨਾਲ ਉਹਨੇ ਆਈਲੈਟਸ ਦੀ ਤਿਆਰੀ ਕੀਤੀ ਤੇ 7 ਹੀ ਚ ਆ ਗਏ ਆ। ਹਾਂਜੀ ਭਾਜੀ। ਤੇ ਉਸ ਤੋਂ ਬਾਅਦ ਹੁਣ ਅਸੀਂ ਸਟੱਡੀ ਐਕਸੈਸ ਕਰਨ ਲਈ ਪਾਈ ਆ ਐਮਕਾਮ। ਹਾਂਜੀ ਭਾਜੀ। ਉਸ ਤੋਂ ਬਾਅਦ ਸਟੱਡੀ ਐਕਸੈਸ ਕਰਨ ਤੋਂ ਬਾਅਦ ਸਾਡੀ ਕੋਈ ਪੀਆਰ ਪੈ ਸਕਦੀ ਹੈ? ਦੱਸ ਸਕਦੀ ਭਾਜੀ ਜੇ ਅਸੀਂ ਬਗੈਰ 457 ਤੋਂ ਭਾਜੀ? ਹਾਂਜੀ ਬਿਲਕੁਲ ਪਾ ਦਈਏ। ਹਾਂਜੀ ਬਿਲਕੁਲ ਪਾ ਸਕਦੇ ਤੁਸੀਂ, ਪੈ ਸਕਦੀ ਜੀ। ਹਾਂਜੀ ਹਾਂਜੀ ਭਾਜੀ ਬਿਲਕੁਲ ਪਾ, ਤੁਸੀਂ ਅਸੈਸਮੈਂਟ ਕਰਾ ਲਈਏ, 7 ਹੀ ਚਾਹੇ ਤੁਹਾਡੇ? ਅੱਛਾ ਹਾਂ, ਅਸੈਸਮੈਂਟ ਤੇ ਅਸੀਂ ਫਾਈਲ ਲਾਈ ਹੋਈ ਆ, ਉਹਦੀ ਵੇਟ ਕਰ ਰਹੇ ਹਾਂ। ਬਿਲਕੁਲ ਕਰ ਸਕਦੇ ਹੋ, ਬਟ ਪਹਿਲਾਂ ਅਸੈਸਮੈਂਟ ਦੀ ਆਊਟਕਮ ਆ ਜੇ, ਤੁਹਾਡੇ 7 ਚ ਆ ਗਿਆ ਬਹੁਤ ਖੁਸ਼ੀ ਦੀ ਗੱਲ ਆ। ਤੇ ਦੇਖਣਾ ਪੈਣਾ ਕਿ ਤੁਹਾਡੀ ਏਜ ਕਿੰਨੀ ਹੈ, ਕਿ ਤੁਹਾਡੇ ਪੁਆਇੰਟ ਬਣ ਰਹੇ ਆ ਕਿ ਨਹੀਂ ਬਣ ਰਹੇ, ਉਹ ਟੋਟਲ ਕਰਨਾ ਪੈਣਾ। 31 ਹਾਂਜੀ, ਮਤਲਬ ਕਿ ਤੁਸੀਂ ਹਜੇ ਮਤਲਬ ਕਿ ਕੰਡੇ 'ਤੇ ਹੀ ਹੋ, ਅਤੇ ਬਿਲਕੁਲ ਪੈ ਸਕਦੀ ਹੈ। ਸਟਰੋਂਗ ਕੇਸ ਹੈ ਤੁਹਾਡਾ, ਬਹੁਤ ਵਧੀਆ ਕੇਸ ਆ। ਅਤੇ ਕੋਈ ਗੱਲ ਨਹੀਂ ਭਾਜੀ, ਐਨੀ ਟਾਈਮ। ਥੈਂਕ ਯੂ ਵੈਰੀ ਮਚ ਭਾਜੀ। ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ ਜੀ। ਮੇਰੇ ਖਿਆਲ ਨਾਲ ਪਹਿਲੀ ਕਾਲ ਹੈ ਜਿਹੜੀ ਬੜੀ ਖੁਸ਼ੀ ਵਾਲੀ ਬਾਜਵਾ ਸਾਹਿਬ ਆਈ ਹੈ। ਇੱਕ ਮੈਸੇਜ ਮੈਂ ਵਾਰ ਵਾਰ ਸ਼ੇਅਰ ਕਰਨੋਂ ਤੁਹਾਡੇ ਨਾਲ ਰਹਿ ਜਾਂਦਾ, ਮੈਨੂੰ ਲੱਗਦਾ ਫਿਰ ਮੈਨੂੰ ਥੋੜ੍ਹੀ ਜਿਹੀ ਬ੍ਰੇਕ ਲੈਣੀ ਪੈਣੀ ਹੈ ਮੈਸੇਜ ਲਈ। ਹਾਂਜੀ, ਔਨ ਏਅਰ ਜੀ, ਤੁਸੀਂ ਇਸ ਟਾਈਮ ਕੀ ਨਾਂ ਤੁਹਾਡਾ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਕਰਮ ਹੈ। ਅਤੇ ਸਤਿ ਸ਼੍ਰੀ ਅਕਾਲ ਰਣਜੋਤ ਭਾਜੀ, ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ ਵਿਕਰਮ। ਹਾਂਜੀ, ਤੁਹਾਡੀ ਕੁਸ਼ਚਨ? ਹਾਂਜੀ ਵੀਰ ਜੀ, ਮੇਰਾ ਨਾ ਬਾਜਵਾ ਸਾਹਿਬ ਨੂੰ ਕੁਸ਼ਚਨ ਸੀਗਾ ਇੱਕ ਜੀ। ਬਾਜਵਾ ਸਾਹਿਬ, ਮੇਰੇ ਨਾ ਸਿਸਟਰ ਆਏ ਹੋਏ ਨੇ ਇੱਥੇ, ਅਤੇ ਮੈਂ ਸਿਟੀਜ਼ਨ ਹਾਂ, ਅਤੇ ਮੇਰੇ ਸਿਸਟਰ ਸਟੂਡੈਂਟ ਵੀਜ਼ੇ 'ਤੇ ਆਏ ਨੇ, ਅਤੇ ਉਹ ਕਰ ਰਹੇ ਨੇ ਮਾਸਟਰ ਆਫ ਅਕਾਊਂਟਿੰਗ ਯੂਨੀ 'ਚ। ਉਹ ਉਹਨਾਂ ਨੇ ਪਹਿਲਾ ਸਮੈਸਟਰ ਕਰ ਲਿਆ ਜੀ ਖਤਮ, ਅਤੇ ਉਹ ਜਿਸ ਤਰ੍ਹਾਂ ਤੁਹਾਨੂੰ ਪਤਾ ਥੋੜ੍ਹਾ ਪਹਿਲਾਂ ਤੋਂ ਪ੍ਰੀ ਪਲੈਨ ਹੋਣਾ ਪੈਂਦਾ ਜੀ ਇੱਥੇ। ਮੈਂ ਕੁਸ਼ਚਨ ਮੇਰਾ ਇਹ ਸੀਗਾ ਕਿ ਉਹਨਾਂ ਦੀ ਪੀ ਆਰ ਵਾਸਤੇ ਆਪਾਂ ਨੂੰ ਮਤਲਬ ਇਨੀਸ਼ੀਅਲੀ ਸਟੈਪ ਜਿੱਦਾਂ ਅਜੇ ਉਹਨਾਂ ਨੇ ਪਹਿਲਾ ਸਮੈਸਟਰ ਕੀਤਾ, ਤੇ ਸਾਨੂੰ ਕੀ ਤਿਆਰੀ ਕਰਨੀ ਚਾਹੀਦੀ ਉਹਨਾਂ ਦੀ ਪੀ ਆਰ ਵਾਸਤੇ? ਭਾਜੀ, ਕੋਸ਼ਿਸ਼ ਕਰੋ ਕਿ ਮੇਨ ਆਈਲੈਟਸ ਦੀ ਤਿਆਰੀ ਨਾਲ ਨਾਲ ਕਰੀ ਜਾਣ, ਠੀਕ ਹੈ? ਕਿਉਂਕਿ ਤੁਸੀਂ ਇੱਥੇ ਪੀ ਆਰ ਹੋ, ਉਹਨਾਂ ਦੇ ਕਾਫੀ ਉਹਨਾਂ ਦੇ ਪੋਸੀਬਿਲਿਟੀ ਵੱਧ ਜਾਣਗੇ ਪੀ ਆਰ ਹੋਣ ਦੀ। ਬਸ ਇੰਨੀ ਹੈ ਕਿ ਜਿਹੜੀ ਅਕਾਊਂਟਿੰਗ ਆ ਉਹ ਲਿਸਟ 'ਚੋਂ ਨਾ ਨਿਕਲੇ, ਕਿਉਂਕਿ ਉਹਦੀ ਜਿਹੜੀ ਰਿਡਿਊਸ ਕਰੀ ਜਾਂਦੀ ਹੈ ਸੀਟਾਂ ਸਾਲ ਬਾਏ ਸਾਲ। ਤੁਹਾਨੂੰ ਪਿਛਲੀ ਵਾਰ ਵੀ ਦੱਸਿਆ ਸੀਗਾ, ਹੁਣ ਉਹਦੀ ਸੀਟਾਂ 2525 ਰਹਿ ਗਈਆਂ ਸਿਰਫ, ਅਤੇ ਆਪਣੀ ਆਈਲੈਟਸ ਕਰਨ, ਅਤੇ ਹੋ ਸਕੇ ਉੱਦਾਂ ਦੇ ਉਹਦੀ ਇੰਨੀ ਕੁ ਮੈਂਡੇਟਰੀ ਨਹੀਂ ਹੈਗੀ, ਹੋ ਸਕੇ ਤਾਂ ਨਾਲ ਨਾਲ ਇਸ ਕੰਮ ਨੂੰ ਸਿੱਖਣ, ਕਿਤੇ ਕੰਮ ਕਰਨ 20 ਘੰਟੇ ਹਿਸਾਬ ਨਾਲ। ਅਤੇ ਮੇਨ ਆਈਲੈਟਸ ਹੀ ਆ, ਆਈਲੈਟਸ ਦੀ ਤਿਆਰੀ ਨਾਲ ਨਾਲ ਜ਼ਰੂਰ ਕਰਨ। ਆਈਲੈਟਸ ਬਾਜਵਾ ਸਾਹਿਬ, ਇਹਨਾਂ ਨੂੰ ਓਵਰਆਲ ਅਤੇ ਇੰਡੀਵਿਜੁਅਲ ਕਿੰਨੇ ਚਾਹੀਦੇ ਹੋਣਗੇ ਜੀ?
ਪਰ ਇਹ 7 ਇੰਚ ਲੈ ਕੇ ਹਨ ਜਾਂ ਜ਼ਰੂਰੀ ਨਹੀਂ ਆਈਲੈਟਸ ਆ, ਹੁਣ ਤਾਂ ਆਪਸ਼ਨਾਂ ਬਹੁਤ ਆ ਗਈਆਂ, ਤੁਸੀਂ ਪੀਟੀ ਕਰ ਸਕਦੇ ਹੋ, ਟੋਫਲ ਵੀ ਆ ਗਿਆ ਇੰਟਰਨੈਟ ਬੇਸ, ਅਤੇ ਕਾਫੀ ਆਪਸ਼ਨਾਂ ਵਾ, ਤੁਸੀਂ ਸਾਰਿਆਂ ਟਰਾਈ ਕਰੋ, ਜਿਹਦੇ ਵਿੱਚ ਤੁਹਾਡੇ ਕਾਮਯਾਬੀ ਮਿਲਦੀ ਹੈ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ। ਠੀਕ ਹੈ ਬਾਜਵਾ ਸਾਹਿਬ, ਜਿਹੜੇ ਤੁਸੀਂ 7 ਕਹੇ ਆ, ਉਹ 7 ਓਵਰਆਲ ਜਾਂ 7 ਈਚ ਵੀ ਹੋਣੇ ਚਾਹੀਦੇ? ਭਾਜੀ 7 ਈਚ ਆਉਣੇ ਚਾਹੀਦੇ। ਠੀਕ ਹੈ ਜੀ, ਤੇ ਇੱਕ ਕੁਐਸਚਨ ਸੀਗਾ ਲਾਸਟ, ਇਹਨਾਂ ਨੂੰ ਮੇਰਾ ਮਤਲਬ ਮੈਂ ਜਿਸ ਤਰ੍ਹਾਂ ਮੇਰੇ ਪੀਆਰ ਹੋਣ ਦਾ ਕੋਈ ਇਹਨਾਂ ਨੂੰ ਪਲੱਸ ਪੁਆਇੰਟ ਮਿਲ ਸਕਦਾ ਜੀ? ਭਾਜੀ ਮਿਲ ਸਕਦਾ, ਕਿਉਂ ਨਹੀਂ ਮਿਲ ਸਕਦਾ, ਅਗਰ ਇਹ ਕੱਲ੍ਹ ਨੂੰ ਜਾਂਦੇ ਆ ਆਪਣਾ 489 ਵੀਜ਼ਾ 'ਤੇ ਜਾਂਦੇ ਆ, ਤਾਂ ਇਹਨਾਂ ਨੂੰ ਤੁਹਾਡਾ ਮਿਲ ਸਕਦਾ, ਪੋਸੀਬਿਲਿਟੀ ਹੈਗੀ ਬਹੁਤ ਜ਼ਿਆਦਾ। ਕਹਿੰਦਾ ਮਤਲਬ ਅਗਰ ਇਹ 7 ਇੰਚ ਲੈ ਲੈਂਦੇ ਆ, ਉਸ ਟਾਈਮ ਤੱਕ ਤੁਹਾਡੀ ਅਕਾਊਂਟਿੰਗ ਨਹੀਂ ਨਿਕਲਦੀ ਲਿਸਟ ਵਿੱਚੋਂ, ਅਤੇ ਚਾਂਸਿਸ ਬਹੁਤ ਸਟਰੋਂਗ ਆ ਕਿ ਇਹਨਾਂ ਨੂੰ ਭਾਵੇਂ ਡਾਇਰੈਕਟਲੀ ਭਾਵੇਂ ਇਨਡਾਇਰੈਕਟਲੀ ਪੀ ਆਰ ਮਿਲੂਗੀ। ਠੀਕ ਹੈ ਭਾਅ ਜੀ, ਸ਼ੁਕਰੀਆ ਵਿਕਰਮ, ਠੀਕ ਹੈ ਭਾਅ ਜੀ, ਬਹੁਤ ਬਹੁਤ ਧੰਨਵਾਦ, ਥੈਂਕ ਯੂ ਭਾਅ ਜੀ, ਸ਼ੁਕਰੀਆ ਜੀ, ਸ਼ੁਕਰੀਆ। ਹਾਂਜੀ, ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ ਬਾਜਵਾ ਸਾਹਿਬ, ਮੇਰੀ ਬੇਨਤੀ ਹੈ ਜੀ, ਕਾਲ ਤੁਹਾਡੀ ਡਰੋਪ ਹੋ ਗਈ, ਆਪਾਂ ਨੈਕਸਟ ਕਾਲਰ ਜਿਹੜੇ ਨੇ ਉਹਨਾਂ ਦੇ ਨਾਲ ਥੋੜ੍ਹਾ ਸੰਪਰਕ ਬਣਾਉਂਦੇ ਹਾਂ, ਮੇਰੀ ਬੇਨਤੀ ਹੈ ਤੁਸੀਂ ਦੁਬਾਰਾ ਤੋਂ ਕਾਲ ਕਰ ਸਕਦੇ ਹੋ। ਬਾਜਵਾ ਸਾਹਿਬ, ਹਰਦੀਪ ਜੀ ਦਾ ਮੈਸੇਜ ਆ, ਇਹਨਾਂ ਨੇ ਡਿਪਲੋਮਾ ਕੀਤਾ ਜੀ, ਸੋ ਹਾਂਜੀ ਤੁਸੀਂ ਇਸ ਟਾਈਮ ਆਉਂਦੇ ਰਹੋ ਜੀ ਵੀਰ ਜੀ, ਜੇਕਰ 2 ਮਿੰਟ ਤੁਸੀਂ ਹੋਲਡ ਰੱਖੋ ਅਤੇ ਆਪਾਂ ਇੱਕ ਮੈਸੇਜ, ਕਾਫੀ ਦੇਰ ਤੋਂ ਸਾਡੇ ਵੀਰ ਦਾ ਰਿਹਾ, ਹਰਦੀਪ ਜੀ ਦਾ ਮੈਸੇਜ ਆ ਬਾਜਵਾ ਸਾਹਿਬ, ਇਹਨਾਂ ਨੇ ਡਿਪਲੋਮਾ ਕੀਤਾ ਇਲੈਕਟ੍ਰੋਨਿਕਸ ਐਂਡ ਕਮਰਸ ਇੰਜੀਨੀਅਰਿੰਗ, ਅਤੇ ਲਾਸਟ ਮੰਥ ਹੀ ਇਹ ਕਹਿੰਦੇ ਨੇ ਮੈਂ ਇਹ ਕੰਪਲੀਟ ਕੀਤਾ, ਅਤੇ 6 ਬੈਂਡ ਇਹਨਾਂ ਕੋਲ ਓਵਰਆਲ ਹੈਗੇ ਨੇ। ਕੁਐਸਚਨ ਇਹਨਾਂ ਦਾ ਇਹ ਆ ਕਿ ਕੀ ਇਹ ਕਹਿੰਦੇ ਨੇ ਮੈਂ TR ਅਪਲਾਈ ਕਰ ਸਕਦਾ, ਐਕਸਪੀਰੀਅੰਸ ਇਹਨਾਂ ਕੋਲ ਨਹੀਂ ਹੈਗਾ। ਭਾਜੀ ਪਿੰਨਾਂ ਨੂੰ, ਇਹਨਾਂ ਨੂੰ ਐਕਸਪੀਰੀਅੰਸ ਚਾਹੀਦਾ ਹੈਗਾ, ਡੈਫੀਨੇਟਲੀ ਚਾਹੀਦਾ ਹੈਗਾ, ਇਹਨਾਂ ਨੇ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਕੀਤਾ ਹੋਣਾ ਡਿਪਲੋਮਾ, ਅਤੇ ਇਹਨਾਂ ਨੂੰ ਕਹੋ ਕਿ ਪਹਿਲਾਂ ਐਕਸਪੀਰੀਅੰਸ ਲਵੇ, ਅਤੇ ਉਸ ਤੋਂ ਬਾਅਦ ਇਹਨੂੰ TR ਦੇ ਥਰੂ ਹੀ ਜਾਣਗੇ ਵੀ ਜੀ, ਅਤੇ ਉਹ ਮੈਂਡੇਟਰੀ ਆ, ਉਸ ਤੋਂ ਬਿਨਾਂ ਇਹਨਾਂ ਦੀ TR ਔਖੀ ਆ ਪੈਣੀ ਜੀ। ਸ਼ੁਕਰੀਆ ਜੀ ਹਰਦੀਪ ਜੀ, ਆਸ ਕਰਦੇ ਹਾਂ ਜਿਹੜੀ ਇਨਫੋਰਮੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਗਈ ਹੋਏਗੀ। ਹਾਂਜੀ, ਤੁਸੀਂ ਆਉਣ ਰਹੇ ਹੋ ਜੀ ਇਸ ਟਾਈਮ, ਕੀ ਨਾਂ ਤੁਹਾਡਾ? ਕੋਸ਼ਿਸ਼ ਕੀਤੀ ਹੈ ਕਿ ਮੈਕਸੀਮਮ ਦੇ ਆਪਾਂ ਜਵਾਬ ਦਿੱਤਾ, ਕੋਈ ਇੱਕ ਅੱਧਾ ਰਹਿ ਗਿਆ ਤਾਂ ਹੁਣ ਪੁੱਛ ਸਕਦਾ, ਬਿਲਕੁਲ। ਹਾਂਜੀ ਭਾਜੀ, ਹਾਂਜੀ, ਹਾਂਜੀ ਭਾਜੀ, ਤੇ ਉਹ ਮੈਂ ਤੁਹਾਨੂੰ ਈਮੇਲ ਵਗੈਰਾ ਕਰਤੀ ਸੀ, ਤੇ ਤੁਸੀਂ ਦੇਖ ਲਿਆਉਣੀਆਂ, ਤੇ ਉਹ ਦੱਸ ਦਿਓ ਮੈਨੂੰ ਵੀ ਕੀ ਬਣਦਾ ਗਾ ਉਹਦਾ ਸੋਲੂਸ਼ਨ, ਕੀ ਤੁਹਾਡਾ ਭਾਈ ਕੁਐਸਚਨ ਪੁੱਛਿਆ ਮੈਨੂੰ ਫਿਰ, ਕਿਉਂਕਿ ਰਜਿੰਦਰ ਵੀ ਬਹੁਤ ਹਨ। ਕਿਤਾਬ ਹੀ ਮੇਰਾ ਉਹ ਹੀ ਮੈਡੀਕਲ ਵੀਜ਼ਾ ਪਾਇਆ ਸੀ ਤੇ ਉਹ ਰਿਫਿਊਜ਼ ਕਰਤਾ ਸੀ, ਤੇ ਹੁਣ MRT ਪਾਈ ਗਿਆ ਮੈਨੇ। ਹਾਂਜੀ ਭਾਜੀ, ਤੇ ਮੈਂ ਵਿਜ਼ਿਟਿੰਗ ਵੀਜ਼ਾ ਇੱਥੇ ਆਉਂਗਾ, ਤੇ ਮੈਂ ਜਦੋਂ ਕੋਈ ਠੀਕ ਵਗੈਰਾ ਹੋ ਗਿਆ ਉਦੋਂ ਮੈਂ ਕੋਈ ਵੀਜ਼ਾ ਪਾ ਸਕਦਾ ਇੱਥੇ ਰਹਿ ਕੇ ਜਾਂ ਨਹੀਂ ਪਾ ਸਕਦਾ? ਭਾਅ ਜੀ, ਅਗਰ ਤੁਹਾਡਾ ਮੈਡੀਕਲ ਵੀਜ਼ਾ ਗ੍ਰਾਂਟ ਹੁੰਦਾ ਤਾਂ ਤੁਹਾਡੀ ਪੋਸੀਬਿਲਿਟੀ ਹੋ ਸਕਦੀ ਹੈ, ਅਗਰ ਨਹੀਂ ਹੁੰਦਾ, ਕਿਉਂਕਿ ਮੈਨੂੰ ਤੁਸੀਂ ਲਾਸਟ ਟਾਈਮ ਦੱਸਿਆ ਸੀਗਾ ਕਿ ਤੁਸੀਂ ਬਿਜ਼ਨਿੰਗ ਵੀਜ਼ਾ ਈ 'ਤੇ ਹੋ, ਅਤੇ ਉਹਦੇ ਵਿੱਚ ਪੋਸੀਬਿਲਿਟੀ ਘੱਟ ਆ ਕੋਈ ਵੀਜ਼ਾ ਲੌਂਚ ਕਰਨ ਵਾਸਤੇ, ਤੁਸੀਂ ਜਾਂ ਤਾਂ ਜਾ ਸਕਦੇ ਹੋ, ਲੇਕਿਨ ਉਹਦੇ ਵਾਸਤੇ ਵੀ ਤੁਹਾਡੇ ਕੋਲ ਸਟਰੋਂਗ ਰੀਜ਼ਨ ਹੋਣਾ ਚਾਹੀਦਾ ਪ੍ਰੋਟੈਕਸ਼ਨ ਵੀਜ਼ਾ ਪਾਉਣ ਵਾਸਤੇ ਵੀ, ਇਹ ਨਹੀਂ ਕਿ ਤੁਸੀਂ ਉੱਦਾਂ ਹੀ ਪਾ ਦਿਓ, ਅਤੇ ਤੁਹਾਡਾ ਉਹ ਵੀਜ਼ਾ ਗ੍ਰਾਂਟ, ਤੁਹਾਡੀ MRT ਗ੍ਰਾਂਟ ਹੋਣੀ ਬਹੁਤ ਜ਼ਰੂਰੀ ਹੈ ਫਿਲਹਾਲ ਦੀ ਘੜੀ, ਅਗਰ ਉਹ ਹੁੰਦੀ ਹੈ। ਕਹਿੰਦੇ ਸੀ, ਕਹਿੰਦੇ ਵੀ 100% ਤੇਰੇ ਫੇਵਰ 'ਚ ਹੀ ਹੋਏਗਾ, ਕਿਉਂਕਿ ਜੋ ਡਾਕਟਰ ਦੀ ਰਿਪੋਰਟ ਹੈ ਜੀ ਉਹਦੇ ਅਕੋਰਡਿੰਗ। ਹਾਂਜੀ, ਹੋ ਸਕਦਾ ਕਿ ਤੁਹਾਡੀ ਡਾਕਟਰ ਰਿਪੋਰਟ ਸਟਰੋਂਗ ਹੋਵੇ, ਮੈਨੂੰ, ਮੈਂ ਹੁਣ ਤੁਹਾਡਾ ਕੇਸ ਨਹੀਂ ਸਟੱਡੀ ਕੀਤਾ ਹੈਗਾ, ਅਤੇ ਮੈਂ ਉਹ ਲਈ ਮਾਫੀ ਮੰਗਦਾ, ਮੈਂ ਅੱਜ ਜਾ ਕੇ ਰਾਤੀ ਕਰਕੇ ਤੁਹਾਨੂੰ ਜ਼ਰੂਰ ਡੈਫੀਨੇਟਲੀ ਭੇਜੂੰਗਾ, ਜਾਂ ਤੁਸੀਂ ਮੈਨੂੰ ਇੱਕ ਈਮੇਲ ਦੁਆਰਾ ਉਹਨੂੰ ਦੁਬਾਰਾ ਫਿਰ ਸੈਂਡ ਕਰ ਦਿਓ, ਕਿਉਂਕਿ ਉਹ ਥੱਲੇ ਚੱਲ ਗਈ ਹੋਣੀ ਕਾਫੀ, ਅਤੇ ਉਹਨੂੰ ਮੈਂ ਕੱਲ੍ਹ ਸਵੇਰੇ ਤੁਹਾਨੂੰ 9 ਜਾਂ 10 ਵਜੇ ਤੱਕ ਤੁਹਾਨੂੰ ਜਵਾਬ ਜ਼ਰੂਰ ਦਊਂਗਾ, ਅਤੇ ਕੋਸ਼ਿਸ਼ ਕਰੋ ਜਿਹੜੀ ਈਮੇਲ ਮੈਨੂੰ ਭੇਜੋਗੇ ਉਹ 'ਚ ਆਪਣਾ ਨੰਬਰ ਜ਼ਰੂਰ ਛੱਡਿਓ। ਠੀਕ ਹੈ, ਠੀਕ ਹੈ ਜੀ, ਸ਼ੁਕਰੀਆ ਜੀ, ਸ਼ੁਕਰੀਆ ਰਜਿੰਦਰ ਜੀ ਤੁਹਾਡਾ ਕਾਲ ਕਰਨ ਦੇ ਲਈ। ਹਾਂਜੀ ਬਾਜਵਾ ਸਾਹਿਬ, ਇੱਕ ਹੋਰ ਮੈਸੇਜ ਹੈ ਇੱਥੇ ਸਾਡੇ ਵੀਰ ਦਾ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਿਆਉਂਦੇ ਨੇ, ਇਹ ਕਹਿੰਦੇ ਨੇ ਮੈਂ ਆਈ ਸਬਮਿਟਿਡ ਮਾਈ EOI ਨਿਊ ਸਾਊਥ ਵੇਲ ਸਟੇਟ ਸਪੋਂਸਰ 190 ਇਨ ਮੰਥ ਆਫ ਮਈ, ਐਕਸਟਰਨਲ ਆਡੀਟਰ ਓਕੂਪੇਸ਼ਨ ਵਿਦ 55+5 points ਔਨ ਦਾ ਬੇਸਿਸ ਆਫ ਓਵਰਆਲ ਸਟੱਡੀਜ਼, ਬਟ ਟਿਲ ਡੇਟ ਆਈ ਹੈਵ ਨੋਟ ਯੈਟ ਰਿਸੀਵਡ ਇਨਵੀਟੇਸ਼ਨ, ਵਟ ਆਰ ਦਾ ਰੀਜ਼ਨਸ ਬਿਹਾਈਂਡ ਨੋਟ ਗੈਟਿੰਗ ਇਨਵੀਟੇਸ਼ਨ ਬਟ ਓਕੂਪੇਸ਼ਨ ਅਕਾਊਂਟੈਂਟ ਵਿਦ ਸੇਮ ਪੁਆਇੰਟਸ ਗੋਟ ਇਨਵੀਟੇਸ਼ਨ, ਪਲੀਜ਼ ਪੁੱਟ ਲਾਈਟ ਔਨ ਦਿਸ ਐਂਡ ਸੁਜੈਸਟ ਵਟ ਦੈਟ ਹਾਓ ਕੈਨ ਵੀ ਗੈਟ ਇਨਵੀਟੇਸ਼ਨ ਔਰ ਐਨੀ ਅਦਰ ਅਲਟਰਨੇਟਿਵ ਟੂ
ਇਨਕਰੀਜ਼ ਪੁਆਇੰਟਸ ਸ਼ਰਨ ਜੀ ਨੇ ਮੈਸੇਜ ਇਹਨਾਂ ਨੇ ਨਿਊ ਸਾਊਥ ਵੇਲਜ਼ ਕੀਤੀ ਹੈ ਨਾ ਹਾਂਜੀ ਨਿਊ ਸਾਊਥ ਵੇਲਜ਼ ਭਾਈ ਇਹ ਅੱਜ ਹੀ ਹੁਣੇ ਨਿਊਜ਼ ਆਈ ਹੈ ਹਜੇ ਜਸਟ ਮੈਨੂੰ ਲੱਗਦਾ ਕਿ 3-4 ਘੰਟੇ ਪਹਿਲਾਂ ਸਾਡੇ ਕੋਲ ਨਿਊਜ਼ ਪਹੁੰਚੀ ਹੈ ਨਿਊ ਸਾਊਥ ਵੇਲਜ਼ ਦੀ ਉਹਨਾਂ ਨੇ ਕਿਹਾ ਕਿ ਅਸੀਂ ਜਿਨ੍ਹਾਂ ਦੇ ਨੰਬਰ ਜ਼ਿਆਦਾ ਪਾਉਂਦੇ ਈਓਏ ਦੇ ਵਿੱਚ ਜੀ ਜਿਨ੍ਹਾਂ ਦੇ ਕਿਉਂਕਿ ਕਈਆਂ ਦੇ 70 ਵੀ ਬਣ ਰਹੇ 75 ਵੀ ਬਣ ਰਹੇ ਆ ਅਸੀਂ ਪਹਿਲਾਂ ਉਹਨਾਂ ਨੂੰ ਪ੍ਰਿਓਰਟੀ ਦੇਵਾਂਗੇ ਇਹ ਮੈਂ 4 ਵਜੇ ਪੜ੍ਹੀ ਸੀ ਖਬਰ 4 ਵਜੇ ਮੇਰੇ ਕੋਲ ਪਹੁੰਚੀ ਸੀਗੀ ਜੀ ਅਤੇ ਉਹਨਾਂ ਨੇ ਨਾਲੇ ਇਹ ਵੀ ਲਿਖਿਆ ਸੀਗਾ ਕਿ ਜਿਹੜਾ ਪ੍ਰਾਇਮਰੀ ਸਕੂਲ ਟੀਚਰ ਆ ਜਾਂ ਆਰਕੀਟੈਕਚਰ ਫਾਰਮਿਸਟ ਆ ਇਹਨਾਂ ਨੂੰ ਉਹ ਫਿਲਹਾਲ 6 ਮਹੀਨੇ ਤੱਕ ਕੋਈ ਇਨਵੀਟੇਸ਼ਨ ਨਹੀਂ ਭੇਜਣਗੇ ਜੀ ਅਤੇ ਨਾ ਟ੍ਰੇਡ ਸੀ ਅਤੇ ਪਲੱਸ ਉਹਨਾਂ ਨੇ ਇਹ ਵੀ ਲਿਖਿਆ ਕਿ ਜਿਹੜੇ ਹਾਈਲੀ ਨੰਬਰ ਆ ਪਹਿਲਾਂ ਉਹਨਾਂ ਨੂੰ ਭੇਜਾਂਗੇ ਅਗਰ ਉੱਚੋਂ ਬਚਦੇ ਆ ਕੁਛ ਅਗਰ ਕੋਈ ਮਤਲਬ ਕਿ ਉਹ ਹਾਇਰ ਲੈਵਲ ਵਾਲੇ ਖਤਮ ਹੋ ਜਾਂਦੇ ਆ ਜੀ ਦੈਨ ਉਹ ਕਿਉਂਕਿ ਹੁਣ ਇਹਨਾਂ ਦੇ 60 ਨੰਬਰ ਆ ਆਲ ਟੁਗੈਦਰ ਜੀ ਪੁਆਇੰਟ ਆ ਅਤੇ ਮੈਨੂੰ ਲੱਗਦਾ ਕਿ ਉਹ ਪਹਿਲਾਂ ਇਹਨਾਂ ਦੇ ਉੱਪਰ ਵਾਲੇ ਜਿਹੜੇ ਬੈਠੇ ਆ ਉਹਨਾਂ ਨੂੰ ਸੈਂਡ ਕਰਨਗੇ ਜੀ ਅਤੇ ਇਹਨਾਂ ਦਾ ਨੰਬਰ ਅਗਰ ਉੱਥੋਂ ਕੁਝ ਬਚਦਾ ਤਾਂ ਮੈਂ ਇਹਨਾਂ ਨੂੰ ਇਹੀ ਸੁਜੈਸ਼ਨ ਕਰੂੰਗਾ ਤੁਸੀਂ ਅਲਟਰਨੇਟ ਹੋਰ ਵੀ ਵੇ ਆਊਟ ਲੱਭਣੇ ਸ਼ੁਰੂ ਕਰ ਦਿਓ ਸਾਈਡ ਬਾਈ ਸਾਈਡ ਅਗਰ ਉਹ ਆ ਜਾਂਦਾ ਬੈਸਟ ਆ ਬਟ ਨਾਲ ਨਾਲ ਤੁਸੀਂ ਦੂਜੇ ਵੇ ਆਊਟ ਨੂੰ ਵੀ ਆਪਣੇ ਹੱਥ 'ਚ ਰੱਖੋ ਹੱਥ 'ਚ ਰੱਖੋ ਜੀ ਹਾਂਜੀ ਤੁਸੀਂ ਇਸ ਟਾਈਮ ਆਨ ਏਅਰ ਹੋ ਜੀ ਕੀ ਨਾਮ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਮੈਂ ਕਰਨ ਬੋਲ ਰਿਹਾ ਜਿਲੋਂਗ ਤੋਂ ਹਾਂਜੀ ਸਤਿ ਸ਼੍ਰੀ ਅਕਾਲ ਕਰਨ ਜੀ ਸਤਿ ਸ਼੍ਰੀ ਅਕਾਲ ਕਰਨ ਹਾਂਜੀ ਭਾਜੀ ਹਾਂਜੀ ਬਾਜਾ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਭਾਈ ਬਿਲਕੁਲ ਵਧੀਆ ਤੁਸੀਂ ਸੁਣਾਓ ਅੱਛਾ ਭਾਜੀ ਮੈਂ ਇੰਡੀਆ ਤੋਂ ਕੋਈ ਸਾਲ ਪਹਿਲਾਂ ਆਇਆ ਇੱਥੇ ਹਾਂਜੀ ਭਾਜੀ ਤੇ ਮੈਂ ਅਕਾਊਂਟਿੰਗ ਕਰ ਰਿਹਾ ਆ ਹਾਂਜੀ ਭਾਜੀ ਭਾਈ ਵੀ ਭਾਜੀ ਮੈਨੂੰ ਰੀਸੈਂਟਲੀ ਪਤਾ ਲੱਗਿਆ ਕਿ ਜਿਹੜੇ ਅਸੈਸਮੈਂਟ ਹੋਣ ਲੱਗ ਪਈ ਆ ਕ੍ਰੈਡਿਟ ਜਿਹੜੇ ਸਬਜੈਕਟਾਂ ਤੋਂ ਮਿਲਣ ਲੱਗ ਪਈ ਆ ਓਵਰਸੀਜ਼ ਦੀ ਹੁਣ ਅੱਜ ਕੱਲ੍ਹ ਮਿਲਦੀ ਪਈ ਆ ਭਾਜੀ ਮਿਲਦੀ ਜ਼ਰੂਰ ਪਈ ਹੈ ਲੇਕਿਨ ਮੈਂ ਸੁਜੈਸਟ ਕਰੂੰਗਾ ਕਿ ਉਹਦੇ ਥਰੂ ਨਾ ਜਾਓ ਤੁਹਾਨੂੰ ਅਗਰ ਤੁਸੀਂ ਮੈਨੂੰ ਈਮੇਲ ਸੈਂਡ ਕਰੋਗੇ ਤੁਹਾਨੂੰ ਮੈਂ ਕਿਵੇਂ ਫਾਰਮੂਲਾ ਭੇਜੂੰਗਾ ਉਹਦੇ ਅਕੋਰਡਿੰਗ ਤੁਸੀਂ ਓਨੀ ਹੀ ਕ੍ਰੈਡਿਟ ਟ੍ਰਾਂਸਫਰ ਲੈ ਸਕਦੇ ਹੋ ਅਤੇ ਹਾਂਜੀ ਅਤੇ ਮੈਂ ਸਾਰਿਆਂ ਨੂੰ ਸੁਜੈਸਟ ਕਰਦਾ ਕਿ ਅਗਰ ਤੁਹਾਡਾ ਮੋਟਿਵ ਹੈਗਾ ਕਿ ਤੁਸੀਂ ਫਿਊਚਰ 'ਚ ਪੀਆਰ ਲੈਣੀ ਹੈ ਅਤੇ ਕ੍ਰੈਡਿਟ ਹਾਂਜੀ ਕ੍ਰੈਡਿਟ ਟ੍ਰਾਂਸਫਰ ਨੂੰ ਥੋੜ੍ਹਾ ਇਗਨੋਰ ਕਰੋ ਅਤੇ ਆਪਣੀ ਫੁੱਲ ਸਟੱਡੀ ਕਰੋ ਅਤੇ ਕ੍ਰੈਡਿਟ ਟ੍ਰਾਂਸਫਰ ਤਾਂ ਮਿਲ ਸਕਦੀ ਹੈ ਕਿਉਂਕਿ ਇੰਡੀਆ 'ਚ ਜਿਹੜੇ ਲੋਕਾਂ ਨੇ ਮਾਸਟਰ ਆਫ ਅਕਾਊਂਟਿੰਗ ਕੀਤੀ ਆ ਉਹਨਾਂ ਨੂੰ ਬਹੁਤ ਜ਼ਿਆਦਾ ਕ੍ਰੈਡਿਟ ਟ੍ਰਾਂਸਫਰ ਮਿਲ ਜਾਂਦੀ ਹੈ ਉਹ ਸਟਿਲ ਇੱਥੇ ਆ ਕੇ ਫਿਰ ਮਾਸਟਰ ਆਫ ਅਕਾਊਂਟਿੰਗ ਕਰ ਰਹੇ ਅੱਗੇ ਅਤੇ ਮੈਂ ਇਹੀ ਸੁਜੈਸਟ ਕਰੂੰਗਾ ਥੋੜ੍ਹਾ ਜਿਹਾ ਨੂੰ ਅਗਰ ਐਜ਼ ਅ ਪਾਰਟ ਆਫ ਸਟੱਡੀ ਲੈਣਾ ਚਾਹੁੰਦੇ ਹੋ ਕਿ ਹਾਂਜੀ ਮੈਂ ਸਟੱਡੀ ਕਰਕੇ ਵਾਪਸ ਚੱਲ ਜਾਣਾ ਹੈਗਾ ਤਾਂ ਫਿਰ ਤਾਂ ਕੋਈ ਚੱਕਰ ਨਹੀਂ ਹੈ ਤੁਸੀਂ ਲਓ ਕਿਉਂਕਿ ਤੁਹਾਡੀ ਪੜ੍ਹਾਈ ਜਲਦੀ ਖਤਮ ਹੋਊਗੀ ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਸਟੱਡੀ ਤੋਂ ਬਾਅਦ ਉਹਨੂੰ ਆਪਣਾ ਪੀ ਆਰ ਦੇ ਵਿੱਚ ਕਨਵਰਟ ਕਰਾਂ ਅਤੇ ਤੁਸੀਂ ਇਹਨੂੰ ਇਗਨੋਰ ਹੀ ਕਰੋ ਤਾਂ ਬੈਟਰ ਆ ਓਕੇ ਸਰ ਓਕੇ ਥੈਂਕ ਯੂ ਭਾਜੀ ਹਾਂਜੀ ਭਾਜੀ ਇੱਕ ਹੋਰ ਥੋੜੀ ਜਿਹੀ ਗੱਲ ਥੋੜੀ ਸੋਰੀ ਤੁਹਾਡਾ ਟਾਈਮ ਲੈ ਰਿਹਾ ਨਹੀਂ ਨਹੀਂ ਭਾਜੀ ਬੋਲੋ ਹਾਂਜੀ ਭਾਜੀ ਇਦਾਂ ਹੈ ਕਿ ਉਹ ਮੇਰੀ ਨਹੀਂ ਭਾਜੀ ਮੇਰੇ ਫਰੈਂਡ ਦੀ ਮੈਂ ਗੱਲ ਕਰਨਾ ਚਾਹੁੰਦਾ ਹਾਂਜੀ ਹਾਂਜੀ ਭਾਜੀ ਭਾਜੀ ਮੇਰੇ ਫਰੈਂਡ ਦੇ ਮਦਰ ਇੰਡੀਆ ਚ ਆ ਹਾਂਜੀ ਭਾਜੀ ਉਹ ਉਹਨਾਂ ਨੂੰ ਪਰ ਪੈਰਾਲਾਈਜ਼ ਹੈਗਾ ਆ ਹਾਂਜੀ ਭਾਜੀ ਤੇ ਉਹ ਉਹਨਾਂ ਨੂੰ ਇੱਥੇ ਬੁਲਾਉਣਾ ਚਾਹੁੰਦੇ ਆ ਤੇ ਪੈਰਾਲਾਈਜ਼ ਹੋਣ ਦੇ ਨਾਲ ਉਹਨਾਂ ਨੂੰ ਪ੍ਰੋਬਲਮ ਹੋਊਗੀ ਬੁਲਾਉਣ ਚ ਕਿ ਬੁਲਾ ਸਕਦੇ ਆ ਭਾਈ ਤੁਹਾਡਾ ਜਿਹੜਾ ਫਰੈਂਡ ਆ ਉਹ ਕਿਹੜੇ ਵੀਜ਼ੇ ਤੇ ਇੱਥੇ ਆ ਸਰ ਉਹ ਸਟੂਡੈਂਟ ਵੀਜ਼ੇ ਤੇ ਹੀ ਆ ਭਾਜੀ ਹਾਂਜੀ ਕੋਈ ਪ੍ਰੋਬਲਮ ਨਹੀਂ ਹੈਗੀ ਉਹਨਾਂ ਨੂੰ ਨਾਲ ਕੇਅਰ ਟੇਕਰ ਸ਼ਾਇਦ ਕਰਨਾ ਪੈ ਸਕਦਾ ਜਾਂ ਬਾਈ 에ਅਰ ਵੀ ਮਿਲ ਜਾਂਦਾ ਕੇਅਰ ਟੇਕਰ ਤੇ ਹਾਂਜੀ ਜਦ ਤੱਕ ਤੁਹਾਡੇ ਕੋਈ ਸੀਰੀਅਸ ਕੋਈ ਡਿਜ਼ੀਜ਼ ਜਾਂ ਬਿਮਾਰੀ ਨਹੀਂ ਹੈਗੀ ਤੇ ਇਦਾਂ ਦਾ ਕੋਈ ਆਸਟ੍ਰੇਲੀਆ ਲਾਅ ਨਹੀਂ ਹੈਗਾ ਕਿ ਹਾਂਜੀ ਤੁਸੀਂ ਡਿਸੇਬਲ ਹੋ ਜਾਂ ਪੈਰਾਲਾਈਜ਼ ਹੈਗਾ ਤੁਹਾਨੂੰ ਵੀਜ਼ਾ ਨਹੀਂ ਮਿਲੂਗਾ ਮਿਲ ਸਕਦਾ ਬਿਲਕੁਲ ਮਿਲ ਸਕਦਾ ਕੋਈ ਹਾਂਜੀ ਇਹ ਹੋ ਸਕਦਾ ਕਿ ਉਹ ਕਹਿ ਦੇਣ ਕਿ ਜੀ ਤੁਸੀਂ ਆਪਣੀ ਇੰਸ਼ੋਰੈਂਸ ਸਪੋਰਟ ਕਰਾਓ ਆਪਣੀ ਇੰਸ਼ੋਰੈਂਸ ਕਰਾਓ ਆਪਣੀ ਪ੍ਰਾਈਵੇਟ ਇੰਸ਼ੋਰੈਂਸ ਲਓ ਹਾਂਜੀ ਇਹ ਹੋ ਸਕਦਾ ਹੁਣ ਮੈਂ ਤੁਹਾਨੂੰ ਸੁਜੈਸਟ ਵੀ ਕਰੂੰਗਾ ਕਿ ਲਿਓ ਅੱਗੇ ਇੱਥੇ ਮੇਰੇ ਸੱਜਣ ਹੈਗੇ ਆ ਉਹਨਾਂ ਨੂੰ ਕਾਫੀ ਵੱਡਾ ਲੱਗਾ ਝਟਕਾ ਚੂਨਾ ਕਹਿ ਲਓ ਜੀ ਹਾਂਜੀ ਬਿਲਕੁਲ ਜੀ ਮੈਂ ਵੀ ਸਟਰੋਂਗਲੀ ਰਿਕਮੈਂਡ ਕਰੂੰਗਾ ਜਿਹੜੇ ਵੀ ਵੀਰ ਭਰਾ ਆਪਣੇ ਪੇਰੈਂਟਸ ਨੂੰ ਇੱਥੇ ਬੁਲਾ ਰਹੇ ਨੇ ਜਾਂ ਜੇ ਇੱਥੇ ਹੈ ਵੀ ਨੇ ਤੇ ਇਸ ਚੀਜ਼ ਦੀ ਬਿਲਕੁਲ ਵੀ ਅਣਗਹਿਲੀ ਨਾ ਕਰਨ ਉਹਨਾਂ ਦੀ ਇੰਸ਼ੋਰੈਂਸ ਇੱਥੋਂ ਆਸਟ੍ਰੇਲੀਆ ਦੇ ਵਿੱਚੋਂ ਜੇਕਰ ਤੁਸੀਂ ਇੰਡੀਆ ਤੋਂ ਲੈ ਕੇ ਵੀ ਆਏ ਹੋ ਤਾਂ ਆਸਟ੍ਰੇਲੀਅਨ ਲੋਕਲ ਇੰਸ਼ੋਰੈਂਸ ਜਿਹੜੀ ਆ ਉਹ ਬਿਲਕੁਲ ਜ਼ਰੂਰ ਕਰਾਓ ਅਤੇ ਇੰਸ਼ੋਰੈਂਸ ਕਰਾਉਂਦੇ ਟਾਈਮ ਬਿਲਕੁਲ ਸਹੀ ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਤੁਸੀਂ ਪ੍ਰੋਵਾਈਡ ਕਰਾਓ ਤਾਂ ਕਿ ਤੁਹਾਨੂੰ ਲੇਟਰ ਔਨ ਕੋਈ ਦਿੱਕਤ ਨਾ ਆਵੇ ਸ਼ੁਕਰੀਆ ਜੀ ਠੀਕ ਹੈ ਜੀ ਥੈਂਕ ਯੂ ਹਾਂਜੀ ਮੈਂ ਨਾਲ ਦੀ ਨਾਲ ਮੈਂ ਵੀਰ ਜੀ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਨੰਬਰ ਨੇ ਉਹ ਤੁਸੀਂ ਪਲੀਜ਼ ਨੋਟ ਕਰੋ ਕਿਉਂਕਿ ਤੁਹਾਡੀ ਕਾਲ ਜਿਹੜੀ ਆ ਉਹ ਮੈਂ ਕਾਫੀ ਦੇਰ ਤੋਂ ਇਸ ਨੰਬਰ 'ਤੇ ਆ ਰਹੀ ਸੀ ਪੁਰਾਣੇ 'ਤੇ ਅਤੇ ਇਸ ਕਰਕੇ ਮੈਂ ਅਟੈਂਡ ਕੀਤੀ ਤੁਹਾਡੀ ਅਦਰਵਾਈਜ਼ ਆਪਾਂ ਨੰਬਰ ਜਿਹੜਾ ਇਹ ਨਹੀਂ ਯੂਜ਼ ਕਰ ਰਹੇ ਸੋ ਨੰਬਰ ਇੱਕ ਵਾਰੀ ਮੈਂ ਦੁਬਾਰਾ ਤੋਂ ਦੱਸ ਦੇਣਾ ਜੀ ਪਲੀਜ਼ ਸਾਰੇ ਜਿਹੜੇ ਸਾਡੇ ਸਰੋਤੇ ਨੇ ਉਹ ਨੋਟ ਕਰ ਲੈਣ 93 56 0 344 ਯਾਨੀ ਕਿ 93 56
0344 ਤੇ ਜੇਕਰ ਮੈਲਬਨ ਤੋਂ ਬਾਹਰੋਂ ਕਰ ਰਹੇ ਹੋ ਤੇ 03 ਮੈਲਬਨ ਦਾ ਏਰੀਆ ਕੋਡ ਆ ਉਹ ਜ਼ਰੂਰ ਲਾ ਲਿਓ ਮੋਬਾਈਲ ਨੰਬਰ ਸਾਡਾ 0447171674 ਜਿਹੜਾ ਇਹ ਸਾਡੀ ਫ੍ਰੀਕੁਐਂਸੀ ਆ ਜੀ ਉਸ ਤੋਂ ਪਹਿਲਾਂ ਜਿਹੜੀ ਯਾਦ ਰੱਖਣ ਵਾਲੀ ਚੀਜ਼ ਆ ਉਹ ਹੈ ਜੀ 44717 ਯਾਨੀ ਕਿ 0447171674 ਆਸ ਕਰਦੇ ਹਾਂ ਨੰਬਰ ਤੁਸੀਂ ਨੋਟ ਕਰ ਲਿਆ ਹੋਗਾ ਜੇਕਰ ਨੰਬਰ ਤੁਸੀਂ ਮਿਸ ਕਰ ਰਹੇ ਹੋ ਅਤੇ ਉਹ ਤੁਸੀਂ ਸਾਡੀ ਫੇਸਬੁੱਕ ਪੇਜ ਦੇ ਉੱਤੇ ਜਿਹੜਾ ਆਪਾਂ ਅੱਜ ਸਟੇਟਸ ਪਾਇਆ ਬਾਜਵਾ ਸਾਹਿਬ ਨੂੰ ਲੈ ਕੇ ਉੱਥੋਂ ਤੁਸੀਂ ਉਹ ਨੰਬਰ ਸਾਡਾ ਪਿੱਕ ਕਰ ਸਕਦੇ ਹੋ ਟੋਕਬੈਕ ਨੰਬਰ ਅਤੇ ਨਾਲ ਦੀ ਨਾਲ ਜਿਨ੍ਹਾਂ ਦੇ ਕੋਲ ਫ੍ਰੀਕੁਐਂਸੀ ਨਹੀਂ ਹੈਗੀ ਉਹ ਵੀਰ ਉਹ ਸਾਡੇ ਸਰੋਤੇ ਉਹ ਭੈਣਾਂ ਉਹ ਸਾਨੂੰ ਔਨ ਏਅਰ ਸੋਰੀ ਔਨਲਾਈਨ ਵੀ ਸੁਣ ਸਕਦੇ ਨੇ ਸਾਡੀਆਂ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਲਾਂਚ ਹੋ ਚੁੱਕੀਆਂ ਨੇ ਐਂਡਰੋਇਡ ਬਲੈਕਬੇਰੀ ਆਈਫੋਨ ਤੁਸੀਂ ਮੇਰੀ ਬੇਨਤੀ ਹੈ ਜੀ ਜ਼ਰੂਰ ਡਾਊਨਲੋਡ ਕਰੋ ਅਤੇ ਐਪਲੀਕੇਸ਼ਨ ਦੇ ਥਰੂ ਤੁਸੀਂ ਪ੍ਰੋਗਰਾਮ ਸੁਣ ਸਕਦੇ ਜੇ ਨਾਲ ਦੀ ਨਾਲ ਇੱਕ ਨੰਬਰ ਦੀ ਜਿਹੜੀ ਫੋਨ ਨੰਬਰ ਦੀ ਫੈਸਿਲਿਟੀ ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ ਨੰਬਰ ਹੈ ਜੀ 02807251166 ਯਾਨੀ ਕਿ 02807251166 ਇਸ ਨੰਬਰ ਦੇ ਉੱਤੇ ਕਾਲ ਕਰਕੇ ਆਸਟ੍ਰੇਲੀਆ ਵਾਈਡ ਕਿਤੇ ਵੀ ਤੁਸੀਂ ਲੋਕਲ ਕਾਲ ਦੇ ਥਰੂ ਸਾਡੇ ਜਿਹੜੇ ਪ੍ਰੋਗਰਾਮ ਨੇ ਰੇਡੀਓ ਹਾਂਜੀ ਦੇ ਉਹ ਤੁਸੀਂ ਸੁਣ ਸਕਦੇ ਹੋ ਬੇਨਤੀ ਇੰਨੀਆਂ ਕੁ ਪ੍ਰਵਾਨ ਕਰੋ ਜੀ ਨਾਲ ਦੀ ਨਾਲ ਸਾਡਾ ਜਿਹੜਾ ਫੇਸਬੁੱਕ ਪੇਜ ਆ ਉਹ ਜ਼ਰੂਰ ਅੱਗੇ ਤੋਂ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ ਤੁਸੀਂ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਆਪਾਂ ਆਪਣਾ ਜਿਹੜਾ ਭਾਈਚਾਰਾ ਵਾ ਉਹਨੂੰ ਇੱਕ ਪਲੈਟਫਾਰਮ ਦੇ ਉੱਤੇ ਜੋੜ ਸਕੀਏ ਹਾਂਜੀ ਤੁਸੀਂ ਆਉਣੇ ਰਹੋ ਜੀ ਕੀ ਨਾਂ ਤੁਹਾਡਾ ਹਾਂਜੀ ਵੀਰ ਜੀ ਤੁਹਾਡੀ ਆਵਾਜ਼ ਬਹੁਤ ਘੱਟ ਆ ਰਹੀ ਹੈ ਸਤਿ ਸ਼੍ਰੀ ਅਕਾਲ ਮੇਰਾ ਸਵਾਲ ਬਾਜਵਾ ਜੀ ਨਾਲ ਸੀ ਰਣਜੋਤ ਜੀ ਹਾਂਜੀ ਹਾਂਜੀ ਭਾਈ ਤੁਹਾਡਾ ਨਾਮ ਕੀ ਹੈ ਜੀ ਭਾਈ ਮੈਂ ਸੌਰੀ ਮੈਂ ਤੁਹਾਡਾ ਨਾਮ ਆਪਣਾ ਗੁਪਤ ਰੱਖਣਾ ਚਾਹੁੰਦਾ ਜੀ ਅੱਛਾ ਅੱਛਾ ਮਾਫ ਕਰਨਾ ਕੋਈ ਗੱਲ ਨਹੀਂ ਭਾਜੀ ਬਿਲਕੁਲ ਕੋਈ ਗੱਲ ਨਹੀਂ ਹਾਂਜੀ ਪੁੱਛੋ ਭਾਈ ਮੇਰਾ ਸਵਾਲ ਇਹ ਸੀਗਾ ਕਿ ਮੈਂ ਨੋਮੀਨੇਸ਼ਨ ਪਾਈ ਸੀ 457 ਵੀਜ਼ੇ ਤੇ ਹਾਂਜੀ ਭਾਜੀ ਤੇ 8 ਵੀਕ ਹੋ ਗਿਆ ਜੀ ਇਹ ਕੋਈ ਰਿਸਪੌਂਸ ਨਹੀਂ ਆ ਰਿਹਾ ਕੀ ਗੱਲ ਅੱਜ ਕੱਲ ਸਾਰਿਆਂ ਦੀਆਂ ਲੇਟ ਖੁੱਲ ਰਹੀ ਹੈ ਕਿ ਕੋਈ ਰੀਜ਼ਨ ਹੋ ਸਕਦਾ ਭਾਜੀ ਮੈਂ ਪ੍ਰੋਗਰਾਮ ਦੇ ਸ਼ੁਰੂ ਤੋਂ ਵੀ ਦੱਸਿਆ ਸੀਗਾ ਕਿ ਉਹਨਾਂ ਨੇ ਇੱਕ ਪ੍ਰੋਸੈਸ ਜਿਹਾ ਚੇਂਜ ਕੀਤਾ ਹੈਗਾ ਵਾ ਕਿ ਉਹ ਜਿਹੜੀ ਫਾਈਲ ਆ ਪੂਲ ਤੋਂ ਭੇਜਦੇ ਆ ਅਤੇ ਮੈਂ ਸਾਰਿਆਂ ਨੂੰ ਇਹ ਵੀ ਰਿਕੁਐਸਟ ਕਰੂੰਗਾ ਕਿ ਜਦੋਂ ਫਾਈਲ ਲਾਂਚ ਕਰਦੇ ਆ ਫਾਈਲ ਖੁੱਲ੍ਹਣ ਤੋਂ ਪਹਿਲਾਂ ਕੋਸ਼ਿਸ਼ ਕਰੋ ਕਿ ਸਾਰੇ ਡਾਕੂਮੈਂਟ ਅਟੈਚ ਕਰ ਦਿਆ ਕਰੋ ਜਿਹਦੇ ਕਾਰਨ ਇਹ ਡਿਲੇ ਨਾ ਹੋਵੇ ਅਤੇ ਕਾਫੀ ਲੋਕਾਂ ਦੀ ਹੋਰ ਵੀ ਫਾਈਲ ਡਿਲੇ ਹੋ ਰਹੀ ਆ ਅਤੇ ਜਾਂ ਫਿਰ ਇੱਕ ਇੰਟਰਨਲ ਪ੍ਰੋਸੈਸ ਚੱਲਦਾ ਹੁੰਦਾ ਤਾਂ ਉਹ ਡਿਲੇ ਕਰ ਦਿੰਦੇ ਕਈ ਵਾਰੀ ਕਿ ਜਾਂ ਕੋਈ ਉਹਨਾਂ ਦਾ ਕੋਈ ਇਨਵੈਸਟੀਗੇਸ਼ਨ ਹੋਵੇ ਜਾਂ ਕੋਈ ਹੋਰ ਪ੍ਰੋਸੈਸ ਹੋਵੇ ਜਾਂ ਤੁਸੀਂ ਡਾਕੂਮੈਂਟ ਕੋਈ ਮੰਗੇ ਤੁਸੀਂ ਨਹੀਂ ਦਿੱਤੇ ਉਹਨਾਂ ਨੂੰ ਅਤੇ ਜਾਂ ਤੁਹਾਡਾ ਜਿਹੜਾ ਵੀਜ਼ਾ ਅਫਸਰ ਇੱਕ ਵਾਰੀ ਫੋਨ ਕਰ ਲਿਓ ਕਈ ਵਾਰੀ ਵੀਜ਼ਾ ਅਫਸਰ ਨੂੰ ਫੋਨ ਕਰਨਾ ਵੀ ਤੁਹਾਡੀ ਫਾਈਲਾਂ ਨਿਕਲ ਜਾਂਦੀਆਂ ਅਤੇ ਆਹ ਥੋੜ੍ਹੇ ਜਿਹੇ ਹੁੰਦੇ ਆ ਜਿਹਨਾਂ ਕਾਰਨ ਫਾਈਲ ਡਿਲੇ ਹੁੰਦੀ ਆ ਥੋੜ੍ਹਾ ਜਿਹਾ ਆਪ ਵੀ ਐਕਟੀਵੇਟ ਰਹੋ ਤੁਸੀਂ ਥੋੜ੍ਹਾ ਜਿਹਾ ਹੀਲਾ ਕਰੋ ਭਾਜੀ ਈਮੇਲ ਛੱਡ ਦਿਓ ਅਗਰ ਈਮੇਲ ਦਾ ਨਹੀਂ ਕੋਈ ਜਵਾਬ ਆਉਂਦਾ ਅੱਜ ਕੱਲ੍ਹ ਉਹਦਾ ਈਮੇਲ ਦਾ ਰਿਸਪੋਂਸ ਬਹੁਤ ਤੇਜ਼ੀ ਨਾਲ ਦੇ ਰਹੇ ਹੋ ਅਗਰ ਨਹੀਂ ਆਉਂਦਾ ਤਾਂ ਤੁਸੀਂ ਡੈਫੀਨੇਟਲੀ ਉਹਨਾਂ ਨੂੰ ਫੋਨ ਕਰੋ ਅਤੇ ਫੋਨ ਤੁਸੀਂ ਨਹੀਂ ਕਰ ਸਕਦੇ ਕਿਉਂਕਿ ਜਿਹੜੀ ਨੋਮੀਨੇਸ਼ਨ ਆ ਉਹ ਤੁਹਾਡੇ ਓਨਰ ਦੇ ਉੱਪਰ ਆ ਅਤੇ ਤੁਹਾਡਾ ਜਿਹੜਾ ਜੋ ਵੀ ਤੁਹਾਡਾ ਓਨਰ ਹੈਗਾ ਉਹ ਤਾਂ ਉਹਨੂੰ ਕਰੂਗਾ ਕਾਲ ਅਤੇ ਬਾਕੀ ਦੇਖ ਲਓ ਕਿ ਰਿਕੁਆਇਰਮੈਂਟ ਸਾਰੀਆਂ ਪੂਰੀਆਂ ਕੀਤੀਆਂ ਹੈਗੀਆਂ ਇੱਕ ਵਾਰੀ ਉਹਨਾਂ ਨੂੰ ਚੈੱਕ ਕਰ ਲਿਓ ਜੀ ਹਾਂਜੀ ਬਿਲਕੁਲ ਹੁਣ ਜਿੱਦਾਂ ਹੁਣ ਤੁਹਾਡੇ ਹੁਣ ਆਲਰੇਡੀ 8 ਮਹੀਨੇ ਹੋ ਗਏ ਕਿ 8 ਵੀਕ ਹੋ ਗਏ 8 ਵੀਕ ਹੋਏ ਫਿਰ ਤਾਂ ਭਾਅ ਜੀ ਕੋਈ ਇੰਨਾ ਡਿਲੇ ਨਹੀਂ ਹੈਗਾ ਇੰਨਾ ਅੱਜ ਕੱਲ੍ਹ ਟਾਈਮ ਲੈ ਰਿਹਾ ਕਈ ਫਾਈਲਾਂ ਨੂੰ ਅਤੇ ਤੁਸੀਂ ਕੋਈ ਗੱਲ ਨਹੀਂ ਭਾਈ ਉਹ ਡੈਫੀਨੇਟਲੀ ਆ ਜਾਊਗਾ ਤੁਸੀਂ ਇੱਕ ਈਮੇਲ ਕਰੋ ਮੈਨੂੰ ਲੱਗਦਾ ਕਿ ਜਲਦੀ ਇਹਨੂੰ ਆਊਟਪੁੱਟ ਦੇਣਗੇ ਤੁਹਾਨੂੰ ਟੈਨਸ਼ਨ ਨਾ ਲਓ ਵੀਰ ਜੀ ਪਰਮਾਤਮਾ ਅੱਗੇ ਅਰਦਾਸ ਕਰੋ ਤੁਸੀਂ ਰੱਬ ਦਾ ਨਾਂ ਲਓ ਸਭ ਕੁਝ ਵਧੀਆ ਹੋਊਗਾ ਠੀਕ ਹੈ ਭਾਅ ਜੀ ਸ਼ੁਕਰੀਆ ਜੀ ਸ਼ੁਕਰੀਆ ਜੀ ਹਾਂਜੀ ਆਸ ਕਰਦੇ ਹਾਂ ਜੀ ਜਿਹੜੇ ਵੀ ਵੀਰਾਂ ਭਰਾਵਾਂ ਨੂੰ ਇਨਫੋਰਮੇਸ਼ਨ ਮੰਗੀ ਆ ਉਹਨਾਂ ਦੇ ਲਈ ਲਾਭਦਾਇਕ ਹੋਏਗੀ ਬਾਜਵਾ ਸਾਹਿਬ ਇੱਕ ਮੈਸੇਜ ਆ ਇਸ ਤੋਂ ਪਹਿਲਾਂ ਕਿ ਅਗਲੇ ਕਾਲਰ ਨੂੰ ਆਪਾਂ ਅਟੈਂਡ ਕਰੀਏ ਇੱਕ ਮੈਸੇਜ ਆ ਜੀ ਹਾਂਜੀ ਭਾਅ ਜੀ ਮੈਸੇਜ ਇਹਨਾਂ ਦੇ ਕਹਿੰਦੇ ਨੇ ਆਈ ਵਾਂਟ ਟੂ ਆਸ ਮਿਸਟਰ ਬਾਜਵਾ ਡੈਟ ਆਈ ਹੈਵ ਅਪਲਾਈਡ ਫੋਰ ਵੀਜ਼ਾ ਸਬ ਕਲਾਸ 887 ਇਨ ਈਅਰ 2012 ਫਰੋਮ ਵੇ ਵੀ ਕੈਨ ਕੰਫਰਮ ਅਬਾਊਟ ਅਵਰ ਸਟੇਟਸ ਆਪਣਾ ਸਟੇਟਸ ਜਿਹੜਾ ਉਹ ਕਹਿੰਦੇ ਨੇ ਕਿ ਕਿੱਥੋਂ ਆਪਾਂ ਜਾਣ ਸਕਦੇ ਹਾਂ ਭਾਈ 887 ਕੀਤੀ ਆ 2012 ਦੀ ਪਾਈ ਇਹਨਾਂ ਨੇ ਜੀ 887 2012 ਦੀ ਪਾਈ ਹੈ ਭਾਈ ਮੈਨੂੰ ਲੱਗਦਾ ਕਿ ਇਹ ਇਹਨਾਂ ਨੂੰ ਕਾਲ ਕਰਨੀ ਚਾਹੀਦੀ ਹੈ ਡਿਪਾਰਟਮੈਂਟ ਨੂੰ
887 ਦੇ ਨਾਲ ਟਾਈਮ ਨਹੀਂ ਲੈਂਦੀ ਹੈਗੀ ਅਤੇ ਤੁਸੀਂ ਡੈਫੀਨੇਟਲੀ ਉਹਨਾਂ ਨੂੰ ਕਾਲ ਕਰੋ ਉਹਨਾਂ ਨੂੰ ਕਹੋ ਕਿ ਮੈਨੂੰ ਦੱਸੋ ਨਹੀਂ ਤਾਂ ਤੁਸੀਂ ਸੁਪਰਵਾਈਜ਼ਰ ਨੂੰ ਕੰਟੈਕਟ ਕਰੋ ਈਮੇਲ ਕਰੋ ਜੀ ਅਤੇ ਅਗਰ ਤੁਹਾਡੀ ਫਾਈਲ ਔਨਲਾਈਨ ਗਈ ਸੀਗੀ ਉਸ ਟਾਈਮ ਤਾਂ ਤੁਹਾਡੇ ਕੋਲ TR ਨੰਬਰ ਹੋਣਾ ਉੱਥੋਂ ਸਟੇਟਸ ਹੋ ਸਕਦਾ ਮੈਨੂੰ ਲੱਗਦਾ ਕਿ ਤੁਹਾਨੂੰ ਡੈਫੀਨੇਟਲੀ ਕਾਲ ਕਰਨੀ ਚਾਹੀਦੀ ਤੁਹਾਡੀ ਫਾਈਲ ਅਗਰ 2012 'ਚ ਪਈ ਹੈ ਇਹ ਆਲਰੇਡੀ ਵਾਕਈ ਡਿਲੇ ਹੈਗੀ ਹੈ ਅੱਛਾ ਜੀ ਸੋ ਹੁਣ ਤੱਕ ਤੁਹਾਡੇ ਕਹਿਣ ਮੁਤਾਬਕ ਹੁਣ ਤੱਕ ਆ ਜਾਣਾ ਚਾਹੀਦਾ ਸੀ ਕੋਈ ਨਾ ਕੋਈ ਜਵਾਬ 2012 ਦਾ ਟੂ ਲੇਟ ਆ 887 ਵਾਸਤੇ ਉਹਨਾਂ ਨੂੰ ਕਾਲ ਕਰਨੀ ਚਾਹੀਦੀ ਹੈ ਕੀ ਚੱਕਰ ਹੈ ਜੀ ਸੋ ਮੇਰੇ ਖਿਆਲ ਦੇ ਨਾਲ ਤੁਹਾਡਾ ਆਨਸਰ ਜਿਹੜਾ ਜੀ ਮਿਲ ਗਿਆ ਸ਼ਾਇਦ ਇਹਦੇ ਉੱਤੇ ਤੁਹਾਨੂੰ ਐਕਟ ਕਰਨਾ ਚਾਹੀਦਾ ਛੇਤੀ ਤੋਂ ਛੇਤੀ ਅਤੇ ਕੋਈ ਨਾ ਕੋਈ ਖੁਸ਼ਖਬਰੀ ਜਿਹੜੀ ਹੈ ਉਹ ਛੇਤੀ ਸਾਨੂੰ ਵੀ ਜ਼ਰੂਰ ਦੱਸਿਓ ਜਦੋਂ ਵੀ ਮਿਲੇ ਅਤੇ ਵਧੀਆ ਲੱਗਦਾ ਹਾਂਜੀ ਨੈਕਸਟ ਕਾਲਰ ਜਿਹੜੇ ਨੇ ਸਾਡੇ ਨਾਲ ਜੁੜੇ ਨੇ ਜੀ ਹਾਂਜੀ ਤੁਸੀਂ ਆਉਣ ਨਹੀਂ ਰਹੇ ਜੀ ਇਸ ਟਾਈਮ ਕੀ ਨਾਂ ਤੁਹਾਡਾ ਭਾਜੀ ਮੈਂ ਸ਼ਰਿੰਦਰ ਸਿੰਘ ਬੋਲਦਾ ਜੀ ਟਾਰਨੇਟ ਤੋਂ ਹਾਂਜੀ ਭਾਜੀ ਹਾਂਜੀ ਭਾਜੀ ਮੈਂ ਨਾ ਮੈਂ ਬਹੁਤ ਪਰੇਸ਼ਾਨ ਹਾਂ ਭਾਜੀ ਮੈਂ ਭਾਜੀ ਨੂੰ ਮਿਲਣਾ ਜੀ ਕੱਲ੍ਹ ਮਿਲ ਸਕਦਾ ਕਿੰਨੇ ਤੋਂ ਕਿੰਨੇ ਵਜੇ ਟਾਈਮ ਤੱਕ ਦੱਸ ਦਿਓ ਮਾੜਾ ਦਫ਼ਤਰ ਆਇਆ ਭਾਜੀ ਨੂੰ ਮੈਂ ਭਾਜੀ ਮੈਂ ਨੋਰਮਲੀ 11 ਤੋਂ 6 ਵਜੇ ਤੱਕ ਹੁੰਦਾ ਤੁਸੀਂ ਮਿਲ ਸਕਦਾ ਬਿਲਕੁਲ ਅਤੇ 11 ਤੋਂ ਭਾਜੀ 6 ਵਜੇ ਤੱਕ ਹਾਂਜੀ 11 ਤੋਂ 6 ਮੈਂ ਹੁੰਦਾ ਭਾਜੀ ਡੈਫੀਨੇਟਲੀ ਭਾਜੀ ਮੈਂ 4:30-5 ਵਜੇ ਤੱਕ ਪਹੁੰਚ ਜੂਗਾ ਭਾਜੀ ਤੁਹਾਡੇ ਕੋਲ ਕੋਈ ਗੱਲ ਨਹੀਂ ਭਾਜੀ ਅਗਰ ਤੁਹਾਡਾ ਕੋਈ ਅਗਰ ਹੈਗਾ ਤੁਸੀਂ ਇੱਥੇ ਹੀ ਤੁਹਾਡਾ ਜਵਾਬ ਮੈਂ ਦੇ ਸਕਾਂ ਤੁਹਾਡੀ ਹੈਲਪ ਕਰ ਸਕਾਂ ਵੈਲਕਮ ਆ ਠੀਕ ਹੈ ਭਾਜੀ ਕੋਈ ਗੱਲ ਨਹੀਂ ਆਪਣਾ ਐਡਰੈਸ ਹੈਗਾ ਵੀਰ ਜੀ ਤੁਹਾਡੇ ਕੋਲ ਇਜਾਜ਼ਤ ਹੋਵੇ ਭਾਜੀ ਵਧੀਆ ਕਿੱਦਾਂ ਬਹੁਤ ਵਧੀਆ ਜੀ ਬਹੁਤ ਵਧੀਆ ਕਿਰਪਾ ਪਰਮਾਤਮਾ ਮੈਂ ਪਾਕਿਸਤਾਨੀ ਸਟੂਡੈਂਟ ਹਾਂ ਤੇ ਮੈਨੂੰ ਇੱਕ ਪ੍ਰੋਬਲਮ ਸੀਗੀ ਮੈਂ ਉਹਦੇ ਬਾਰੇ ਇਨਫੋਰਮੇਸ਼ਨ ਲੈਣੀ ਸੀ ਹਾਂਜੀ ਭਾਜੀ ਬਿਲਕੁਲ ਬੋਲੋ ਨਾਲੇ ਰਣਜੋਤ ਭਾਈ ਨੂੰ ਮੈਂ CIC ਕੈਮਬ੍ਰਿਜ ਕਾਲਜ 'ਚ ਪੜ੍ਹਦਾ ਵਾਂ ਹਾਂਜੀ ਭਾਜੀ ਤੇ ਭਾਜੀ ਮੈਂ ਇਹ ਪੁੱਛਣਾ ਸੀਗਾ ਕਿ ਮੈਂ ਨਾ ਪਾਕਿਸਤਾਨ ਜਾ ਰਿਹਾ 24 ਨੂੰ ਹਾਂਜੀ ਭਾਜੀ ਰੈਫਰ ਕਰਾਤਾ ਵਾ ਤੇ ਕਾਲਜ ਵੱਲੋਂ ਮੇਲ ਆਈ ਆ ਕਿ ਜੀ ਆਪਣੀ ਟਿਕਟ ਦੀ ਫੋਟੋ ਸੈਂਡ ਕਰੋ ਮੈਂ ਕਰਤੀ ਆ ਹਾਂਜੀ ਭਾਜੀ ਉਸ ਤੋਂ ਬਾਅਦ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆ ਦੂਜੀ ਗੱਲ ਇਹ ਪੁੱਛਣੀ ਸੀ ਕਿ ਮੈਂ ਮੈਰਿਜ ਸ਼ਾਦੀ ਕਰਨ ਜਾ ਰਿਹਾ ਮੇਰੀ ਵਾਈਫ ਨੇ ਐਮਕਾਮ ਕੀਤਾ ਪਾਕਿਸਤਾਨ ਹਾਂਜੀ ਭਾਜੀ ਤੇ ਉਹ ਇੱਥੇ ਵੀਜ਼ਾ ਅਪਲਾਈ ਕਰ ਸਕਦਾ ਮੈਂ ਉਹਨਾਂ ਦਾ ਹਾਲੇ ਕਿ ਨਹੀਂ ਮੈਂ ਕਿਉਂਕਿ ਆਪ ਸਟੂਡੈਂਟ ਹਾਲੇ ਭਾਜੀ ਤੁਸੀਂ ਕਿਹੜਾ ਵੀਜ਼ਾ ਅਪਲਾਈ ਕਰਨਾ ਉਹਨਾਂ ਦਾ ਉਹਨਾਂ ਦੇ ਤਰਫੋਂ ਸਪਾਊਸ ਵੀ ਹਾਂਜੀ ਭਾਈ ਕਰ ਸਕਦੇ ਕੋਈ ਪ੍ਰੋਬਲਮ ਨਹੀਂ ਹੈਗੀ ਕਰ ਸਕਦੇ ਆ ਤੇ ਦੂਜਾ ਤੁਸੀਂ ਮੈਨੂੰ ਕੋਈ ਮਸ਼ਵਰਾ ਦੋਗੇ ਕਿ ਮੈਂ ਉਹਨਾਂ ਦੇ ਵਾਸਤੇ ਮਤਲਬ ਈਜ਼ੀਲੀ ਕਿਸ ਤਰੀਕੇ ਨਾਲ PR ਆ ਸਕਦੀ ਕੋਈ ਹੋਰ ਅਪਲਾਈ ਕਰ ਸਕਦਾ ਕਿ ਨਹੀਂ ਭਾਜੀ ਦੇਖੋ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਕਿ ਆਪਣੀ ਡੈਫਰਮੈਂਟ ਨਾਲ ਲੈ ਕੇ ਜਾਓ ਜਿਹਦਾ ਤੁਸੀਂ ਕਿਹਾ ਕਿ ਉਹਨਾਂ ਨੇ ਹੈ ਤਾਂ ਕੋਈ ਈਮੇਲ ਹੀ ਭੇਜੀ ਪਹਿਲਾਂ ਡੈਫਰਮੈਂਟ ਕਨਫਰਮ ਕਰ ਲਓ ਕਿ ਤੁਹਾਡੀ ਡੈਫਰਮੈਂਟ ਵਾਕਈ ਹੋ ਗਈ ਹੈ ਤੁਹਾਡੇ ਪਹਿਲੇ ਸਵਾਲ ਦਾ ਜਵਾਬ ਦੂਜੇ ਸਵਾਲ ਦਾ ਜਵਾਬ ਹੈ ਕਿ ਜਦੋਂ ਤੁਹਾਡੀ ਮੈਰਿਜ ਹੋ ਜੂਗੀ ਤੁਸੀਂ ਡਿਪਾਰਟਮੈਂਟ ਨੂੰ ਇਨਫੋਰਮ ਕਰੋ ਕਿ ਮੇਰੀ ਮੈਰਿਜ ਹੋ ਗਈ ਹੈ ਮੇਰਾ ਸਟੇਟਸ ਅਪਡੇਟ ਹੋ ਗਿਆ ਠੀਕ ਹੈ ਜੀ ਅਤੇ ਇਹ ਤੁਹਾਡਾ ਸੈਕਿੰਡ ਸਵਾਲ ਦਾ ਜਵਾਬ ਤੀਜਾ ਸਵਾਲ ਦਾ ਜਵਾਬ ਹੈ ਕਿ ਤੁਹਾਡਾ ਜਿਹੜੀ ਵਾਈਫ ਆ ਉਹਨਾਂ ਨੇ ਐਮਕਾਮ ਕੀਤੀ ਹੈ ਉਹਦੀ ਸਟੱਡੀ ਨੂੰ ਅਸੈਸ ਕਰਾਓ ਇੱਥੇ ਆ ਕੇ ਅਗਰ ਉਹਨਾਂ ਦੀ ਸਟੱਡੀ ਅਸੈਸ ਹੋ ਜਾਂਦੀ ਹੈ ਉਹਨਾਂ ਦੇ ਆਈਲੈਟਸ 'ਚ ਲੋੜਮੰਦ ਬੈਂਡ ਆ ਜਾਂਦੇ ਆ ਤਾਂ ਤੁਸੀਂ ਹਾਂਜੀ ਬਿਲਕੁਲ ਡੈਫੀਨੇਟਲੀ ਤੁਸੀਂ ਆਪਣਾ PR ਦੀ ਫਾਈਲ ਪਾ ਸਕਦੇ ਹੋ ਅਤੇ ਜਾਂ ਹੋਰ ਤੁਸੀਂ ਕੋਈ ਟੈਂਪਰੇਰੀ ਫਾਈਲ ਜ਼ਰੂਰ ਪਾ ਸਕਦੇ ਹੋ ਪਰ ਭਾਈ ਜੀ ਮੈਂ ਸੁਣਿਆ ਸੀਗਾ ਬੇਲੀਆਂ ਕੋਲੋਂ ਕਿ ਐਮਕਾਮ ਮਾਸਟਰ ਤੋਂ ਬਾਅਦ 3 ਸਾਲ ਦਾ ਐਕਸਪੀਰੀਅੰਸ ਚਾਹੀਦਾ ਹੁੰਦਾ ਉਹਦਾ ਤਾਂ ਕੋਈ ਇਸ਼ੂ ਨਹੀਂ ਆ ਭਾਅ ਜੀ ਡੈਫੀਨੇਟਲੀ ਚਾਹੀਦਾ ਐਕਸਪੀਰੀਅੰਸ ਕਿਉਂ ਨਹੀਂ ਚਾਹੀਦਾ ਉਹ ਜਦੋਂ ਆਪਾਂ ਤੁਹਾਡੀ ਅਸੈਸਮੈਂਟ ਕਰਾਂਗੇ ਅਤੇ ਉਹਨੂੰ ਆਪਾਂ ਦੇਖਾਂਗੇ ਕਿ ਤੁਹਾਡਾ ਕਿੰਨਾ ਐਕਸਪੀਰੀਅੰਸ ਹੈਗਾ ਉਹ ਕਦੋਂ ਕੀਤੀ ਉਹਨਾਂ ਨੇ ਐਮਕਾਮ ਜਸਟ ਫਰੈਸ਼ਰ ਆ ਕਿ ਲਾਸਟ ਮੰਥ ਉਹਨਾਂ ਦਾ ਕੰਪਲੀਟ ਹੋਇਆ ਪਾਕਿਸਤਾਨ ਭਾਅ ਜੀ ਹਾਂਜੀ ਬਿਲਕੁਲ ਉਹਨਾਂ ਨੂੰ ਐਕਸਪੀਰੀਅੰਸ ਤਾਂ ਦਿਖਾਉਣਾ ਪੈਣਾ ਲੇਕਿਨ ਪਹਿਲਾਂ ਮੈਨੂੰ ਉਹਨਾਂ ਨੂੰ ਕਹੋ ਕਿ ਪਹਿਲਾਂ ਆਈਲੈਟਸ ਕਰੇ ਕਿਉਂਕਿ ਨੋਰਮਲੀ ਲੋਕ ਆਈਲੈਟਸ ਵਿੱਚ ਹੀ ਅੜ ਜਾਂਦੇ ਆ ਤੇ ਨਹੀਂ ਉਹਨਾਂ ਨੇ ਪਹਿਲਾਂ ਆਇਲਸ ਕੀਤਾ ਸੀਗਾ ਤੇ ਉਹਨਾਂ ਨੇ ਸਾਰੇ ਬਸ ਉਹਨਾਂ ਦੇ ਰੀਡਿੰਗ ਚੋਂ 6.5 ਆਇਆ ਸੀ ਬਾਕੀ ਸਾਰਿਆਂ ਤੋਂ 8.5 ਸੀ ਭਾਜੀ ਤੁਸੀਂ ਵੀ ਸੋਚ ਸਮਝ ਕੇ ਵਿਆਹ ਕਰਾ ਰਹੇ ਹੋ ਤੁਸੀਂ ਭਾਈਆ ਨੇ ਲਵ ਮੈਰਿਜ ਲੱਗਦੀ ਮੈਨੂੰ ਲਵ ਮੈਰਿਜ ਨਹੀਂ ਹੈ ਪਹਿਲਾਂ ਪਰ ਸੋਚ ਸਮਝ ਕੇ ਮੈਰਿਜ ਕਰਾ ਰਹੇ ਸਾਰੇ ਦੌਰ ਵੀ ਪਿੰਨੇ ਪਤਾ ਕਰ ਲਏ ਸਹੀ ਪਹੁੰਚੇ ਹੋ ਸਹੀ ਪਹੁੰਚੇ ਸਹੀ ਪਹੁੰਚੇ ਬਿਲਕੁਲ ਜੀ ਆਪਾਂ ਮਤਲਬ ਇਹਨਾਂ ਰਾਵਾਂ ਚੋਂ ਲੰਘ ਕੇ ਆਏ ਆ ਪਤਾ ਲੱਗ ਜਾਂਦਾ ਜਿਹੜੀ ਐਕਸਾਈਟਮੈਂਟ ਹੈ ਨਾ ਤੁਹਾਡੀ ਵਿਆਹ ਦੀ ਐਕਸਾਈਟਮੈਂਟ ਘੱਟ ਆ ਉਹਨੂੰ ਇਹ ਹੈ ਕਿ ਕੁੜੀ PR ਹੋ ਜਾਵੇ ਦੂਜੀ ਗੱਲ ਆ ਭਾਈ ਮੈਂ ਪਾਕਿਸਤਾਨ ਦੀ ਗਵਰਨਮੈਂਟ ਇੰਪਲਾਈ ਆ ਫੋਰੈਸਟ ਡਿਪਾਰਟਮੈਂਟ ਦੇ ਮੈਂ ਸਟੱਡੀ ਲੀਵ ਤੇ ਸੀ ਆ ਹਾਂਜੀ ਭਾਜੀ ਫੋਰੈਸਟ ਜਿਹੜੀ ਐਸਓਐਲ ਲਿਸਟ ਵੀ ਹੈਗੀ ਆ ਮੇਰੇ ਖਿਆਲ ਨਾਲ ਹਾਂਜੀ ਭਾਜੀ ਜੀ ਭਾਜੀ ਤੇ ਉਹਦੇ ਹਾਂਜੀ ਹਾਂਜੀ ਤੁਹਾਨੂੰ ਉੱਥੇ ਐਕਸਪੀਰੀਅੰਸ ਕਿੰਨਾ ਸੀਗਾ ਉਹਦਾ ਭਾਈ ਮੇਰੇ ਕੋਲ 5 ਸਾਲ ਦਾ ਐਕਸਪੀਰੀਅੰਸ ਆ ਭਾਜੀ ਤੁਹਾਡਾ ਮੈਨੂੰ ਲੱਗਦਾ ਕਿ ਉਹਦੇ ਵਿੱਚ ਜ਼ਿਆਦਾ ਚਾਂਸਸ ਹੈਗੇ ਆ ਉਹਦੇ ਵਿੱਚ ਕਿਉਂਕਿ ਉਹ ਕਾਫੀ ਡਿਮਾਂਡ ਲਿਸਟ 'ਚ ਹੈਗਾ ਵਾ
ਤੁਸੀਂ ਮੈਨੂੰ ਜਰੂਰ ਕਾਲ ਕਰਿਓ ਆਫ ਏਅਰ, ਮੈਂ ਤੁਹਾਨੂੰ ਉਹਦੇ ਬਾਰੇ ਦੱਸੂਗਾ। ਮੇਰੇ ਕੋਲ ਤੁਹਾਡਾ ਨੰਬਰ ਨਹੀਂ ਹੈਗਾ, ਮੈਂ ਨੰਬਰ ਲੈ ਸਕਦਾ ਹਾਂ? ਹਾਂਜੀ ਭਾਜੀ, ਮੇਰਾ ਤੁਸੀਂ ਮੇਰੇ ਐਸੇ ਨੰਬਰ ਤੇ ਕੁਝ ਮੈਸੇਜ ਜਾਂ ਕੁਝ ਕਰ ਸਕਦੇ ਹੋ? ਬਿਲਕੁਲ ਜੀ ਬਿਲਕੁਲ, ਕੋਈ ਗੱਲ ਨਹੀਂ, ਕਰ ਦਿੰਦੇ ਮੈਸੇਜ ਕਰ ਦਿੰਦੇ ਤੁਹਾਨੂੰ ਇਸੇ ਨੰਬਰ ਦੇ ਉੱਤੇ ਆਪਾਂ ਮੈਸੇਜ ਕਰ ਦਿੰਦੇ ਹਾਂ। ਠੀਕ ਹੈ, ਮੈਨੂੰ ਕਰ ਦਿਓ ਭਾਈ, ਮੈਂ ਤੁਹਾਨੂੰ ਮਿਲ ਲਾਂ। ਨਹੀਂ ਤੁਸੀਂ ਮੇਰੇ ਫੇਸਬੁੱਕ ਤੇ ਭੇਜ ਸਕਦੇ ਹੋ, ਮੈਂ ਨੰਬਰ ਮੇਰਾ ਵੀਵਾ ਵੀਵਾ ਸਪੇਸ ਇਮੀਗ੍ਰੇਸ਼ਨ ਮੇਰਾ ਫੇਸਬੁੱਕ ਹੈ। ਓਕੇ ਭਾਈ ਜੀ, ਮੈਂ ਤੁਹਾਨੂੰ ਜਲਦੀ ਕੰਟੈਕਟ ਕਰਦਾ ਜੀ। ਸ਼ੁਕਰੀਆ ਜੀ, ਤੇ ਨਾਲੇ ਵਿਆਹ ਦੀਆਂ ਤੁਹਾਨੂੰ ਐਡਵਾਂਸ ਦੇ ਵਿੱਚ ਬਹੁਤ ਬਹੁਤ ਮੁਬਾਰਕਾਂ ਭਾਈ। ਵਿਆਹ ਦਾ ਚਾਅ ਘੱਟ ਹੈ ਭਾਈ ਜੀ, ਲੱਡੂ ਛੱਡੂ ਜ਼ਰੂਰ ਲੈ ਕੇ ਆਇਓ ਜਦੋਂ ਆਓਗੇ। ਕੋਈ ਨਹੀਂ ਭਾਈ, ਕੋਈ ਨਹੀਂ, ਜ਼ਰੂਰ ਲੈ ਕੇ ਆਉਂਗੇ। ਸ਼ੁਕਰੀਆ ਜੀ, ਸ਼ੁਕਰੀਆ, ਇਜਾਜ਼ਤ ਨਹੀਂ ਦਿੰਦਾ, ਗੱਲਾਂ ਹੋਰ ਬਹੁਤ ਸਾਰੀਆਂ ਨੇ ਕਰਨ ਵਾਲੀਆਂ, ਫਿਰ ਦੁਬਾਰਾ ਤੁਹਾਡੇ ਨਾਲ ਸਾਂਝ ਪਾਵਾਂਗੇ। ਇੰਨਾ ਵਾਅਦਾ ਕਰਕੇ ਜਾਓਗੇ ਫਿਰ ਦੁਬਾਰਾ ਸਾਡੇ ਵੀਰਾਂ ਭਰਾਵਾਂ ਦੀ ਮਦਦ ਕਰਨ ਦੇ ਲਈ ਦੁਬਾਰਾ ਛੇਤੀ ਤੁਸੀਂ ਆਓਗੇ ਸਟੂਡੀਓ। ਅਤੇ ਅੱਜ ਦਾ ਪ੍ਰੋਗਰਾਮ ਜਿਹੜਾ ਜੀ ਇਹ ਆਪਾਂ ਇੱਥੇ ਸਮਾਪਤ ਕਰਦੇ ਹਾਂ। ਜਿਹੜੇ ਵੀਰਾਂ ਭਰਾਵਾਂ ਦੀਆਂ ਭੈਣਾਂ ਦੀਆਂ ਕਾਲਾਂ ਆਪਾਂ ਨਹੀਂ ਲੈ ਸਕੇ ਜਾਂ ਇਸ ਟਾਈਮ ਜਿਹੜੇ ਕਰ ਰਹੇ ਨੇ ਉਹਨਾਂ ਤੋਂ ਮਾਫ਼ੀ ਮੰਗਦੇ ਹਾਂ, ਅਤੇ ਜਿਨ੍ਹਾਂ ਦੇ ਮੈਸੇਜ ਨਹੀਂ ਪੜ੍ਹ ਸਕੇ ਕੋਸ਼ਿਸ਼ ਕਰਾਂਗੇ ਉਹਨਾਂ ਦੇ ਮੈਸੇਜ ਦੇ ਜਿਹੜੇ ਜਵਾਬ ਨੇ ਉਹ ਆਪਾਂ ਪ੍ਰੋਗਰਾਮ ਤੋਂ ਬਾਅਦ ਵਿੱਚ ਵੀ ਤੁਹਾਨੂੰ ਉਹਦੀ ਇਨਫੋਰਮੇਸ਼ਨ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਇੰਨਾ ਕਹਿੰਦੇ ਹੋਏ ਅੱਜ ਦਾ ਪ੍ਰੋਗਰਾਮ ਜਿਹੜਾ ਇੱਥੇ ਸਮਾਪਤ ਕਰਦੇ ਹਾਂ ਜੀ। ਮਿਲਦੇ ਹਾਂ ਕੱਲ੍ਹ ਫਿਰ ਸਵੇਰ ਵਾਲੇ ਪ੍ਰੋਗਰਾਮ ਦੇ ਵਿੱਚ 8 to 10 ਦੁਬਾਰਾ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਸ਼ੁਕਰੀਆ ਜੀ। ਹਾਂਜੀ ਭਾਅ ਜੀ, ਸਾਰੇ ਲਿਸਨਰਸ ਨੂੰ ਇੱਕ ਵਾਰੀ ਫਿਰ ਜਾਣ ਤੋਂ ਪਹਿਲਾਂ ਪਿਆਰ ਭਾਈ ਸਤਿ ਸ਼੍ਰੀ ਅਕਾਲ, ਅਦਾਬ, ਫਿਰ ਮਿਲਦੇ ਭਾਅ ਜੀ। ਹਾਂਜੀ, ਇੰਨਾ ਕਹਿੰਦੇ ਹੋਏ ਅਲਵਿਦਾ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਅਤੇ ਫਿਲਮ ਦੇ ਬਾਰੇ ਹਲਕੀ ਜਿਹੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ ਜੀ। ਅੰਗਰੇਜ਼ ਫਿਲਮ ਜਿਹੜੀ ਕਿ ਇਸ ਟਾਈਮ ਆਸਟ੍ਰੇਲੀਆ ਦੇ ਵਿੱਚ ਸਿਨੇਮਿਆਂ ਦਾ ਸ਼ਿੰਗਾਰ ਬਣੀ ਆ, ਸਾਰਿਆਂ ਅੱਗੇ ਗੁਜ਼ਾਰਿਸ਼ ਆ ਇੱਕ ਵਾਰੀ ਜ਼ਰੂਰ ਜਾਓ, ਆਪਣੇ ਬੱਚਿਆਂ ਨੂੰ ਆਪਣੇ ਬਜ਼ੁਰਗਾਂ ਨੂੰ ਜ਼ਰੂਰ ਦਿਖਾ ਕੇ ਲਿਆਓ। ਕੋਈ ਕਿਸੇ ਵੀ ਕਿਸਮ ਦੀ ਤੁਹਾਨੂੰ ਜਿਹੜੀ ਆ ਡਿਸਅਪੁਆਇੰਟਮੈਂਟ ਨਹੀਂ ਹੋਊਗੀ ਫਿਲਮ ਵੇਖ ਕੇ। ਇਹ ਚੀਜ਼ ਜਿਹੜੀ ਇਹਦੇ ਜਿਹੜੇ ਰਿਵਿਊ ਨੇ ਉਹ ਤੁਸੀਂ ਵੇਖ ਸਕਦੇ ਜੇ। ਬਿਲਕੁਲ ਪਰਿਵਾਰਾਂ ਦੇ ਨਾਲ ਵੇਖਣ ਵਾਲੀ, ਬੱਚਿਆਂ ਨੂੰ ਵਿਖਾਉਣ ਵਾਲੀ ਅਤੇ ਬਜ਼ੁਰਗਾਂ ਦੇ ਨਾਲ ਬੈਠ ਕੇ ਵੇਖਣ ਵਾਲੀ ਫਿਲਮ ਆ, ਜ਼ਰੂਰ ਜਾਓ ਆਪਣੇ ਨੇੜਲੇ ਸਿਨੇਮੇ ਘਰਾਂ ਦੇ ਵਿੱਚ। ਹੋਇਟਸ ਸਿਨੇਮਿਆਂ ਦੇ ਵਿੱਚ ਮੈਲਬੌਰਨ ਦੇ ਵੱਖ ਵੱਖ ਇਲਾਕਿਆਂ ਦੇ ਵਿੱਚ ਫਿਲਮ ਲੱਗੀ ਹੈ। ਔਨਲਾਈਨ ਤੁਸੀਂ ਇਹਦੀ ਇਨਫੋਰਮੇਸ਼ਨ ਲੈ ਸਕਦੇ ਜੇ ਰੇਡੀਓ ਹਾਂਜੀ ਦੇ ਫੇਸਬੁੱਕ ਪੇਜ ਦੇ ਉੱਤੋਂ ਜਾਂ ਅੰਗਰੇਜ਼ ਫਿਲਮ ਦੇ ਫੇਸਬੁੱਕ ਪੇਜ ਦੇ ਉੱਤੋਂ ਜਾਂ ਹੋਇਟਸ ਦੀ ਵੈਬਸਾਈਟ ਦੇ ਉੱਤੋਂ। ਇੰਨਾ ਕਹਿੰਦੇ ਹੋਏ ਅੱਜ ਦਾ ਪ੍ਰੋਗਰਾਮ ਜਿਹੜਾ ਉਹ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ। ਮਿਲਦੇ ਹਾਂ ਕੱਲ੍ਹ ਸਵੇਰੇ ਫਿਰ 8 to 10 ਤਦ ਤੱਕ ਦੇ ਲਈ ਅਲਵਿਦਾ।